अपने सेल फोन जिन्हें किनारे से कर दी थोड़ी देर से कंटिन्यूअस के आई डिडंट रियलाइज ऑन फ्राइडे समबडी इन द क्लाइंट टोल्ड मी व्हेन आई वाज एट मीटिंग अर्ली इन द मॉर्निंग ऑन फ्राइडे मॉर्निंग दे फ्राइडे वाज अ डे ऑफ नॉन connection day kehda day si ko manaya jata ki cell phones is supposed to be off most day am I right main uthe gaya the I went to this meeting with a big client on west side the and they said why are you doing in the phone don't you know what day it is I said no I don't and then aaj non some kuch day am I right some day si ko manaya jata pure us you are not supposed to be close to your phone that day yeah Thursday night to Friday night the whole Friday am I right वर्क वैसे वैसे जैसे वर्क वैसे कितनी यूज कर रहे हैं मोस्टली तो आपके प्रेशर वैसे होता है सारा सारा अपना उसको देख रहे होते हैं दिख रहे होते हैं सारे कि नहीं कितने काम सेलफोन अपने किनारे कर दो तो जो शेयर समथिंग विद यू दैट यू विल सी अगेन इन दिस सच पर यू विल सी दिस कॉमन थीम इन सुखमणि दो और वो सारी अष्टपदियां भी सेम हैं As I said before, the concept will start with something very simple, lead to a little bit more mature. The normally जड़ियाँ last एक या दो जड़े पदे होंगे ना जड़े, वो अरदास के रूप में होंगे सारे. So the concept will start with this is the right thing to do and everything, and then slowly the concept will move to a higher mature thought process उत्ते तक, and then suddenly after that. Towards the end में जाके he will like पूरा surrender हो जाएगा उससे फिर जाके अरदास ही होगी भी हूँ तुसी जो करना करो हूँ साढ़े आज कुछ नहीं है सो जड़ी अरदास रोज जड़ी करते हैं वो भी सुखमणि साहब तो है तू ठाकुर तो कह अरदास अष्टपदी नंबर फोर द 4.8 एंड लास्ट वो भी अरदास जी सुखमणि साहब तो लिखी गई है लेकिन अरदास में तुझे देखो कि जनरली जो होगी तो लास्ट जाके उन्होंने अरदास करनी है उन्हें कई बार अरदास आप करेंगे अपने वास्ते भी करेंगे कई दूसरे वास्ते लिख दी कई वास्ते मैंने कि थर्ड पर्सन च लिखी हुई है सेकंड पर्सन लिखी है फर्स्ट पर्सन च कई बार आज लिखा हुआ 20th अष्टपदी फर्स्ट पर्सन च ही लिखा हुआ है सो ये बड़ा कॉमन थीम है सुखमणि दी अष्टपदियां च जनरली तू देखोगे कि थीम जड़ा है अगे तक रहेगा थीम हूं भी वही थीम है अगे जाके ते पिछले हफ्ते जो डिस्कशन जिहड़ी कीती सी बड़ा इंपॉर्टेंट कॉन्सेप्ट मैं लिखा सी इत्थे बोर्ड दे उत्ते भी does anybody want to like who can summarize for me pretty quickly you know the key issue ki si pichli ashpati jada pada jada si the bahut important concept discuss ho gaya thank you vijay ji tusi karoge summarize about in a minute or two which agar summarize kar de bhi crux ki si matter ki केंद्रीय भाव या सेंट्रल आइडिया की चीज की है मैं उन्होंने कह रहे मैं आई एम टॉकिंग अबाउट दी पदा दैट स्टार्ट्स विद जे जे चार पदार्थ जे को मांगे वाले साजना की 3.5 सी सो विजी आज द हेडिंग कड़ी है 3.6 3.7 एंड मे बी 3.8 इट डिपेंड्स ऑन हाउ फार वी कैन गो डेफिनेटली 3.6 से शुरू करेंगे आई वी ए सब तो बजस्ट एक्सक्यूज है ये ए वर्क्स एवरी टाइम नहीं तू वाकई नहीं सी मैं तो पंदा में पर ए ए सब तो मैं है ही नहीं सी थ्री तुसी विच नहीं मिसी ता भी तनु पढ़ना चाहिए सी रूल ए है कि क्लास ना भी ता तो जरूर बंदा पढ़े क्योंकि आया नहीं मैं पढ़ के आवा पिछली जड़ियां हैं हां जी सो वाली एक्सक्यूज में ये तुसी करोगे दीदी सेंट्रल आइडिया दसो जी दो तीन चार पांच छह सात सेंटेंसेस विच की है सेंट्रल People seek out God for many reasons. Which are? Which are the most? There are four or five common reasons Guru gives. You know, what are the most reasons? You want something. Yeah. So इतने चार पदार्थ हैं. चार पदार्थ हैं. तर्मत, तर्मत, काम, मोक्ष. हैं जी? एक है. दुख मिटाव है. You know, problem होए तो फिर बंदा तोड़ता है दोबारे, right? हर बंदा तोड़ता है. ये मैं common theme है वो. हैं जी? Issue आई है कोई कार्ड? तो बीमार हो गया या कोई प्रॉब्लम आ गई कोई बड़ी तो फिर ते अंदर भी लिखाएगा फिर ते जलाएं छोड़ दोगे फिर जे को अपना दुख मिटावे फिर की करेगा चारा की करे कितने जाए हो इतने आना है उन्हें सुख वाले ना याद करे बेशक जो तो सुख का हर बहुत ही आज अपन ताज जाके थैंक यू ना करे वो कॉमन नहीं है थैंक यू करना आके बहुत काट आके थैंक यू करेंगे
ਕਿ ਬਹੁਤ ਵੱਡੀ ਚੀਜ਼ ਤੁਸੀਂ ਦਿੱਤੀ ਹੈ ਮਹਾਰਾਜ, ਤੁਹਾਡਾ ਕਰੋੜਾਂ ਵਾਰ ਸ਼ੁਕਰ ਹੈ, ਮੈਂ ਕਿੰਝ ਕਰਾਂ ਤੁਹਾਡਾ। ਲੇਕਿਨ ਦੁੱਖ ਮਿਟਾਉਣ ਵਾਸਤੇ ਫਟਾਫਟ, ਤਾਂ ਵੀ ਸੁੱਖਾਂ ਵਾਸਤੇ ਗੱਲ ਨਹੀਂ ਆਏ ਉੱਥੇ, ਦੁੱਖ ਮਿਟਾ ਰਹੇ ਹਾਂ ਜੀ। ਹੋਰ ਕਿਹੜੇ ਕਾਮਨ ਰੀਜ਼ਨ ਵਾਸਤੇ ਆਉਂਦਾ? ਸੋਭਾ ਲੋੜੇ, ਕਿਉਂਕਿ ਕਿਉਂਕਿ ਇਹ ਚਾਹੁੰਦਾ ਮੇਰੀ ਵਾਹਵਾ ਮੇਰੀ ਹੋਵੇ, ਕਿਉਂਕਿ ਮੈਨੂੰ ਸਕਸੈਸ ਮਿਲੇ ਲਾਈਫ ਵਿੱਚ, ਹੈ ਨਾ, ਪੈਸੇ ਬਣ ਜਾਣ ਮੇਰੇ ਜ਼ਿਆਦਾ, ਮੇਰੇ ਬੱਚੇ ਪੜ੍ਹ ਲਿਖ ਜਾਣ, ਵੱਡੇ ਘਰ ਮੈਨੂੰ ਮਿਲ ਜਾਣ, ਸੋਭਾ ਮੇਰੀ ਹੋਵੇ, ਗੁਰਦੁਆਰੇ ਦਾ ਪ੍ਰੈਜ਼ੀਡੈਂਟ ਬਣ ਜਾਵਾਂ, ਇਹ ਹੋ ਜਾਵੇ ਦਾ ਪ੍ਰੈਜ਼ੀਡੈਂਟ ਬਣ ਜਾਵਾਂ, ਲੋਕ ਕਹਿਣ ਵਾਕੇ ਤੁਹਾਡੇ ਵਰਗਾ ਕੋਈ ਨਹੀਂ ਹੋਰ ਕੋਈ ਨਾ। ਤਾਂ ਹਰ ਚਾਹੁੰਦਾ ਕਿ ਮੈਨੂੰ ਸਕਸੈਸ ਮਿਲੇ, ਉਹ ਸਕਸੈਸ ਸਟੋਰੀ ਆਪਣੀ ਸੋਭਾ ਦੀ ਵਜ੍ਹਾ ਨਾਲ। ਕਈ ਆਉਂਦੇ ਨੇ ਉਹ ਵੀ ਲੋੜਾਂ ਲਾਉਂਦੇ ਨੇ, ਮੈਨੂੰ ਮਿਲ ਜਾਏ, ਮੈਨੂੰ ਜ਼ਰੂਰ ਮਿਲੇ, ਹੋਰ ਮਿਲੇ ਨਾ ਮਿਲੇ ਦੇਖ ਲਓ, ਬਟ ਮੈਨੂੰ ਜ਼ਰੂਰ ਮਿਲੇ, ਸੋਭਾ ਲੋੜੇ। ਹਾਂਜੀ, ਹੋਰ ਕਿਹੜਾ ਕਾਮਨ ਰੀਜ਼ਨ ਦੱਸਿਆ? ਜਨਮ ਮਰਨ ਤੇ ਡਰੇ, ਬਹੁਤ ਕਾਮਨ ਰੀਜ਼ਨ ਹੈ, ਹਰ ਬੰਦਾ ਆਉਂਦਾ ਕਿ ਜਨਮ ਮਰਨ ਤੇ ਡਰੇ, ਜਿਹੜਾ ਮਰਨ ਦਾ ਡਰ ਹੁੰਦਾ ਬੜਾ, ਯੂ ਨੋ, ਯੂਅਰ ਸਿੱਕ ਔਰ ਸਮਥਿੰਗ, ਯੂ ਨੋ, ਯੂ ਯੂ ਥਿੰਕ ਯੂ ਆਰ ਮਰਨਾ ਜਾਵਾਂਗੇ ਕਿਤੇ, ਮੈਂ ਮਰਨਾ ਤੇ ਹੈ, ਲੇਕਿਨ ਡਰ ਹੁੰਦਾ ਕਿ ਮਰਨ ਦਾ ਕਿਤੇ, ਜਾਂ ਕਿਤੇ ਮੈਨੂੰ ਕੁਛ ਨਾ ਹੋ ਜਾਏ, ਹੋਰਾਂ ਨੂੰ ਹੋ ਜਾਏ, ਲੇਕਿਨ ਮੈਂ ਨਾ ਕਿਤੇ ਹੋਵਾਂ, ਕੁਛ ਕੰਮ ਖਰਾਬ ਹੋਇਆ। ਤੇ ਇਹ ਚਾਰ ਰੀਜ਼ਨ, ਐਸ ਯੂ ਪੁਆਇੰਟਡ ਆਊਟ, ਕਿ ਇਹ ਚਾਰ ਰੀਜ਼ਨ ਬਹੁਤ ਕਾਮਨ ਹੈ ਵੈਨ ਪੀਪਲ ਸੀਕ ਸਪਿਰਚੁਅਲ ਗਾਈਡੈਂਸ, ਯੂ ਨੋ, ਐਂਡ ਦੇਰ ਇਜ਼ ਨਥਿੰਗ ਰੋਂਗ ਵਿਦ ਦੈਟ, ਰਾਈਟ? ਸੋ ਅਗੇ ਹੁਣ ਥਾਟ ਪ੍ਰੋਸੈਸ ਕੰਟੀਨਿਊ ਕਰੋ ਜੀ। ਨਾਨਕ ਬਲਬਲ ਜਾਂਦੇ, ਨਾਨਕ ਇਹਨਾਂ ਦੇ ਬਲਬਲ ਨਹੀਂ ਜਾਂਦੇ, ਜਿਹੜੇ ਦੁੱਖ ਪਟਾਉਣ ਆਉਂਦੇ ਹਨ, ਜਿਹੜੇ ਉਹ ਫਿਰ ਆਪਣੀ ਮਰਜ਼ੀ ਨਾਲ ਆਇਆ ਨਾ, ਆਪਣੀ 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 ਮਨ ਮਰਜ਼ੀ ਕਰਕੇ ਆਇਆ, ਜਨਮ ਮਰਨ ਤੇ ਡਰਨ ਕਰਕੇ ਆਇਆ, ਦੁੱਖ ਪਟਾਉਣ ਵਾਸਤੇ ਆਇਆ, ਚਾਰ ਪਦਾਰਥ ਲੈਣ ਵਾਸਤੇ ਆਇਆ, ਕੁਝ ਨਾ ਕੁਝ ਲੈਣ ਵਾਸਤੇ ਆਇਆ। ਤੇ ਜਿਹੜੇ ਨਹੀਂ ਲੈਣ ਆਉਂਦੇ, ਜਿਹੜੇ ਉਹਨੂੰ ਲੈਣ ਆਉਂਦੇ ਹਨ, ਫਿਰ ਉਹਦੀ ਤੇ ਉਹ ਫਿਰ ਉੱਚ ਕੋਟੀ ਦਾ ਜਿਗਿਆਸੂ ਹੈ, ਉਹ ਇਸ ਜਿਗਿਆਸੂ ਦਾ ਕੋਈ ਮੁੱਲ ਨਹੀਂ, ਇਸ ਜਿਗਿਆਸੂ ਦਾ। ਤੇ ਇਸ ਜਿਗਿਆਸੂ ਉੱਚ ਕੋਟੀ ਦੇ ਜਿਗਿਆਸੂ ਨੂੰ ਅਗਲੀ ਪੌੜੀ ਵਿੱਚ, ਅਗਲੇ ਪਦੇ ਵਿੱਚ ਬੜੀ ਉੱਚੀ ਅਵਸਥਾ ਬਿਆਨ ਕੀਤੀ ਹੈ ਇਸ ਜਿਗਿਆਸੂ ਦੀ। ਬਹੁਤ ਨਿਮਰਤਾ ਵਾਲਾ ਹੈ ਇਹ ਜਿਗਿਆਸੂ, ਹਿਊਮਿਲਿਟੀ ਬਹੁਤ ਹੈ, ਹਿਊਮਿਲਿਟੀ ਵਾਲਾ ਗੁਣ ਬੜਾ ਭਰਪੂਰ ਕਰਕੇ ਪਿਆ ਹੋਇਆ। ਤੇ ਇਹ ਕਿਉਂਕਿ ਜੇ ਨਹੀਂ ਹੋਏਗੀ ਹਿਊਮਿਲਿਟੀ ਤੇ ਨਹੀਂ ਆ ਸਕਦਾ ਇੱਥੇ, ਬਹੁਤ ਮੁਸ਼ਕਿਲ ਹੈ ਕਰਨਾ ਕੰਮ। ਇਹ ਬਹੁਤ ਕ੍ਰਿਟੀਕਲ ਕਾਨਸੈਪਟ ਹੈ, ਔਰ ਇਸ ਸੁਖਮਨੀ ਚ ਅੱਗੇ ਜਾ ਕੇ ਵੀ ਇਹ ਇਸ਼ੂ ਰੇਜ਼ ਹੋਏਗਾ ਦੁਬਾਰਾ। ਹੁਣ ਤੁਸੀਂ ਨੋਟਿਸ ਕਰੋਗੇ ਸੁਖਮਨੀ ਦੀਆਂ ਇਹਨਾਂ ਅਸ਼ਪਦੀਆਂ ਵਿੱਚ ਹੁਣ ਇੱਕ ਟੌਪਿਕ ਚੱਲ ਪਿਆ ਨਵਾਂ, ਇਸ ਉੱਚ ਕੋਟੀ ਦੇ ਜਿਗਿਆਸੂ ਦੀ ਡਿਸਕਸ਼ਨ ਜਿਹੜੀ ਹੁਣ ਅੱਗੇ ਚੱਲੇਗੀ, ਅੱਗੇ ਹੋਰ ਅਸ਼ਪਤੀ ਨੰਬਰ 4 ਵਿੱਚ ਚੱਲੇਗੀ, ਅਸ਼ਪਤੀ ਨੰਬਰ 5 ਵਿੱਚ ਚੱਲੇਗੀ, ਅਸ਼ਪਤੀ ਨੰਬਰ 6 ਵਿੱਚ ਚੱਲੇਗੀ, 7 ਵਿੱਚ ਚੱਲੇਗੀ, 8 ਵਿੱਚ ਚੱਲੇਗੀ, ਤੇ ਖਤਮ ਕਿੱਥੇ ਹੁੰਦੀ ਹੈ? ਸਭ ਤੋਂ ਉੱਚੀ ਅਵਸਥਾ ਕਿਹੜੀ ਹੈ? ਜੀਵਨ ਮੁਕਤ ਦੀ। ਉਹ ਅਸ਼ਪਤੀ ਆਏਗੀ ਅਸ਼ਪਤੀ ਨੰਬਰ 9, ਉੱਥੇ ਜਾ ਕੇ ਖਤਮ ਹੋਏਗੀ। ਹਾਂ, ਇਹ ਆਈਡੀਅਲ ਇੱਕ ਕੌਣ ਹੈ, ਮੋਸਟ ਹਾਈਐਸਟ ਪੋਜੀਸ਼ਨ ਪਹੁੰਚਣ ਵਾਲਾ, ਉੱਥੇ ਸਾਧ ਦੀ ਹੋਏਗੀ, ਸਾਧ ਦੀ ਗੱਲ ਸ਼ੁਰੂ ਹੋਏਗੀ, ਗੰਗ ਗਿਆਨੀ ਦੀ ਗੱਲ ਸ਼ੁਰੂ ਕਰਨਗੇ, ਫਿਰ ਆਸਤੇ ਆਸਤੇ ਅਪਰਸ ਦੀ ਗੱਲ ਆਏਗੀ, ਫਿਰ ਭਗਵਤੀ ਦੀ ਗੱਲ ਆਏਗੀ, ਭਗਵਤੀ ਭਗਤ ਭਗਵੰਤ ਕਾਰਾਂ ਨੂੰ, ਫਿਰ ਉਹਦੀ ਗੱਲ ਕਰਨਗੇ, ਫਿਰ ਲਾਸਟ ਜਾ ਕੇ ਫਿਰ ਛੇੜਨਗੇ ਗੱਲ ਜੀਵਨ ਮੁਕਤ ਵਾਲੀ, ਜਿਹੜਾ ਇੱਥੇ ਹੀ ਜਾ ਕੇ ਸਭ ਕੁਝ ਮੁਕਤ ਪ੍ਰਾਪਤ ਕਰ ਲਿੱਤਾ। ਤੇ ਇਹ ਜਿਸ ਪ੍ਰਭ ਜਿਸ ਜਨ ਕੋ ਪ੍ਰਭ ਦਰਸ ਪਿਆਸਾ ਵਾਲਾ ਜਿਹੜਾ ਕਾਨਸੈਪਟ ਹੈ, ਇਹ ਕਾਨਸੈਪਟ ਹੈ ਕਿ ਨਿਸ਼ਕਾਮ ਭਗਤੀ ਹੋਵੇ, ਨਿਸ਼ਕਾਮ ਹੋਵੇ ਭਗਤੀ, ਭਗਤੀ ਜਿਹੜੀ ਹੈ ਕਿਸੇ ਕਾਰਨ ਨਾ ਹੋਵੇ, ਤੁਹਾਡਾ ਪ੍ਰਮਾਤਮਾ ਨਾਲ ਪਿਆਰ ਜਿਹੜਾ ਵੈ ਕੋਈ ਰੀਜ਼ਨਿੰਗ ਵਾਸਤੇ ਨਾ ਹੋਵੇ, ਤੁਹਾਡਾ ਪ੍ਰਮਾਤਮਾ ਮੈਨੂੰ ਕੋਈ ਮਿਲ ਜਾਏ ਵਾਸਤੇ, ਆ ਉਹਦਾ ਪਿਆਰ ਮਿਲੇ ਉਹ ਠੀਕ ਹੈ, ਲੇਕਿਨ ਮੈਨੂੰ ਇਹਦੇ ਬਦਲੇ ਕੁਝ ਦੇ ਦਿਓ, ਹੋਰ ਯੂ ਨੋ, ਮੈਨੂੰ ਇਹਦੇ ਬਦਲੇ ਪੁੱਤਰ ਧੀਆਂ ਦੇ ਦਿਓ, ਜਾਂ ਉਹ ਠੀਕ ਹੋ ਜਾਣ, ਜਾਂ ਵਟਐਵਰ ਇਟ ਇਜ਼ ਦੈਟ ਯੂ ਵਾਂਟ। ਅਗਰ ਕੋਈ ਜੁੜੀ ਹੋਈ ਹੈ ਗੱਲ ਉਹਦੇ ਨਾਲ, ਤਾਂ ਫਿਰ ਇਸ ਕੈਟੇਗਰੀ 'ਚ ਸਾਡੀ ਕ੍ਰਿਟਿਸਿਜ਼ਮ ਨਹੀਂ ਹੈ, ਪਰ ਇਹਦਾ ਕੋਈ ਮੁਕਾਬਲਾ ਨਹੀਂ, ਇਹ ਹੈ ਅਸਲੀ ਪ੍ਰਾਈਜ਼, ਇਹ ਮਿਲਣਾ ਹੁਣ ਇੱਥੇ। ਤੇ ਇਹ ਕਿੱਥੋਂ ਮਿਲਦਾ ਹੈ ਦਰਸ ਪਿਆਸਾ? ਦਰਸ ਪਿਆਸਾ ਕਿਹਦੀ? ਇਹ ਪਿਆਸ ਜਿਹੜੀ ਹੈ, ਪਿਆਸ ਕੀ ਹੈ? ਥਰਸਟ, ਰਾਈਟ? ਮੈਂ ਗੱਲ ਕਰਦਾ ਵੈਸੇ ਹੀ, ਯੂ ਵਾਸ ਟਾਕਿੰਗ ਟੂ ਸਮਬਡੀ ਐਂਡ ਆਈ ਵਾਸ ਟੈਲਿੰਗ ਦੈਮ ਕਿ ਤੁਹਾਡੇ ਸਾਹਮਣੇ ਮੈਂ ਬੈਸਟ ਵੀ ਫੂਡ ਰੱਖਦੇ ਨਾ, ਸੋ ਨੋ ਦ ਪਿਕ ਅਪ ਦ ਬੈਸਟ ਰੈਸਟੋਰੈਂਟ ਵਿਚ ਯੂ ਲਾਈਕ ਟੂ ਗੋ, ਇਫ ਆਈ ਟੇਕ ਯੂ ਦੇਅਰ, ਯੋਰ ਫੇਵਰੇਟ ਪਲੇਸ ਆਲ ਟਾਈਮ, ਲਵ ਯਰ ਫੂਡ, ਬਟ ਇਫ ਯੂ ਆਰ ਨਾਟ ਹੰਗਰੀ ਦੋ, ਐਂਡ ਯੂ ਆਰ ਆਲ ਫੁੱਲ ਦੋ ਕੰਪਲੀਟਲੀ, ਐਂਡ ਯੂ ਡੋਂਟ ਈਟ ਫੀਲ ਲਾਈਕ ਈਟਿੰਗ ਮੱਚ, ਆਈ ਕੈਨ ਗਿਵ ਯੂ ਦ ਬੈਸਟ ਫੂਡ ਇਨ ਫਰੰਟ ਆਫ ਯੂ, ਐਂਡ ਯੂ ਵਿਲ ਨਾਟ ਪੁੱਟ ਟੂ ਮੱਚ ਇੰਪੋਰਟੈਂਸ ਟੂ ਇਟ, ਤੁਹਾਡਾ ਮਨ ਨਹੀਂ ਕਰੇਗਾ ਖਾਣ ਦਾ, ਕਿਉਂ? ਰੀਜ਼ਨ ਕੀ ਹੈ? ਬਿਕੋਜ਼ ਆਈ ਐਮ ਨਾਟ ਹੰਗਰੀ,
or I'm not thirsty. I already am full. Okay? So the people who are already full though, full with what though? With other thought processes in their life. Those people already full and sorry. She Raj ek shabad aanda hai Gunan Dev da ras bare gall aayi ho bade ras aaye naam naam shabad mere samne maas da ras aaya hai bade ras aaye agge ja ke eh lagda ki itne ras hain te naam kithe samayega kithe kithe naam itne ras te baki create kite hoye te naam di jagah kithe parmatma di pyar di jagah kithe hai bahut ghat hai so eh jehdi pyaas lagdi kis tarah hai mali ਇਹ ਜਿਹੜੀ ਇਹ ਥਾਟ ਪ੍ਰੋਸੈਸ ਕੀ ਮੈਨੂੰ ਪ੍ਰਮਾਤਮਾ ਦੇ ਦਰਸ਼ਨ ਕਰਨੇ ਹੈ ਮਰਨ ਤੋਂ ਪਹਿਲੇ ਕਿਤਨੇ ਬੰਦਿਆਂ ਦਾ ਗੋਲ ਹੁੰਦਾ ਹੈ ਲਾਈਫ ਵਿੱਚ ਸਵੇਰੇ ਉੱਠ ਕੇ ਇਹ ਥਾਟ ਬਾਦਰ ਕਰੇ ਜਿਹਨਾਂ ਨੂੰ ਯਾਰ ਹੋਏ ਨਹੀਂ ਕੱਲ ਹੋਣੇ ਚਾਹੀਦੇ ਸਨ ਕੁਝ ਗੱਲ ਬਣੀ ਨਹੀਂ ਕੱਲ ਅੱਜ ਗੱਲ ਛੱਡ ਬਣੇ ਤੇ ਕਦਨ ਮਿਲੋਗੇ ਤੁਸੀਂ ਜਾਂ ਕਦਨ ਮੇਰਾ ਕੰਮ ਹੋਏਗਾ ਮੈਂ ਆਇਆ ਇੱਥੇ ਤੁਹਾਨੂੰ ਦੇਖਣ ਵਾਸਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਮੈਂ ਆਇਆ ਤੁਹਾਨੂੰ ਮਹਿਸੂਸ ਕਰਨ ਵਾਸਤੇ ਮੈਂ ਹਾਊ ਡੂ ਆਈ ਗੈਟ ਟੂ ਦੈਟ ਪੁਆਇੰਟ How does one get there? How does one get this feeling though? Main udhe thoda focus karke before we go to the next one. Ashpati do. Haan ji, I want some input from the class as to what some common steps one can take. You know, what do you do in your life though? That will one day maybe thode man ch ye interest jaag pae. Jaage te sahi na interest. Haan ji ji. Ki banda ki kare? Steps ki. Dekhte ho jinhone ਸਾਧ ਸੰਗਤ ਦੇ ਵਿੱਚ ਜਿਹੜੇ ਜੁੜੇ ਹੋਏ ਹਨ ਜਿਹਨਾਂ ਨੇ ਸੁੱਖ ਪਾਇਆ ਹੈ ਉਹ ਜਿਹੜੇ ਜੁੜਿਆਂ ਦੀ ਸੰਗਤ ਨੂੰ ਸੀਖ ਕਰੇ ਹਾਂਜੀ ਮੋਟਾ ਮੋਟਾ ਤੇ ਪਿਆਰ ਹੈ ਪ੍ਰੇਮ ਜਦੋਂ ਮਨ ਪ੍ਰੇਮ ਉਮੜਦਾ ਹੈ ਤੇ ਫਿਰ ਤੁਸੀਂ ਦੇਖੋ ਉਮੜੇ ਹੀ ਨਾ ਪੂਰੀ ਉਮਰ ਫਿਰ ਕੀਰਤਨ ਤੇ ਫੋਕਸ ਕਰੇ ਕਿਉਂਕਿ ਕੀਰਤਨ ਕਰਨ ਨਾਲ ਅੱਛਾ ਕੀਰਤਨ ਤੇ ਬਾਕੀ ਪਾਠ ਕਰਨ ਚ ਫਰਕ ਕੀ ਹੈ ਕਿਉਂ ਕੀਰਤਨ ਤੇ ਇਤਨਾ ਐਮਫੈਸਿਸ ਦਿੱਤਾ ਗਿਆ ਕਿ ਨਹੀਂ ਬਾਣੀ ਨੂੰ ਗਾਣਾ ਹੈ ਤੁਸੀਂ ਪੜ੍ਹਨਾ ਜ਼ਰੂਰ ਹੈ ਪੜ੍ਹੋ ਲੇਕਿਨ ਗਾਣੇ ਦੇ ਉੱਤੇ ਫੋਕਸ ਬਹੁਤ ਜ਼ਿਆਦਾ ਹੈ ਮੈਂ ਪਹਿਲੀ ਵਾਰ ਵੀ ਕਹਿ ਚੁੱਕਿਆ ਸੀ ਮੋਰ ਦੈਨ 4000 ਪ੍ਰੋਬਬਲੀ 300 ਟਾਈਮਸ ਪਲੱਸ ਵਰਡ ਆਏ ਹਨ ਗਾਣੇ ਦੇ ਉੱਤੇ ਇਤਨੇ ਵਰਡ ਪੜ੍ਹਨ ਦਿੱਤੇ ਨਹੀਂ ਆਏ ਵਿਚਾਰ ਦਿੱਤੇ ਨਹੀਂ ਹੈ ਜੀ ਇਮੋਸ਼ਨਸ ਅਟੈਚਡ ਹੋਣ ਨੂੰ ਗਾਣ ਤੇ ਉਹ ਇਮੋਸ਼ਨ ਉਹਨਾਂ ਨੇ 31 ਰਾਗਾਂ ਵਿੱਚ ਦਾ ਭਰ ਦਿੱਤੇ ਨੇ ਸਾਰੇ ਇਮੋਸ਼ਨ ਉਹਨਾਂ ਨੇ ਕਿਹਾ ਜੇ ਟੋਡੀ ਗਾਏਗਾ ਤੇ ਦੇਖ ਤੇਰਾ ਵਿਛੋੜੇ ਦੀ ਫੀਲਿੰਗ ਆਏਗੀ ਸ਼੍ਰੀ ਗਾਏਗਾ ਤੇਰੇ ਮਨ ਵਿੱਚ ਸੈਪਰੇਸ਼ਨ ਦੀ ਫੀਲਿੰਗ ਆਏਗੀ ਪਰ ਇੱਥੇ ਪ੍ਰੋਬਲਮ ਇਹ ਕਿ ਜਨ ਟਾਈਮ ਨਹੀਂ ਹੈ ਕਰਨ ਦਾ ਉਹਨਾਂ ਨੇ ਬੜਾ ਇੰਤਜ਼ਾਮ ਕੀਤਾ ਸੋਚਿਆ ਹੋਣਾ ਕਿ ਸਾਰੇ ਕਰਨਗੇ ਮੇਰੇ ਗੁਰੂ ਕਾ ਸਿੱਖ ਸਾਰੇ ਸਿੱਖਣਗੇ ਸਾਰੇ ਇੱਥੇ ਕਿਸੇ ਕੋਲ ਟਾਈਮ ਨਹੀਂ ਹੈ ਸੋ ਕੀਰਤਨ ਤੇ ਫੋਕਸ ਇਸ ਵਾਸਤੇ ਕਿਉਂਕਿ ਕੀਰਤਨ ਕਰਨ ਨਾਲ ਬਹੁਤ ਸਾਰਾ ਕੀਰਤਨ ਕਰਨ ਨਾਲ ਇਹ ਅਵਸਥਾ ਜਿਹੜੀ ਹੈ ਗਾਰੰਟੀ ਦੇ ਵਿੱਚ ਤਾਂ ਵੀ ਨਹੀਂ ਹੈ ਰਾਈਟ ਪਰ ਪ੍ਰੋਬੈਬਿਲਿਟੀ ਜਿਹੜੀ ਹੈ ਤੁਸੀਂ ਆਪਣੀ ਪ੍ਰੋਬੈਬਿਲਿਟੀ ਵਧਾਉਣੀ ਹੈ ਰਾਈਟ ਦੈਟਸ ਲਾਈਕ ਸੇਇੰਗ ਯੂ ਨੋ ਆਈ ਹੈਵ ਗਾਟ ਟੂ ਗੈਟ ਐਨ ਏ ਔਨ ਦਾ ਐਗਜ਼ਾਮ ਹਿਲ ਆਈ ਵਿਲ ਸਟੱਡੀ ਹਾਰਡ ਨੋ ਗਾਰੰਟੀ ਸਟਿਲ ਬਟ ਇਫ ਯੂ ਡੋਨਟ ਸਟੱਡੀ ਯੂ ਡੈਫੀਨਿਟਲੀ ਗੋਇੰ ਟੂ ਫੇਲ ਰਾਈਟ ਆਈ ਮੀਨ ਸੋ ਯੂ ਸਟੱਡੀ ਯੂ ਡੂ ਯੋਰ ਬੈਸਟ ਐਂਡ ਸੀ ਮੇਬੀ ਇਟ ਫਾਲਸ ਦਾ ਚਿਪਸ ਮਾਈਟ ਫਾਲ ਇਨ ਦਾ ਰਾਈਟ ਪਲੇਸ ਯੂ ਨੋ ਹਾਂਜੀ ਜੁੜਿਆਂ ਦੀ ਸੰਗਤ ਦੀ ਭਾਲ ਜਿਹੜੀ ਹੈ ਇਹ ਸਭ ਤੋਂ ਡਿਫਿਕਲਟ ਹੈ ਵਾਈ ਬਿਕਾਜ਼ ਇਟਸ ਵੈਰੀ ਹਾਰਡ ਟੂ ਲੀਵ ਯੋਰ ਫਰੈਂਡਸ ਜਿਹੜੇ ਕਰੰਟ ਫਰੈਂਡਸ ਉਹ ਨਾਰਾਜ਼ ਹੋਏ ਨੇ ਬੜੇ ਕਿਉਂਕਿ ਉਹਨਾਂ ਫਰੈਂਡਸ ਨੇ ਇਸ ਪਾਸੇ ਜੋੜਨਾ ਉਹਨਾਂ ਨੇ ਦੇ ਕੋਈ ਦੇਖੋ ਕੇਅਰਲੈਸ ਕੀ ਹੋ ਗਿਆ ਇੱਥੇ ਉਹਨਾਂ ਫਰੈਂਡਸ ਨੂੰ ਤਿਆਗ ਕੇ ਦੂਸਰੇ ਫਰੈਂਡਸ ਦੀ ਭਾਲ ਕਰਨੀ ਯੂ ਨੀਡ ਅ ਵੈਰੀ ਸਟਰੋਂਗ ਹਿਊਮਨ ਬੀਇੰਗ ਯੂ ਨੀਡ ਅ ਮੈਂਟਲੀ ਬਹੁਤ ਸਟਰੋਂਗ ਹੋ ਗਿਆ ਕਹਿਦਾ ਵੀਵੀ ਦੀਦੀ ਹੈ ਨਾ ਕਿ ਇਹ ਮੈਂ ਫਰੈਂਡ ਦੀ ਲਿਸਟ ਪੜਾਇਆ ਕਾਜਲ ਦੀ ਲਿਸਟ ਪੜਾਉ ਆ 10 ਫਰੈਂਡਸ ਦੀ ਕਲੋਜ਼ੈਸਟ ਟੂ ਮੀ ਫਿਰ ਦੇਖੋ ਕਿ ਇਹ ਦਸਾਂ ਵਿੱਚੋਂ ਮੈਂ ਜਦੋਂ ਮਿਲਦਾ ਇਹਨਾਂ ਦਸਾਂ ਨੂੰ ਇਹਨਾਂ ਚੋਂ ਦਸਾਂ ਕਿੰਨੇ ਮੈਨੂੰ ਪ੍ਰੇਰਣਾ ਕਰਦੇ ਨੇ ਪ੍ਰਮਾਤਮਾ ਦੀ ਤਰਫ ਜਾਣ ਦੀ ਕਿੰਨੇ ਬੰਦੇ ਨੂੰ ਮਿਲਦਾ ਮੈਂ ਕਿ ਜਿਹੜੇ ਮੈਨੂੰ ਇਨਕਰੇਜ ਕਰਦੇ ਨਹੀਂ ਨਹੀਂ ਇਹ ਰਸਤਾ ਨਹੀਂ ਠੀਕ ਹੈ ਉਹਦਾ ਰਸਤਾ ਠੀਕ ਹੈ ਦਿਸ ਇਜ਼ ਦ ਰਾਈਟ ਵੇ ਹਾਊ ਮੈਨੀ ਆਫ ਦੋਸ 10 ਇਫ ਦੀ ਆਨਸਰ ਇਜ਼ ਜਸਟ 1 ਦੈਨ ਫੋਕਸ ਔਨ ਦੈਟ 1 ਇਫ ਦੀ ਆਨਸਰ ਇਜ਼ 0 ਦੈਨ ਯੂ ਹੈਵ ਅ ਪ੍ਰੋਬਲਮ ਬੜੀ ਮੁਸ਼ਕਿਲ ਹੈ ਮੈਂਟਲੀ ਸਟਰੋਂਗ ਹੋਏ ਬੰਦਾ ਕਵੇ ਯੂ ਨੋ ਵਟ ਆਈ ਐਮ ਨਾਟ ਗੋਇੰ ਟੂ ਸੀ ਦਮ ਦਿਸ 10 ਪੀਪਲ ਐਨੀ ਮੋਰ ਔਰ ਸੀ ਦਮ ਫਾਰ ਲੈਸ ਦੈਨ ਆਈ ਯੂਜ਼ ਟੂ ਸੀ ਦਮ ਔਰ ਮੇਬੀ ਆਈ ਵਿਲ ਫੇਸ ਦਮ ਆਊਟ ਐਂਡ ਆਈ ਵਿਲ ਸੀਕ ਦੋਸ ਦੈਟ ਆਰ ਟੁਵਰਡਸ ਦਿਸ ਪਾਥ ਬਹੁਤ ਘੱਟ ਵੈਰੀ ਫਿਊ ਬਿਕਾਜ਼ ਇਟ ਨੀਡਸ ਲੋਟ ਆਫ ਮੈਂਟਲ ਸਟਰੈਂਥ ਮੋਸਟ ਪੀਪਲ ਆਰ ਇਨ ਲਾਈਫ ਸਟਾਈਲ ਚੇਂਜਸ ਇਨ ਲਾਈਫ ਸਟਾਈਲ ਚੇਂਜ ਕਰਨੀ ਹੈ ਬਹੁਤ ਮੁਸ਼ਕਿਲ ਹੈ ਬੜੀ ਅਦਰੋਂ ਆਪਣੇ ਮਨ ਨੂੰ ਸਮਝਾਉਣਾ ਸੋ ਇੱਕ ਜੁੜੀ ਹੋਈ ਸੰਗਤ ਇਹ ਸਭ ਤੋਂ ਮੇਰੇ ਹਿਸਾਬ ਨਾਲ ਦੀ ਮੋਸਟ ਇੰਪੋਰਟੈਂਟ ਥਿੰਗ ਹਾਂਜੀ ਪਾਲ ਕਰਨੀ ਕੀਰਤਨ ਤੇ ਫੋਕਸ ਕਰਨਾ ਤੇ ਹੋਰ ਦੂਸਰੀਆਂ ਚੀਜ਼ਾਂ ਹੋਰ
ਗੁਰਬਾਣੀ ਤੇ ਫੋਕਸ ਕਰਨਾ ਬਟ ਸੇਵਾ ਵੀ ਸੇਵਾ ਤੇ ਫੋਕਸ ਕਰਨਾ ਇਹ ਸਾਰੀਆਂ ਚੀਜ਼ਾਂ ਹੈਲਪਫੁਲ ਹੈ ਗਾਰੰਟੀ ਫਿਰ ਵੀ ਨਹੀਂ ਹੈ ਕਿ ਦਰਸ ਪਿਆਸਾ ਹੋ ਜਾਂ ਇਹ ਹੈ ਬਹੁਤ ਹੀ ਜੁੜੇ ਹੋਏ ਸੰਗਤ ਵਿੱਚ ਜਾਏਗਾ ਬਾਰ ਬਾਰ ਤੇ ਉੱਥੇ ਇਨਕਰੇਜਮੈਂਟ ਬੜੀ ਮਿਲੇਗੀ ਉਸ ਨੂੰ ਇਹ ਗੱਲ ਪੱਕੀ ਹੈ ਉੱਥੇ ਜਾਏਗਾ ਵਨਸ ਹੀ ਗੋਸ ਦੇਅਰ ਵਾਟ ਵਿਲ ਹੈਪਨ ਉਹ ਬਾਰ ਬਾਰ ਉਹਦੀਆਂ ਗੱਲਾਂ ਕਰਨਗੇ ਉਹ ਬਾਰ ਬਾਰ ਇਸ ਗੱਲ ਨੂੰ ਚੇਤੇ ਚੜਾਉਣਗੇ ਉਹ ਲਈ ਕਿ ਨਹੀਂ ਪ੍ਰਮਾਤਮਾ ਨਾਲ ਮਿਲਣਾ ਹੀ ਸਭ ਤੋਂ ਇੰਪੋਰਟੈਂਟ ਹੈ ਇਹ ਚੀਜ਼ ਨਹੀਂ ਹੈ ਇਹ ਹੀ ਇੰਪੋਰਟੈਂਟ ਹੈ ਇਹ ਹੀ ਇੰਪੋਰਟੈਂਟ ਇਹ ਹੀ ਹੈ ਬਾਰ ਬਾਰ ਜਦੋਂ ਉਸ ਗਰੁੱਪ ਵਿੱਚ ਜਾਏਗਾ ਬਾਰ ਬਾਰ ਉਹਨਾਂ ਨਾਲ ਮਿਲੇਗਾ ਬਾਰ ਬਾਰ ਉੱਥੋਂ ਇਨਕਰੇਜਮੈਂਟ ਮਿਲੇਗੀ ਉਹਦੀ ਲਾਈਫ ਬਦਲੇਗੀ ਉਹਦੀ ਆਬਵੀਅਸ ਹੈ ਤੁਸੀਂ ਬਦਲ ਲਓ ਆਪਣੀ ਤੁਸੀਂ ਇੱਕ ਹਫ਼ਤਾ ਇੱਕ ਦੋ ਹਫ਼ਤੇ ਐਕਸਪੈਰੀਮੈਂਟ ਕਰਕੇ ਦੇਖ ਲਓ ਤੁਹਾਡੇ ਲਾਈਫ 'ਚ ਜ਼ਬਰਦਸਤ ਚੇਂਜਸ ਆਉਣਗੀਆਂ ਬੜੀਆਂ ਕੀਰਤਨ ਵਾਲਾ ਪਾਖਾ ਔਖਾ ਹੈ ਕਈ ਕੀ ਸਿੱਖਣ ਆਉਂਦੇ ਮੇਰੇ ਕੋਲ ਇੱਥੇ ਆਉਂਦੇ ਸਿੱਖਣ 'ਚ ਕਿੱਦਾਂ ਸਿੱਖਾਂਗੇ ਫਿਰ ਪਤਾ ਲੱਗਦਾ ਇੰਨੀ ਮਿਹਨਤ ਹੈ ਫਿਰ ਦੋ ਹਫ਼ਤੇ ਬਾਅਦ ਕੌਣ ਟਾਈਮ ਸਪੈਂਡ ਕਰੇ ਕੌਣ ਦੋ ਕਿਲੋ ਟਾਈਟਾ ਦੋ ਦੋ ਟੂ ਘੰਟੇ ਰਿਆਜ਼ ਕਰੇ ਕੌਣ ਕੰਮ ਕਰੇ ਇਤਨਾ ਜ਼ਬਰਦਸਤ ਇਤਨੀ ਮਿਹਨਤ ਕੋਈ ਪੈਸੇ ਕਮਾਉਣ ਵਾਸਤੇ ਕਰੇ ਤਾਂ 10 ਘੰਟੇ ਕਰ ਲੈ ਉਹਨੂੰ ਕਹੋ ਹਾਂਜੀ ਕੀਰਤਨ ਦੀ ਪ੍ਰੈਕਟਿਸ ਕਰੀ ਐਵਰੀ ਟਾਈਮ ਯੂ ਡੂ ਕੀਰਤਨ ਪ੍ਰੈਕਟਿਸ ਆਈਲ ਪੇ ਯੂ $200 ਐਨ ਆਵਰ ਫਿਰ ਦੇਖੋ ਇੱਥੇ ਕੀ ਹੁੰਦਾ ਫਿਰ ਤਾਂ ਸਾਰੀ ਦੁਨੀਆ ਲੱਗਣਗੀ ਗਾਉਣ ਦੇ ਗੁਣ ਪਰ ਫਿਰ ਉਹ ਉੱਥੇ ਆ ਗਏ ਨਾ ਇਸ ਕੈਟੇਗਰੀ 'ਚ ਆ ਗਏ ਨਾ ਫਿਰ ਚਾਰ ਪਦਾਰਥ ਵਾਲੀ ਕੈਟੇਗਰੀ 'ਚ ਆ ਗਏ ਉਹ ਇਸ ਕੈਟੇਗਰੀ 'ਚ ਨਹੀਂ ਆਏ ਲੇਕਿਨ ਨਿਸ਼ਕਾਮ ਹੋ ਕੇ ਇੱਥੇ ਫੋਕਸ ਕਰਨਾ ਕਿਤਨੇ ਬੰਦੇ ਸਿੱਖਦੇ ਨੇ ਅਸੀਂ ਮੈਂ ਕਹਿ ਕਹਿ ਕੇ ਥੱਕ ਜਾਂਦਾ ਸਭ ਨੂੰ ਮੱਥੇ ਮਾਰ ਮਾਰ ਕੇ ਪਿਛਲੇ 20 ਸਾਲਾਂ ਤੋਂ ਹੀ ਲੱਗਿਆ ਹੋਇਆ ਕਰਨ ਵਾਸਤੇ ਹਾਂਜੀ ਆਈ ਥਿੰਕ ਸਕਸੈਸ ਰੇਸ਼ੋ ਮੇਰਾ 1% ਹੈ ਜਾਂ 2% ਆਊਟ ਆਫ ਐਵਰੀ 100 ਪੀਪਲ ਆਈ ਮੀਟ ਉਹਦੇ ਵਿੱਚੋਂ ਇੱਕ ਬੰਦਾ ਤਿਆਰ ਹੁੰਦਾ ਹਾਂਜੀ ਇਹ ਹੁਣੇ ਇਹ ਰੀਸੈਂਟਲੀ ਗੱਲ ਹੈ ਹੁਣੇ 2-3 ਮਹੀਨੇ ਪੁਰਾਣੀ ਸਿਮਰ ਨਾਲ ਮੇਰੀ ਗੱਲ ਹੋ ਰਹੀ ਸੀ ਸਿਮਰਪ੍ਰੀਤ ਸਿੰਘ ਜੀ ਦਾ ਬੇਟਾ ਕਾਫੀ ਦੇਰ ਤੋਂ ਕੀਰਤਨ ਸੀਗਾ ਤੇ ਮੈਂ ਕਿਹਾ ਤੂੰ USA ਜਾਣਾ ਹੀ ਆ ਤੂੰ ਸਿਖਾ ਕਹਿੰਦਾ ਅੰਕਲ ਜੀ ਆਈ ਟ੍ਰਾਈਡ ਸੋ ਮੈਨੀ ਟਾਈਮਸ ਨਾਟ ਇਵਨ 1% ਸ਼ੋਜ਼ ਅਪ ਆਸਕ ਐਵਰੀਬਡੀ ਆਈ ਡੂ ਐਵਰੀਥਿੰਗ ਬਟ ਨਾਟ ਨਹੀਂ ਹੈ ਨਾ ਇੰਟਰਸਟ ਨਹੀਂ ਹੈ ਨਹੀਂ ਕਰਨਾ ਹੈ ਕੰਮ ਇੱਥੇ ਜਾਣਾ ਹੀ ਨਹੀਂ ਅਸੀਂ ਕਿਉਂਕਿ ਇਹਦੀ ਇੰਪੋਰਟੈਂਸ ਹੀ ਨਹੀਂ ਹੈ ਕੋਈ ਮਾਂ ਪਿਓ ਨੇ ਨਹੀਂ ਸਿਖਾਇਆ ਨਾ ਸ਼ੁਰੂ ਤੋਂ ਇਸ ਪਾਸੇ ਇਨਕਰੇਜ ਨਹੀਂ ਕੀਤਾ ਜੇ ਇਨਕਰੇਜ ਕਰਦੇ ਤੇ ਇਹਦੀ ਦਿੰਦੇ ਉਹਦੇ ਗੁਣ ਬੜੇ ਗੁਰਬਾਣੀ ਬਹੁਤ ਇੰਪੋਰਟੈਂਟ ਹੈ ਪੜ੍ਹਨੀ ਔਰ ਸਮਝਣੀ ਇਹਦਾ ਵਿਚਾਰ ਇੰਪੋਰਟੈਂਟ ਹੈ ਕਿਉਂਕਿ ਇਹਦੇ ਵਿਚਾਰ ਨਾਲ ਤੁਹਾਡੇ ਅੰਦਰਲਾ ਚੇਂਜ ਹੁੰਦਾ ਹੈ ਬੜਾ ਇਹ ਦਰਸ ਪਿਆਸੇ ਵਾਲੀ ਅਵਸਥਾ 'ਚ ਲੈਣੀ ਹੈ ਸੇਵਾ ਇੰਪੋਰਟੈਂਟ ਹੈ ਐਸ ਵੀ ਜੀ ਸੈਡ ਕਿਉਂਕਿ ਸਰਗੁਣ ਰੂਪ ਵਿੱਚ ਸੇਵਾ ਕਰੇਗਾ ਬਹੁਤ ਹੀ ਸਾਰੀ ਸਰਗੁਣ ਰੂਪ ਵਿੱਚ ਤੇ ਆਬਵੀਅਸਲੀ ਉਹਦੇ ਲਾਈਫ ਵਿੱਚ ਉਹ ਜਾਂ ਕੁਆਲਿਟੀਜ਼ ਆਉਣੀਆਂ ਸ਼ੁਰੂ ਹੋ ਜਾਣਗੀਆਂ ਪਰ ਇਹਨਾਂ ਤੋਂ ਵੀ ਵੱਡੀ ਚੀਜ਼ ਹੈ ਸਭ ਤੋਂ ਵੱਡੀ ਚੀਜ਼ ਹੈ ਅਰਦਾਸ ਅਰਦਾਸ ਇਹ ਕਰੇ ਕਿ ਇਹ ਪ੍ਰਮਾਤਮਾ ਮੇਰੇ ਅੰਦਰ ਵੈਰਾਗ ਜਗਾਓ ਤੁਸੀਂ ਅੰਦਰ ਮੈਂ ਨਹੀਂ ਹਾਂ ਜਗਾਉਣ ਵਾਲਾ ਵੈਰਾਗ ਤੇ ਵੈਰਾਗ ਕੀ ਹੈ ਹੂ ਕੈਨ ਲਵ ਬਿਟਵੀਨ ਅ ਮਦਰ ਐਂਡ ਅ ਸਨ ਇਜ਼ ਲਵ ਰਾਈਟ ਪਿਆਰ ਹੈ ਤੇ ਜੇ ਨਾ ਮਿਲਣ ਆਪਸ ਵਿੱਚ ਹਸਬੈਂਡ ਵਾਈਫ ਬੜੀ ਦੇਰ ਤੋਂ ਤੇ ਜਾਂ ਬ੍ਰਦਰ ਐਂਡ ਸਿਸਟਰ ਜਾਂ ਫਰੈਂਡ ਉਹ ਵੈਰਾਗ ਹੈ ਇਸ ਦਾ ਵੈਰਾਗ ਵਿਛੜਿਆ ਹੋਵੇ ਉਸ ਪਰਮਾਤਮਾ ਤੋਂ ਉਸ ਗੋਡ ਤੋਂ ਵਿਛੜਿਆ ਹੋਵੇ ਵੈਨ ਯੂ ਫੀਲ ਦ ਸੈਪਰੇਸ਼ਨ ਫਰੋਮ ਦ ਸੁਪਰੀਮ ਬੀਇੰਗ ਔਰ ਉਹ ਪੇਨ ਉਹਨੂੰ ਬਾਦਰ ਕਰੇ ਉਸਨੂੰ ਤੇ ਉਹ ਜਿਹੜੀ ਪੇਨ ਹੈ ਨਾ ਜਿਹੜੀ ਉਹ ਵੈਰਾਗ ਹੈ ਲਾਵਾਂ ਵਿੱਚ ਨਵੇਂ ਦੰਪਤੀ ਜਦੋਂ ਵਿਆਹੇ ਜਾਂਦੇ ਨੇ ਤੇ ਪਹਿਲੇ ਦੋ ਲਾਵਾਂ ਜਿਹੜੀਆਂ ਹਨ ਉਹ ਫੋਕਸ ਕਰਦੀਆਂ ਹਨ ਇੱਕ ਸਕਸੈਸਫੁਲ ਮੈਰਿਜ ਤੇ ਸਕਸੈਸਫੁਲ ਸਪਿਰਚੁਅਲ ਪਾਥ ਦੀ ਜਰਨੀ ਦੇ ਉੱਤੇ ਪਰ ਜਿਹੜੀਆਂ ਲਾਸਟ ਤੋਂ ਲਾਵਾਂ ਜਿਹੜੀਆਂ ਹਨ ਜਿਹੜੀਆਂ ਹਰ ਤੀਜਲੀ ਲਾਮ ਮਨ ਚਾਓ ਪਿਆ ਬੈਰਾਗੀਆ ਬਲਰਾਮ ਜੀ ਹੋ ਹਰ ਚੌਥੜੀ ਲਾਮ ਮਨ ਸਹਿਜ ਪਿਆ ਹਰ ਪਾਇਆ ਬਲਰਾਮ ਜੀ ਹੋ ਲਾਸਟ ਤੋਂ ਲਾਮਾ ਹੈ ਨਥਿੰਗ ਟੂ ਵਿਦ ਸਕਸੈਸਫੁਲ ਮੈਰਿਜ ਐਟ ਆਲ ਉਹਦੇ ਤੇ ਫੋਕਸ ਹੀ ਨਹੀਂ ਪਿਆ ਬਦਲ ਗਿਆ ਕੰਮ ਇੱਕ ਗੱਲ ਯਾਦ ਰੱਖਣਾ ਜਦੋਂ ਸਿੱਖਿਜ਼ਮ ਇਜ਼ ਦੀ ਓਨਲੀ ਮੇਜਰ ਰਿਲੀਜਨ ਇਨ ਦਾ ਵਰਲਡ ਜਿਹਦੀਆਂ ਮੈਰਿਜ ਸੈਰੇਮਨੀ ਦਾ ਨਾਂ ਹੀ ਆਨੰਦ ਕਾਰਜ ਹੈ ਇਹ ਸੈਰੇਮਨੀ ਆਨੰਦ ਦੀ ਸੈਰੇਮਨੀ ਦੋ ਦੋ ਬਾਡੀਜ਼ ਦਾ ਮੇਲ ਨਹੀਂ
ਦੋ ਜਿਸਮਾਂ ਦਾ ਮੇਲ ਜਾਂ ਦੋ ਆਤਮਾਵਾਂ ਦਾ ਮੇਲ ਨਹੀਂ ਹੈ ਪਰਮਾਤਮਾ ਨਾਲ ਉਹ ਪਹਿਲੇ ਦੋ ਲਾਵਾਂ ਵਿੱਚ ਜਿਹੜਾ ਫੋਕਸ ਪ੍ਰਵਿਰਤੀ ਕਰਮ ਤੋਂ ਸਤਿਗੁਰ ਪੁਰਖ ਬਣਾਇਆ ਤੋਂ ਨਿਰਮਲ ਭਾਉ ਤੋਂ ਜਿਹੜਾ ਕਾਨਸੈਪਟ ਸ਼ੁਰੂ ਕੀਤਾ ਉਹਨਾਂ ਨੇ ਤੀਜੀ ਲਾਮ ਵਿੱਚ ਕਹਿੰਦੇ ਹਨ ਪੁਰਖਾ ਤੂੰ ਸਕਸੈਸਫੁਲ ਮੈਰਿਜ ਤੇ ਆਪਣੀ ਬਣਾ ਲਏਗਾ ਪਹਿਲੀਆਂ ਦੋ ਲਾਵਾਂ ਤੇ ਫਾਊਂਡੇਸ਼ਨ ਰੱਖ ਕੇ ਤੇ ਸਕਸੈਸਫੁਲ ਲਾਈਫ ਤੇਰੀ ਤਾਂ ਬਣੇਗੀ ਜੇ ਤੇਰੇ ਮਨ ਵਿੱਚ ਵੈਰਾਗ ਪੈਦਾ ਹੋਏਗਾ ਜੇ ਤੇਰੇ ਮਨ ਵਿੱਚ ਤੜਪ ਪੈਦਾ ਹੋਏਗੀ ਪਰਮਾਤਮਾ ਨੂੰ ਮਿਲਣ ਦੀ ਤੜਪ ਉਹ ਨਾ ਇਫ ਇਟ ਡਜ਼ਨਟ ਹੈਪਨ ਦੈਨ ਲੈਟ ਯੂ ਫੀਲ ਯੂ ਆਈ ਪ੍ਰੇ ਦੈਟ ਯੂ ਫੀਲ ਦ ਪੇਨ ਆਫ ਸੈਪਰੇਸ਼ਨ ਤੇ ਪੂਰੀ ਲਾਮ ਵਿੱਚ ਡਿਸਕਸ਼ਨ ਉਹਦੇ ਫੋਕਸ ਹੈ ਵੈਰਾਗ ਦੇ ਉੱਤੇ ਕਿੱਥੋਂ ਮਿਲਦਾ ਵੈਰਾਗ ਸੰਤ ਜਨਾ ਹਰ ਪਾਇਆ ਉੱਥੇ ਸਾਰੀ ਲਾਂਗ ਵਿੱਚ ਫੋਕਸ ਹੈ ਕਿ ਉਸ ਗੁਰਸਿੱਖ ਨੂੰ ਮੇਲ ਔਰ ਫੀਮੇਲ ਵੈਰਾਗ ਦੀ ਉਤਪਤੀ ਕਿੱਥੋਂ ਹੋਵੇ ਉਹਦੀ ਪੂਰੀ ਲਾਂਗ ਦਾ ਫੋਕਸ ਹੈ ਤੀਸਰੀ ਲਾਂਗ ਦਾ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਦ ਤੱਕ ਇਹ ਨਹੀਂ ਹੋਏਗਾ ਤਦ ਤੱਕ ਇਹ ਨਹੀਂ ਹੋਣਾ ਇਹ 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 ਹੋਏਗਾ ਤੇ ਇਹ ਹੋਏਗਾ ਲੇਕਿਨ ਇਹ ਸੈਪਰੇਸ਼ਨ ਦੀ ਫੀਲ ਜਿਹੜੀ ਪੇਨ ਹੈ ਇਹ ਕਿੱਥੋਂ ਮਿਲੇ ਸੈਪਰੇਸ਼ਨ ਦੀ ਪੇਨ ਦੇਖੋ ਪੈਸੇ ਨਾਲ ਸੈਪਰੇਟ ਕਰਦੇ ਹੋ ਇਫ ਆਈ ਟੇਕ ਅਵੇ ਆਲ ਯੋਰ ਮਨੀ ਫਿਰ ਦੇਖੋ ਪੇਨ ਕੀ ਹੁੰਦੀ ਹੋਵੇ ਚਾਰੇ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਵੇ ਧੀਆਂ ਪੁੱਤਰਾਂ ਨੂੰ ਅਲੱਗ ਕਰਦੇ ਹੋ ਆਪਣੀ ਵਾਈਫ ਨਾਲ ਅਲੱਗ ਹੋ ਜਾਵੇ ਇਸਦਾ ਨਾ ਕਰੇ ਕੋਈ ਡਿਵੋਰਸ ਹੋ ਜਾਵੇ ਜਾਂ ਇਹੋ ਜਿਹੀ ਕੋਈ ਸੈਪਰੇਸ਼ਨ ਹੋ ਜਾਵੇ ਕਿੰਨਾ ਦੁੱਖ ਹੁੰਦਾ ਉਸ ਬੰਦੇ ਨੂੰ ਆਪਣਾ ਘਰ ਦਾ ਕੋਈ ਛੋਟਾ ਜਾਂ ਵੱਡਾ ਘਰੋਂ ਚਲਾ ਜਾਵੇ ਡੈਥ ਹੋ ਜਾਵੇ ਕਿਸੇ ਦੀ ਕਿੰਨੀ ਪੇਨ ਹੁੰਦੀ ਉਸ ਬੰਦੇ ਨੂੰ ਕਿਉਂਕਿ ਉਹਦੇ ਨਾਲ ਮਨ ਜੁੜਿਆ ਹੋਇਆ ਲੇਕਿਨ ਇੱਥੇ ਜਦੋਂ ਟੁੱਟਿਆ ਹੋਇਆ ਜਿਹੜਾ ਇੱਥੇ ਕੋਈ ਪੇਨ ਨਹੀਂ ਹੈ ਉਸ ਘਰ ਨਾ ਜਾਏ ਤੇ ਬੜੀ ਪੇਨ ਹੈ ਪੈਸੇ ਚਲੇ ਜਾਣ ਤੇ ਪੇਨ ਹੈ ਜੌਬ ਚਲੀ ਜਾਏ ਤੇ ਪੇਨ ਹੈ ਹਰ ਚੀਜ਼ ਤੇ ਪੇਨ ਹੈ ਲੇਕਿਨ ਉਹ ਵਿਛੜਿਆ ਹੋਇਆ ਕੋਈ ਪੇਨ ਨਹੀਂ ਉੱਥੇ ਕੋਈ ਮਹਿਸੂਸ ਨਹੀਂ ਕਰਦਾ ਕੋਈ ਅੰਦਰੋਂ ਕੋਈ ਵਿਰਾਗ ਨਹੀਂ ਕੋਈ ਕੋਈ ਪ੍ਰੋਬਲਮ ਨਹੀਂ ਉਹ ਵਿਛੜਿਆ ਰਹੇ ਵਿੱਚ ਇਟ ਡਜ਼ਨਟ ਮੈਟਰ ਟੂ ਹਿਮ ਅ ਲੋਟ ਹੈਜ਼ ਬੀਨ ਰਿਟਨ ਔਨ ਦਿਸ ਟੌਪਿਕ ਹਾਊ ਡੂ ਯੂ ਕ੍ਰੀਏਟ ਵਿਰਾਗ ਇਨ ਯੋਰ ਹਾਰਟ ਯੂ ਨੋ ਜੀ ਲਾਗ ਸਾਰਾ ਫੋਕਸ ਸਾਰਾ ਦਾ ਸਾਰਾ ਫੋਕਸ ਔਨ ਦ ਥਰਡ ਲਾਮ ਇਸ ਗੁਰਸਿੱਖ ਨੂੰ ਉਪਦੇਸ਼ ਹੈ ਆਪਣੇ ਜੀਵਨ ਵਿੱਚ ਵਿਰਾਗ ਪੈਦਾ ਲੈ ਕੇ ਆ ਸੈਪਰੇਸ਼ਨ ਜੇ ਲੈ ਕੇ ਆਏਗਾ ਪੁਰਖਾ ਤੇਰਾ ਕੱਲ ਬਣ ਜਾਏਗੀ ਤੇਰੀ ਫਿਰ ਕਿਉਂਕਿ ਜਦੋਂ ਰਾਈਟ ਨੋ ਇਫ ਯੂ ਆਰ ਵੈਰੀ ਹੰਗਰੀ ਦੋ ਐਂਡ ਇਫ ਆਈ ਟੇਕ ਟੂ ਅ ਰੈਸਟੋਰੈਂਟ ਦੈਟ ਯੂ ਰੀਲੀ ਡੋਨਟ ਕੇਅਰ ਅਬਾਊਟ ਦ ਫੂਡ ਦੈਟ ਮਚ ਬਟ ਇਫ ਯੂ ਆਰ ਸੁਪਰ ਹੰਗਰੀ ਆਈ ਹੈਵਨਟ ਈਟਨ ਫਾਰ ਟੂ ਡੇਜ਼ ਸਮਥਿੰਗ ਹੈਪਨਡ ਦੋ ਦੈਟ ਡਜ਼ਨਟ ਮੈਟਰ I can eat the sabjis my mom used to make which I hate them even now. I will probably enjoy it. Why? Because bhook se lagi hui hai. It doesn't matter what it is in the front, I'll eat it because I'm hungry. But if you're not, then it's a different story. Then I can make the best and you could care less what I make for you. One issue hai ki ye virag ਤੇ ਕਿਸੇ ਲਾਮ ਦੇ ਤੁਸੀਂ ਹੁਣ ਤਾਂ ਮੇਰਾ ਖਿਆਲ ਟੌਪਿਕ ਨਹੀਂ ਹੈ ਤੀਸਰੀ ਲਾਮ ਦਾ ਪਰ ਜੇ ਅਗਰ ਉਸ ਤੀਜੀ ਲਾਮ ਦੇ ਅਗਰ ਤੁਸੀਂ ਫੋਕਸ ਕਰਕੇ ਐਨਾਲਾਈਜ਼ ਕਰੋਗੇ ਥਰਡ ਲਾਮ ਨੂੰ ਤੇ ਪੂਰੀ ਦੀ ਪੂਰੀ ਲਾਮ ਫੋਕਸ ਕਰਦੀ ਹੈ ਵਿਰਾਗ ਦੀ ਉਤਪਤੀ ਕਿੱਥੋਂ ਹੋਈ ਤੇਰੀ ਤੇ ਆਂਸਰ ਇੱਕੋ ਹੀ ਆ ਜਾਏਗਾ ਦੋ ਆਂਸਰ ਦਿੱਤੇ ਨੇ ਇੱਕ ਇੱਥੋਂ ਮਿਲੇਗਾ ਸਭ ਤੋਂ ਵੱਡਾ ਸੋਰਸ ਇਹ ਹੁਣ ਇਹ ਸੋਰਸ ਕੋਈ ਲੈਣ ਨੂੰ ਤਿਆਰ ਨਹੀਂ ਨਾ ਇਹ ਸੋਰਸ ਕੋਈ ਲੈਣ ਨੂੰ ਤਿਆਰ ਨਹੀਂ ਇੱਥੇ ਕੋਈ ਇਹ ਜਿਹੜੇ ਬੰਦੇ ਜਿਹੜੇ ਹੈ ਨੇ ਬਹੁਤ ਹਾਈ ਫਾਈ ਨਹੀਂ ਹੈ ਇਹ ਬੰਦੇ ਹੋ ਸਕਦੇ ਨੇ ਬਹੁਤ ਅਮੀਰ ਵੀ ਨਾ ਹੋਣ ਇਹ ਬੰਦੇ ਹੋ ਸਕਦੇ ਨੇ ਸ਼ਾਇਦ ਪੜ੍ਹੇ ਲਿਖੇ ਵੀ ਨਾ ਹੋਣ ਬਹੁਤ ਇਹ ਬੰਦੇ ਸ਼ਾਇਦ ਉਹ ਹੋ ਸਕਦੇ ਨੇ ਜਿਹੜੇ ਬਹੁਤ ਹਿਊਮਿਲਿਟੀ ਚ ਰਹਿੰਦੇ ਹੋਣ ਭਾਵ ਕੋਈ ਬਹੁਤ ਉੱਚੀ ਲਾਈਫ ਸਟਾਈਲ ਨਾ ਹੋਵੇ ਜਿਹਨਾਂ ਨਾਲ ਤੁਹਾਨੂੰ ਤੁਸੀਂ ਇਹਨਾਂ ਨੂੰ ਮਿਲੋ ਤੇ ਤੁਹਾਨੂੰ ਕਹਿਣ ਯਾਰ ਇਹ ਕਿਹਨਾਂ ਨਾਲ ਮਿਲਦੇ ਪੈਂਦੇ ਹੋ ਕਿਹੜੇ ਕਿਹੜੇ ਵਟ ਸਫੀਅਰ ਆਫ ਸੋਸਾਇਟੀ ਆਫ ਦੇ ਮਿਕਸਿੰਗ ਇਸ਼ੂ ਆ ਜਾਂਦਾ ਨਾ ਫਿਰ ਇੱਥੇ ਔਰ ਪ੍ਰੋਬਲਮ ਵੀ ਇਹ ਸੋਰ ਸਭ ਤੋਂ ਵੱਡੀ ਇਹ ਹੈ ਇੱਥੋਂ ਟੁੱਟੇ ਗਮ ਗਿਆ ਕੰਮ ਖਰਾਬ ਸਾਰਾ ਇੱਥੋਂ ਟੁੱਟਣ ਨਾਲ ਪਰ ਇਹ ਕੌਣ ਲਵੇ ਇਹਨੂੰ ਇਹ ਏ ਕਲਾਸ ਬੰਦੇ ਨਹੀਂ ਇਹਨੇ ਸਾਰੇ ਸੀ ਡੀ ਕਲਾਸ ਹਨ ਵੈਲਕਮ ਹੁਣ ਸੀ ਡੀ ਕਲਾਸ ਨਾਲ ਕੌਣ ਕੌਣ ਰਿਸ਼ਤਾ ਬਣਾਏ ਏ ਕਲਾਸ ਨਹੀਂ ਹੈ ਬੀ ਕਲਾਸ ਵੀ ਨਹੀਂ ਹੈ ਸੀ ਡੀ ਕਲਾਸ ਐਫ ਹੈ ਪਰ ਅੱਗੇ ਜਾ ਕੇ ਇਹਦੀ ਕੀਮਤ ਪਵੇਗੀ ਅੱਗੇ ਜਾ ਕੇ ਉਹਨਾਂ ਐਫਾਂ ਦੀ ਪੈਣੀ ਹੈ ਕੀਮਤ ਇੱਥੇ ਕਿੰਨੀ ਕੀਮਤ ਪੈਣੀ ਹੈ ਜਿੰਨਾ ਮਰਜ਼ੀ ਖੁਸ਼ ਹੋ ਜਾਣ ਪੜੇ ਤੀਜੀ ਲਾਮ ਵਿੱਚ ਗੁਰੂ ਦੱਸਦੇ ਹਨ ਵੈਰਾਗ ਇੱਥੋਂ ਮਿਲਦਾ ਸੰਤ ਜਨਾ ਹਰ ਮੇਲ ਹਰ ਪਾਇਆ ਸੰਤ ਜਨਾ ਦੇ ਮੇਲ ਨਾਲ ਜੁੜਿਆਂ ਦੀ ਸੰਗਤ ਤੁਹਾਡੀ ਲਾਈਫ ਵਿੱਚ ਆਏਗੀ ਤੇ ਉਹ ਇਨਕਰੇਜ ਕਰਨਗੇ ਕਰੋ ਕੰਮ ਬਾਰ ਬਾਰ ਕਹਿਣਗੇ ਤੁਹਾਨੂੰ ਬਾਰ ਬਾਰ ਇਨਕਰੇਜ ਹੋਵੋਗੇ ਤੁਸੀਂ ਉੱਥੋਂ ਤੁਹਾਡੇ ਮਨ ਵਿੱਚ ਅੱਜ ਤੱਕ ਤਪੜ ਤੜਕ ਪੈਦਾ ਹੋ ਜਾਵੇ ਇਸ ਗੱਲ ਦੀ ਗੁਰੂ ਅਮਰਦਾਸ ਪਾਤਸ਼ਾਹ ਜਦੋਂ ਪਹਿਲੀ ਵਾਰੀ ਆਸਾ ਕੀ ਵਾਰ ਦਾ ਕੀਰਤਨ
ਉਹਨਾਂ ਦੀ ਗ੍ਰੈਂਡ ਉਹਨਾਂ ਦੀ ਛੋਟੇ ਬ੍ਰਦਰ ਦੀ ਡਾਟਰ ਇਨ ਲਾਅ ਸਨ ਬੀਬੀ ਵੀਰੋ। ਸੂਰਜ ਪ੍ਰਕਾਸ਼ ਲਿਖਿਆ ਹੋਇਆ ਕਿ ਇੱਕ ਦਿਨ ਸਵੇਰੇ ਉੱਠੀ ਨਾ ਤੇ ਮਧਾਣੀ ਨਾਲ ਸਿਮਰਨ ਸਵੇਰੇ ਕਰਦੇ ਸਨ ਤੇ ਫਿਰ ਮਧਾਣੀ ਲਗਾ ਕੇ ਮੱਖਣ ਰਿੜ ਗਿਆ ਤੇ ਨਾਲ ਆ ਸਕੀ ਵਾਰ ਦਾ ਕੀਰਤਨ ਕਰਦੇ ਸਨ ਸਵੇਰੇ ਉੱਠ ਕੇ ਤੜਕੇ ਸਵੇਰੇ 4 ਵਜੇ। ਇਹਨਾਂ ਦੀ ਕਿਸੇ ਜਾਗ ਖੁੱਲੀ ਸਵੇਰੇ ਤੇ ਇਹਨਾਂ ਨੇ ਵੀ ਵੀਰੋ ਦਾ ਕੀਰਤਨ ਸੁਣਿਆ ਤੇ ਪਤਾ ਮਨ ਜਦੋਂ ਗਾਣਾ ਸ਼ੁਰੂ ਕੀਤਾ ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ ਸੱਚੇ ਤੇਰੇ ਲੋਕ ਸੱਚੇ ਆਕਾਰ ਉਹਨਾਂ ਦੇ ਮਨ ਚ ਬੜੀ ਤੜਪ ਪੈਦਾ ਹੋਈ ਕਿ ਕੀ ਗਾਦੀ ਪਈ ਹੈ ਗਏ ਕਿੱਥੋਂ ਬੇਟੀ ਕਿਹੜਾ ਕਲਾਮ ਗਾਉਂਦੇ ਪਏ ਹੋ ਕਹਿੰਦੇ ਗੁਰੂ ਨਾਨਕ ਦੇਵ ਜੀ ਦਾ ਨਾਨਕ ਮੰਦਿਰ ਦਾ ਉੱਥੋਂ ਆਉਣਾ ਕਹਿੰਦੇ ਚੱਲ ਫਿਰ ਮੈਨੂੰ ਲੈ ਚੱਲ ਉੱਥੇ ਫਿਰ ਇਹ ਦੇਖੋ ਉਹਨਾਂ ਦੀ ਲਾਈਫ ਵਿੱਚ ਬਦਲਾਅ ਵੀ ਤਾਂ ਆਇਆ ਜਦੋਂ ਖਡੂਰ ਲੈ ਕੇ ਗਈ ਨਾ ਨਾਲ ਉਹ ਤੇ ਜਦੋਂ ਮਿਲੇ ਤੇ ਮੱਥਾ ਜਦੋਂ ਟੇਕਿਆ ਤੇ ਕਹਿਣ ਲੱਗੇ ਕੌਣ ਹੈ ਤੇ ਕਿਹਾ ਪਿਤਾ ਜੀ ਇਹ ਮੇਰੇ ਫਾਦਰ ਇਨ ਲਾਅ ਫਾਦਰ ਇਨ ਲਾਅ ਦੇ ਐਲਡਰ ਬ੍ਰਦਰ ਸਨ ਤੇ ਜੇ ਉਹਨਾਂ ਨੇ ਹੱਥ ਗੜ ਵੀ ਲਾਉਣ ਦੀ ਕੋਸ਼ਿਸ਼ ਕੀਤੀ ਤੇ ਪੈਰਾਂ ਟੈਪ ਹੋਏ ਨਹੀਂ ਕਿਹਾ ਮੈਂ ਉਸ ਰੂਪ ਚ ਨਹੀਂ ਆਇਆ ਮੈਂ ਰਿਸ਼ਤੇਦਾਰ ਬਣ ਕੇ ਨਹੀਂ ਆਇਆ ਤੁਹਾਡੇ ਮੈਂ ਤੁਹਾਡੇ ਚਰਣਾਂ ਚ ਰਹਿਣ ਵਾਸਤੇ ਆਇਆ ਮੈਨੂੰ ਜੁੜਿਆ ਦੀ ਸੰਗਤ ਬਖਸ਼ ਦਿਓ ਮੈਨੂੰ ਸਿੱਖੀ ਬਖਸ਼ ਦਿਓ ਮੈਨੂੰ ਮੇਰਾ ਕਲਿਆਣ ਕਰ ਦਿਓ ਤੁਸੀਂ ਮੇਰੇ ਅੰਦਰ ਵੈਰਾਗ ਪੈਦਾ ਕਰ ਦਿਓ ਤੁਸੀਂ ਅੰਦਰ ਉਸ 71 ਸਾਲ ਦੀ ਉਮਰ ਵਿੱਚ ਉਸ ਵੱਡੀ ਉਮਰ ਵਿੱਚ ਉਹਨਾਂ ਨੇ ਇਹ ਦਾਨ ਮੰਗਿਆ ਉਹਨਾਂ ਕੋਲੋਂ ਕਿੰਨੀ ਕਰੜੀ ਸੇਵਾ ਕੀਤੀ ਕਿਤਨਾ ਕਿਤਨੇ ਇਸ ਜੁੜੀ ਸੰਗਤ ਕਦੀ ਸੋਚਿਆ ਵੀ ਨਹੀਂ ਮੈਂ ਕਹਿੰਦਾ ਇੱਥੇ ਤੱਕ ਲੋਕਾਂ ਨੇ ਮਿਹਣੇ ਮਾਣੇ ਸੂਰਜ ਪ੍ਰਕਾਸ਼ ਲਿਖਿਆ ਹੋਇਆ ਹੈ ਕਿ ਦੇਖੋ ਜੀ ਇਹ ਸਹੁਰਿਆਂ ਦੇ ਘਰ ਜਾ ਕੇ ਰੋਟੀਆਂ ਤੋੜਦਾ ਮੁਫ਼ਤ ਉੱਥੇ ਖਾਂਦਾ ਹੈ ਘਰ ਆਪਣੇ ਖਾਂਦਾ ਨਹੀਂ ਉਹਨਾਂ ਨੇ ਪ੍ਰਵਾਹ ਨਹੀਂ ਕੀਤੀ ਕਿਸੇ ਗੱਲ ਉਹਨਾਂ ਨੇ ਦੇਖਿਆ ਨਹੀਂ ਕਿ ਮੈਂ ਲੋਕ ਕੀ ਕਹਿਣਗੇ ਲੋਕ ਪ੍ਰਵਾਹ ਨਹੀਂ ਕੀਤੀ ਉਹਨਾਂ ਨੇ ਕਿਸੇ ਚੀਜ਼ ਦੀ ਬਟ ਦੇਰ ਆਰ ਵੈਰੀ ਫਿਊ ਪੀਪਲ ਇਨ ਦਿਸ ਵਰਲਡ ਹੂ ਆਰ ਦੈਟ ਸਟਰੋਂਗ ਜਿਹੜੇ ਮੈਂਟਲੀ ਇਤਨੇ ਸਟਰੋਂਗ ਹੋਣ ਬਹੁਤ ਬੰਦਿਆਂ ਕੋਲ ਬਰਦਾਸ਼ਤ ਨਹੀਂ ਹੁੰਦਾ ਹੈ ਮੇਨ ਕਮਲ ਟਾਕ ਅਬਾਊਟ ਆਲ ਦ ਟਾਈਮ ਇਹ ਬਹੁਤ ਮੁਸ਼ਕਿਲ ਹੈ ਕਰਨਾ ਇਤਨੀ ਸਟਰੈਂਥ ਲੈ ਕੇ ਆਣੀ ਗੁਰੂ ਦਵੇ ਕਿਸੇ ਨੂੰ ਸਟਰੈਂਥ ਕਰ ਸਕਦਾ ਹੈ ਨਹੀਂ ਚੇਂਜ ਕਰ ਸਕਦੇ ਆਪਣੀ ਸੰਗਤ ਤੁਸੀਂ ਬਹੁਤ ਮੁਸ਼ਕਿਲ ਹੈ ਚੇਂਜ ਕਰਨਾ ਸਰਫੇਸ ਲੈਵਲ ਤੇ ਚੇਂਜ ਕਰ ਲਓ ਜਿੰਨੀ ਕਰਨੀ ਹੈ ਇਸ ਲੈਵਲ ਤੇ ਸੰਗਤ ਚੇਂਜ ਕਰਨੀ ਬਹੁਤ ਮੁਸ਼ਕਿਲ ਹੈ ਲੇਕਿਨ ਹੋ ਸਕਦੀ ਹੈ ਅਰਦਾਸ ਜੇ ਬੰਦਾ ਕਰੇ ਬਾਰ ਬਾਰ ਔਰ ਇਹ ਸੰਗਤ ਮਿਲੇ ਤੇ ਇੱਕ ਉਹ ਸਨ ਜਦ ਗੁਰੂ ਅਮਰਦਾਸ ਅਮਰੋਂ ਰਿਥਾਵਾਂ ਸੀ ਇੱਕ ਕਹਿੰਦੇ ਜੀ ਦੂਸਰਿਆਂ ਦੀ ਰੋਟੀ ਰਿਸ਼ਤੇਦਾਰਾਂ ਦੇ ਘਰ ਆ ਕੇ ਇੱਕ ਉਹ ਟਾਈਮ ਆਇਆ ਜਦੋਂ ਗੁਰੂ ਬਣੇ ਤਿੰਨ ਥਾਵਿਆਂ ਦੇ ਥਾਂ ਬਣ ਗਏ ਓਟਿਆਂ ਦੀ ਓਟ ਬਣ ਗਏ ਨੀ ਆਸਰਿਆਂ ਕੇ ਆਸਰੇ ਬਣ ਗਏ ਹੈ ਨਾ ਉਹ ਤਾਂ ਮਿਲੀ ਨਾ ਪ੍ਰਾਪਤ ਹੋਈ ਉਹਨਾਂ ਇਹ ਹੋਈ ਤਦੋਂ ਪ੍ਰਾਪਤ ਘਰ ਤੇ ਨਹੀਂ ਹੋਈ ਨਾ ਗਏ ਨਾ ਉਹਨਾਂ ਨੇ ਪਾਲ ਕੀਤਾ ਡਜ਼ਨਟ ਮੈਟਰ ਹਾਊ ਓਲਡ ਹੀ ਵਾਜ਼ ਹੀ ਰੀਅਲਾਈਜ਼ਡ ਇਟ ਕਿ ਇਹ ਇੰਪੋਰਟੈਂਟ ਹੈ ਬੜਾ ਉਹਨਾਂ ਨੇ ਕੀਤਾ ਤੇ ਦੇਖੋ ਫਿਰ ਕਿੱਥੇ ਦੇ ਕਿੱਥੇ ਬੰਦਾ ਪਹੁੰਚ ਜਾਂਦਾ ਸੋ ਇਹ I cannot stress enough though ki a single most important thing hai bhai par kada koi bhi nahi bahut mushkil hai karni aur badi excuses hain ki hai nahi koi banda ji sanu milda hi nahi koi banda hai hi nahi koi ho je hai zarur hai nahi milda koi gal nahi fir padhiya karo kitabon se bhai bhai se bhai sahab bhai singh nu padho fir unna nu apni judi hui sangat bana do bhai kan singh na wanu bana do ਭਾਈ ਗੁਰਦਾਸ ਨੂੰ ਪੜ੍ਹਾ ਲਓ ਭਾਈ ਨੰਦ ਲਾਲ ਜੀ ਨੂੰ ਪੜ੍ਹਾ ਲਓ ਉੱਥੇ ਵੀ ਤੁਹਾਡੇ ਕੋਲ ਟਾਈਮ ਨਹੀਂ ਕਿਸੇ ਕੋਲ ਟਾਈਮ ਨਹੀਂ ਪੜ੍ਹਨ ਦਾ ਮੈਂ ਤਾਂ ਇਹ ਗੱਲਾਂ ਕਹਿ ਰਿਹਾ ਕਿ ਇਹ ਦਰਸ ਕੈਸਾ ਵਾਲੀ ਅਵਸਥਾ ਜਿਹੜੀ ਹੈ ਤੁਹਾਡੀ ਲਾਈਫ ਵਿੱਚ ਵੀ ਆਏ ਤੁਹਾਨੂੰ ਵੀ ਮਹਿਸੂਸ ਹੋਵੇ ਪਰ ਇੰਨੀ ਈਜ਼ੀ ਨਹੀਂ ਹੈ ਸਭ ਕਰਾਉਣੀ ਤੁਹਾਨੂੰ ਮਿਹਨਤ ਕਰਨੀ ਪਏਗੀ ਟੂ ਵਰਕ ਹਾਰਡ ਐਟ ਇਹ ਇੱਥੇ ਆਪਣੇ ਮਨ ਨੂੰ ਬਾਰ ਬਾਰ ਹੋਲਣਾ ਪਵੇਗਾ ਇਹ ਆਟੋਮੈਟਿਕਲੀ ਨਹੀਂ ਹੋਣਾ ਕੰਮ ਪਿਆਰ ਆਪਣੇ ਆਪ ਵੱਧ ਜਾਏਗਾ ਜਿਸ ਤਰ੍ਹਾਂ ਪੈਸੇ ਨਾਲ ਪਿਆਰ ਹੁੰਦਾ ਜਿਸ ਤਰ੍ਹਾਂ ਮਾਂ ਨਾਲ ਪਿਆਰ ਹੁੰਦਾ ਹੈ ਉਹ ਪਿਆਰ ਜਿਹੜਾ ਵੇ ਅੰਦਰ ਨੈਚੁਰਲੀ ਉਪਜਦਾ ਹੈ ਇਹ ਪਿਆਰ ਨੈਚੁਰਲੀ ਉਪਜਾਣ ਵਾਸਤੇ ਅਰਦਾਸ ਤੇ ਜੁੜੀਆਂ ਦੀ ਸੰਗਤ ਦੀ ਕੀਰਤਨ ਦੀ ਗੁਰਬਾਣੀ ਦੀ ਬੜੀ ਮਿਹਨਤ ਅਵਸਥਾ ਹੈ ਤਾਂ ਜਾ ਕੇ ਸੋਧਤ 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 ਸੀ ਜੀ ਤੇ ਜਿਸ ਜਨ ਕੋ ਪ੍ਰਭ ਦਰਸ ਪਿਆਸਾ ਭਗਤੀ ਵਾਲਾ ਜਗਿਆਸੂ ਇਹ ਜਗਿਆਸੂ ਜਿਹੜਾ ਹੈ ਸਭ ਤੋਂ ਉੱਚ ਕੋਟੀ ਦਾ ਜਗਿਆਸੂ ਹੈ ਔਰ ਇੱਕ ਗੱਲ ਯਾਦ ਰੱਖਣਾ ਸਪਾਰਕ ਇੱਕ ਵਾਰੀ ਲੱਗ ਜਾਏ ਨਾ ਅੰਦਰ ਚਾਹੇ ਕੀਰਤਨ ਸਿੱਖਣ ਦਾ ਵੀ ਲੱਗ ਜਾਏ ਤੇ ਜਾ ਚਾਹੇ ਇਸ ਪਾਸੇ ਇੱਕ ਸਪਾਰਕ ਲੱਗ ਜਾਏ ਨਾ ਕਿਸੇ ਨੂੰ ਤੇ ਉਹ ਸਪਾਰਕ ਫਿਰ ਵੱਡੇ ਸਪਾਰਕ ਪੈਦਾ ਕਰਦਾ ਤੇ ਛੋਟੇ ਸਪਾਰਕ ਵਿੱਚੋਂ ਛੋਟੀਆਂ ਫਲੇਮਸ ਪੈਦਾ ਹੁੰਦੀਆਂ ਫਿਰ ਉਹ ਛੋਟੀਆਂ ਫਲੇਮਸ ਵਿੱਚੋਂ
ਵੱਡੀਆਂ ਫਲੇਮਸ ਆਉਂਦੀਆਂ ਵੱਡੀਆਂ ਫਲੇਮਸ ਜੋ ਫਿਰ ਹੋਰ ਅੱਗੇ ਬੰਦਾ ਜਾਂਦਾ ਸਟੈਪ ਬਾਈ ਸਟੈਪ ਪ੍ਰੋਸੈਸ ਸਾਰੇ ਲੇਕਿਨ ਸਪਾਰਕ ਲੱਗਣਾ ਚਾਹੀਦਾ ਸਪਾਰਕ ਲੱਗਣਾ ਚਾਹੀਦਾ ਲੱਗੇਗਾ ਇੱਥੋਂ ਕੀਰਤਨ ਦੇ ਦੁਆਰੇ ਲੱਗੇਗਾ ਇੱਥੇ ਜਾਏਗਾ ਇੱਥੋਂ ਇਨਕਰੇਜ ਮਿਲੇਗੀ ਇੱਥੇ ਕਰਨ ਦੀ ਕੰਮ ਇੱਥੋਂ ਕਰੇਗਾ ਤੇ ਗੁਰਬਾਣੀ ਦੇ ਵਿਚਾਰ ਦੀ ਵੀ ਮਿਲੇਗੀ ਗੁਰਬਾਣੀ ਦਾ ਵਿਚਾਰ ਪੜ੍ਹੇਗਾ ਗੁਰਬਾਣੀ ਪੜ੍ਹੇਗਾ ਸੁਣੇਗਾ ਕੀਰਤਨ ਕਰੇਗਾ ਸੁਣੇਗਾ ਇਸ ਸੰਗਤ ਵਿੱਚ ਜਾਏਗਾ ਸੇਵਾ ਕਰੇਗਾ ਇਹ ਸਾਰੀਆਂ ਜੋ ਚੀਜ਼ਾਂ ਚੱਲਣਗੀਆਂ ਅਰਦਾਸ ਕਰੇਗਾ ਨਾਲ ਤੇ ਫਿਰ ਦਰਸ ਪਿਆਸਾ ਵਾਲੀ ਅਵਸਥਾ ਪ੍ਰਾਪਤ ਹੋਏਗੀ ਉਸਨੂੰ ਉਹਦੇ ਮਨ ਵਿੱਚ ਚਾਹ ਪੈਦਾ ਹੋ ਜਾਏਗਾ ਪਰਮਾਤਮਾ ਮਿਲਣ ਦਾ ਚਾਹ ਹਾਊ ਮੈਨੀ ਪੀਪਲ ਡੂ ਯੂ ਰੀਲੀ ਨੋ ਇਨ ਲਾਈਫ ਦੋ ਜਿਹਨਾਂ ਦਾ ਜਿਹੜੇ ਬਾਰ ਬਾਰ ਤੁਹਾਨੂੰ ਕਹਿੰਦੇ ਹੋਣ ਯਾਰ ਮੇਰਾ ਬੜਾ ਦੁਖੀ ਹਾਂ ਮੈਂ ਮੇਰੀ ਉਮਰ 50 ਸਾਲ ਦੀ ਹੋ ਗਈ ਹੈ ਮੇਰੀ ਉਮਰ 60 ਸਾਲ ਦੀ ਹੋ ਗਈ ਹੈ ਮੇਰੀ ਉਮਰ 70 ਸਾਲ ਦੀ ਹੋ ਗਈ ਹੈ ਬੜਾ ਦੁੱਖ ਹੈ ਮੈਨੂੰ ਇਸ ਗੱਲ ਦਾ ਕਿ ਮੈਨੂੰ ਹਾਲੇ ਤੱਕ ਪਰਮਾਤਮਾ ਪ੍ਰਾਪਤੀ ਦੀ ਕੋਈ ਆਸਾਰ ਨਜ਼ਰ ਨਹੀਂ ਆਉਂਦੇ ਮੈਨੂੰ ਕੋਈ ਆਈ ਕਾਂਟ ਸੀ ਦਾ ਫਿਊਚਰ ਇਨ ਦਾ ਫਰੰਟ ਕਿ ਮੈਨੂੰ ਕੋਈ ਸ਼ਾਇਦ ਕੋਈ ਮੈਨੂੰ ਇਸ ਪ੍ਰਾਪਤੀ ਦਾ ਆਸਾਰ ਮੈਨੂੰ ਨਜ਼ਰ ਨਹੀਂ ਆਉਂਦੇ ਮੇਰੀ ਲਾਈਫ ਵਿੱਚ ਬੜਾ ਦੁਖੀ ਹੈ ਮੈਂ ਬਹੁਤ ਪੇਨ ਹੈ ਮੈਨੂੰ ਇਸ ਗੱਲ ਦਾ ਉਹ ਬੜੇ ਚਿੰਤਿਤ ਆ ਫਿਕਰ ਹੈ ਮੈਨੂੰ ਇਸ ਗੱਲ ਦਾ ਬੜਾ ਹੈ ਕਿ ਨਹੀਂ ਆਈ ਡੋਨਟ ਨੋ ਹਾਊ ਮੈਨੀ ਪੀਪਲ ਯੂ ਨੋ ਦੈਟ ਹੈਵ ਟਾਕਡ ਟੂ ਯੂ ਅਬਾਊਟ ਇਟ ਐਂਡ ਟੋਲਡ ਯੂ ਕਿ ਬੜੇ ਬੜਾ ਫਿਕਰ ਹੈ ਮੈਨੂੰ ਇਸ ਗੱਲ ਦਾ ਬਹੁਤ ਜ਼ਬਰਦਸਤ ਫਿਕਰ ਹੈ ਕਿ ਮੈਂ ਚਲੇ ਜਾਣਾ ਇੱਥੋਂ ਤੇ ਜਾਵਾਂਗੇ ਤੇ ਕਿਹੜਾ ਮੁੰਡਾ ਕੇ ਜਾਵਾਂਗੇ ਜੇ ਹੋਣਗੇ ਵੀ ਤੇ ਦੇ ਡੋਨਟ ਐਕਸਪ੍ਰੈਸ ਡੋਨਟ ਐਕਸਪ੍ਰੈਸ ਪਰ ਜਿਹੜੇ ਕਲੋਜ਼ ਆ ਫਿਰ ਐਕਸਪ੍ਰੈਸ ਕਰ ਲੈਂਦੇ ਨੇ ਜਿਹੜੇ ਕਲੋਜ਼ ਹੁੰਦੇ ਨੇ ਉਹ ਇਸ ਗੱਲ ਨੂੰ ਬਾਰ ਬਾਰ ਐਕਸਪ੍ਰੈਸ ਕਰਨਗੇ ਇਸ ਗੱਲ ਨੂੰ ਜਿਹੜੇ ਤੁਹਾਡੇ ਅਗਰ ਬਹੁਤ ਨੇੜੇ ਹੋਣ ਦੋਸਤੀ ਜ਼ਿਆਦਾ ਹੋਵੇ ਤੇ ਇਹ ਜਿਹੜੀਆਂ ਥਾਟ ਜਿਸ ਤਰ੍ਹਾਂ ਫਰੈਂਡ ਦੋ ਫਰੈਂਡ ਵਿਚਕਾਰ ਹਰ ਚੀਜ਼ ਡਿਸਕਸ ਹੁੰਦੀ ਰਹਿੰਦੀ ਹੈ ਜਿਹੜੀ ਬਾਰ ਬਾਰ ਲੇਕਿਨ ਇੱਕ ਗੱਲ ਮੈਂ ਹੋਰ ਕਹਿ ਤੁਹਾਨੂੰ ਕਿ ਇਹ ਰਿਅਲਾਈਜੇਸ਼ਨ ਆਉਂਦੀ ਜ਼ਰੂਰ ਹੈ ਇੱਕ ਵਾਰੀ ਪਾਣੀ ਦੇ ਹਿਸਾਬ ਦੇ ਨਾਲ ਲਾਈਫ ਵਿੱਚ ਕਈਆਂ ਨੂੰ ਆਉਂਦੀ ਹੈ ਮਰਨ ਤੋਂ ਦੋ ਦਿਨ ਪਹਿਲੇ ਜਾਂ ਡੈਥ ਬੈੱਡ ਤੇ ਆਏਗੀ ਕਿ ਜਾਣ ਦਾ ਟਾਈਮ ਆ ਗਿਆ ਹੁਣ ਆ ਓ ਮਾਈ ਗਾਡ ਦਿਸ ਇਜ਼ ਫੋਰ ਰੀਅਲ ਨਾ ਆਈ ਵਾਂਟ ਟੂ ਲੀਵ ਐਂਡ ਰਿਮੈਂਬਰ ਇਹ ਪਰਮਨੈਂਟ ਲੀਵਿੰਗ ਹੈ ਇਹ ਉਹ ਲੀਵਿੰਗ ਨਹੀਂ ਹੈਗੀ ਹੁਣ ਜਾ ਰਿਹਾ ਸੁਰਿੰਦਰ ਦੋ ਹਫ਼ਤੇ ਵਾਸਤੇ ਵੀਕੇਸ਼ਨ ਤੇ ਵਾਪਸ ਆਉਣਾ ਉਹਨੇ ਕੰਮ ਕਰਨ ਦੇ ਉਹ ਨਹੀਂ ਹੈ ਇੱਕ ਵਾਰ ਗਏ ਤੇ ਗਏ ਯੂ ਡਨ ਯੂ ਫਿਨਿਸ਼ ਯੂ ਇਸ ਦਾ ਚੈਪਟਰ ਇਜ਼ ਕਲੋਜ਼ ਨਿਊ ਚੈਪਟਰ ਇਜ਼ ਗੋਇੰਗ ਟੂ ਸਟਾਰਟ ਨਾਓ ਇਹ ਜਿਹੜਾ ਕੁਐਸਚਨ ਸੀ ਨਹੀਂ ਮੈਂ ਬੇਰਾਗ ਦੇ ਉੱਤੇ ਆਈ ਵਾਂਟਡ ਟੂ ਪੁੱਟ ਪਰਸਪੈਕਟਿਵ ਹਾਂਜੀ ਬੇਰਾਗ ਦਾ ਮਤਲਬ ਜਿਹੜਾ ਮੈਂ ਸਮਝਿਆ ਸੀ ਹਾਂਜੀ ਬੇਰਾਗ ਬਿਨਾ ਰਾਗ ਦੇ ਨਹੀਂ ਨਹੀਂ ਰਾਗ ਦਾ ਕੋਈ ਮਤਲਬ ਨਹੀਂ ਦਾ ਨਹੀਂ ਨਹੀਂ ਰਾਗ ਵੇ ਜਿਸ ਲ ਰਸ ਰਾਗ ਮੈਂ ਤੁਹਾਨੂੰ ਦੱਸਣਾ ਪਿਆ ਜਿੰਨੀ ਮੈਨੂੰ ਮੈਂ ਹਿੰਦੀ ਟੀਚਰ ਨੇ ਪੜ੍ਹਾਇਆ ਸੀ ਇੱਕ ਵਾਰ ਬੈਰਾਗ ਬੈਰਾਗੀ ਉਹਨੂੰ ਕਹਿੰਦੇ ਨੇ ਉਸ ਹਿਸਾਬ ਨਾਲ ਫਰੋਮ ਗੁਰਮੁਖ ਐਸ ਪਾਸੋਂ ਬੈਰਾਗੀ ਜਿਹੜਾ ਬੇਰਾਗ ਹੋ ਜਾਂਦਾ ਰਾਗ ਦੇ ਰਸ ਰਹਿੰਦੇ ਜਦੋਂ ਸੰਸਾਰ ਦੇ ਰਸ ਤੋਂ ਉਹ ਛੁੱਟ ਜਾਂਦਾ ਸਾਰੇ ਰਸਾਂ ਤੋਂ ਛੁੱਟ ਜਾਂਦਾ ਉਹ ਬੈਰਾਗੀ ਹੋ ਜਾਂਦਾ ਹੈ ਫਿਰ ਉਹਦੇ ਬਿਰਹ ਜਾਗਦੀ ਹੈ ਓਕੇ ਸੁੱਚੇ ਪਾਸੇ ਸੋ ਯਾ ਮੇ ਬੀ ਦੈਟ ਇਜ਼ ਅ ਸੇਮ ਥਿੰਗ ਬਟ ਇੱਥੇ ਬੈਰਾਗ ਉਹੀ ਸੇਮ ਬਿਰਹ ਹੈ ਇੱਥੇ ਹਾਂ ਬਿਰਹ ਲੇਕਿਨ ਪ੍ਰਮਾਤਮਾ ਦੇ ਵਿਛੜਨ ਦਾ ਦੁੱਖ ਹੈ ਉਸ ਹਾਂ ਉਹ ਦੁੱਖ ਲੱਗੇ ਉਸ ਕਿਉਂਕਿ ਉਹ ਦੂਜਿਆਂ ਨੂੰ ਛੁੱਟ ਜਾਂਦਾ ਜਿਸ ਤਰ੍ਹਾਂ ਉਹ ਰਾਗ ਵੇ ਪਰ ਇਹ ਬਸ ਇੱਥੇ ਫਰਕ ਹੈ ਹਿੰਦੂਇਜ਼ਮ ਕਲਾਸੀਕਲ ਵਿੱਚ ਤੇ ਸਿੱਖੀਜ਼ਮ ਇੱਥੇ ਇੱਥੇ ਦੂਸਰਿਆਂ ਤੋਂ ਛੁੱਟਦਾ ਨਹੀਂ ਘਰ ਨਹੀਂ ਛੋੜਦਾ ਗੁਰੂ ਕੇ ਸਿੱਖ ਨੂੰ ਗੁਰੂ ਕੇ ਸਿੱਖ ਜਿਸ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਉੱਥੇ ਗਏ ਹਨ ਉਹਨਾਂ ਦੇ ਧੀਆਂ ਪੁੱਤਰ ਆਉਂਦੇ ਨੇ ਉਹਨਾਂ ਨੂੰ ਮਿਲਣ ਵਾਸਤੇ ਪਰ ਉਹਨਾਂ ਨੇ ਘਰ ਨਹੀਂ ਆਪਣਾ ਤਿਆਗਿਆ ਉਹਨਾਂ ਨੇ ਆਪਣਾ ਘਰ ਨਹੀਂ ਤਿਆਗਿਆ ਉੱਥੇ ਸੰਸਾਰ ਤੋਂ ਛੁੱਟਦਾ ਨਹੀਂ ਹੈ ਵੀ ਜੀ ਗੁਰਮੁਖ ਜਿਹੜਾ ਹੈ ਜਿਹੜਾ ਹਾਂ ਸੰਸਾਰ ਤੋਂ ਛੁੱਟਦਾ ਇਨ ਦਾ ਸੈਂਸ ਕਿ ਉਹ ਇਸ ਚੀਜ਼ ਨੂੰ ਜ਼ਿਆਦਾ ਇੰਪੋਰਟੈਂਸ ਆਪਣੀ ਲਾਈਫ ਵਿੱਚ ਦਿੰਦਾ ਹੈ ਦੈਟਸ ਆਲ ਜਿਸ ਤਰ੍ਹਾਂ ਇੱਕ ਸ਼ਬਦ ਅਸੀਂ ਪੜ੍ਹ ਲਿਆ ਨਾ ਜੇ ਰਸ ਬਿਸਰ ਗਏ ਰਸ ਔਰ ਯਾ ਇਸ ਰਸ ਨਾਲ ਜਿਹੜਾ ਪਰਮਾਤਮਾ ਦਾ ਰਸ ਵੇ ਜਾਂ ਸਪਿਰਚੁਅਲ ਰਸ ਵੇ ਜਦੋਂ ਆ ਜਾਂਦਾ ਤੇ ਦੂਜੇ ਰਸ ਜਿਹੜੇ ਨਾ ਭੁੱਲ ਜਾਂਦੇ ਘਟ ਜਾਂਦੇ ਤੇ ਇੱਥੇ ਬੈਰਾਗ ਮੈਂ ਉਸ ਕੰਟੈਕਸਟ ਦੇ ਵਿੱਚ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਜਿਸ ਵੇਲੇ ਸਾਨੂੰ ਸੰਸਾਰ ਦੇ ਰਾਗ ਜਿਹੜੇ ਨੇ ਸਵੀਟ ਨੇ ਨਾ ਮਤਲਬ ਰਾਗ ਦਾ ਮਤਲਬ ਰਾਗਾ ਨਹੀਂ ਹੈ ਸਵਾਦ ਰਸ ਨੇ ਜਦੋਂ ਉਹ ਬੇਰਸ ਹੋ ਜਾਂਦਾ ਸੰਸਾਰ ਤੋਂ ਛੁੱਟਦਾ ਨਹੀਂ ਹੈ ਉਹਨੂੰ ਉਹਦੇ 'ਚ ਮੋਹ ਨਹੀਂ ਰਹਿੰਦਾ ਫਿਰ ਜਿਹੜਾ ਸਭ ਤੋਂ ਵੱਡੀ ਸੁਪਰੀਮ ਹੈ ਉਸ ਪਾਸੇ ਨੂੰ ਜਾਣਾ ਸੌਖਾ ਹੋ ਜਾਂਦਾ ਕਿਉਂਕਿ ਉਸ ਉਹਨਾਂ ਤੋਂ ਛੁੱਟ ਜਾਂਦਾ ਹੈ ਅਤੇ ਫਿਰ ਉਹ ਬੇਰਾਗੀ ਹੋ ਕੇ ਬੇਰਾਗੀ ਉਹਨੂੰ ਉਸ ਸਭ ਪਰਸਪੈਕਟਿਵ ਤੋਂ ਆਇਆ ਕਿ ਜਿਹੜਾ ਬੇਰਾਗੀ ਹੋ ਜਾਂਦਾ ਸੰਸਾਰ ਤੋਂ ਰਹਿੰਦਾ ਉਹਨਾਂ ਵਿੱਚ ਹੀ ਲੇਕਿਨ ਉਹ ਮੋਹ ਛੁੱਟ ਜਾਂਦਾ ਹੈ ਅਤੇ ਫਿਰ ਉਹਨੂੰ ਕਲੀਅਰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਪਰ ਮੋਹ ਵਜੀ ਇੱਥੇ ਲੇਕਿਨ ਫਰਕ ਇਹ ਹੈ ਕਿ ਗੁਰਮਤ ਵਿੱਚ ਮੋਹ ਛੋੜਨ ਦੇ ਉੱਤੇ ਫੋਕਸ ਨਹੀਂ ਹੈ ਬਹੁਤਾ ਪਰਮਾਤਮਾ ਨਾਲ ਮਿਲਣ ਤੇ ਫੋਕਸ ਹੈ ਤੇ ਮੋਹ ਆਪਣੇ ਆਪ ਛੁੱਟਦੇ ਹਨ ਇੱਥੇ ਫੋਕਸ ਹੋਣੀ ਹੈ ਕਿ ਇਹ ਮੈਂ ਛੋੜਾਂਗਾ ਪਹਿਲੇ ਤੇ ਫਿਰ ਇਹ ਮਿਲੇਗਾ ਉਂਝ ਨਹੀਂ ਹੈ ਉਹ ਹੈ ਕਿ ਤੁਸੀਂ ਇਸ ਪਾਸੇ ਫੋਕਸ ਕਰੋਗੇ ਬਹੁਤ ਜ਼ਿਆਦਾ
ਤੇ ਆਪਣੇ ਆਪ ਬਾਕੀ ਚੀਜ਼ਾਂ ਜਿਹੜੀਆਂ ਘੱਟ ਜਾਣਗੀਆਂ ਤੁਹਾਡੀਆਂ ਦੈਟਸ ਵਾਟ ਇਟ ਇਜ਼ ਇੱਥੇ ਇਹ ਨਹੀਂ ਹੈ ਕਿ ਮੈਂ ਘਟਾਵਾਂਗੇ ਇਹਨਾਂ ਚੀਜ਼ਾਂ ਨੂੰ ਤੇ ਇੱਥੇ ਬੜਾਵਾਂ ਉਹ ਨਹੀਂ ਹੈ ਗੁਰਮਤਿ ਵਿੱਚ ਉਹ ਪ੍ਰਵਾਨ ਨਹੀਂ ਹੋਈ ਗੱਲ ਗੁਰਮਤਿ ਪ੍ਰਵਾਨ ਇਹ ਹੋਏਗੀ ਇੱਥੇ ਫੋਕਸ ਕਰੋ ਬਹੁਤ ਜ਼ਿਆਦਾ ਤੇ ਆਪਣੇ ਆਪ ਤੁਹਾਡਾ ਜਿਹੜਾ ਇੰਟਰਸਟ ਹੈ ਬਟ ਇਹ ਇਸ਼ੂ ਇਹ ਹੈ ਕਿ ਡੈਥ ਤੋਂ ਪਹਿਲੇ ਜੇ ਯਾਦ ਆਇਆ ਵੀ ਹੈ ਰੀਅਲਾਈਜੇਸ਼ਨ ਹੋਈ ਵੀ ਹੈ ਤੇ ਬਹੁਤ ਲੇਟ ਹੋ ਜਾਂਦਾ ਉਸ ਵੇਲੇ ਬਾਰ ਬਾਰ ਗੁਰਬਾਣੀ ਇਸੀ ਗੱਲ ਤੇ ਫੋਕਸ ਕੀਤਾ ਗਿਆ ਹੈ ਐਨੀਬਡੀ ਹੈਜ਼ ਐਨੀ ਕੁਐਸਚਨ ਬਿਫੋਰ ਯੂ ਮੂਵ ਔਨ ਟੂ ਦ ਨੈਕਸਟ ਵਨ ਦੋ ਆਈ ਜਸਟ ਵਾਂਟ ਟੂ ਮੇਕ ਸ਼ੋਰ ਕਿ ਤੁਹਾਡੇ ਮਨ ਵਿੱਚ ਵੀ ਦਰਸ ਪਿਆਸਾ ਹੋਵੇ ਤੁਹਾਡੇ ਮਨ 'ਚ ਪਿਆਸ ਲੱਗੇ ਪ੍ਰਮਾਤਮਾ ਮਿਲਣ ਦੀ ਇੱਕ ਪ੍ਰਭੂ ਮਿਲਣ ਦੀ ਆਸ ਜਾਗੇ ਅੰਦਰ ਹੋਪ ਤੇ ਜਾਗੇ ਕਿ ਮੈਂ ਕਰਨਾ ਹੈ ਕੰਮ ਇਹ ਬੜਾ ਇੰਪੋਰਟੈਂਟ ਹੈ ਮੇਰੇ ਵਾਸਤੇ ਧੀਆਂ ਪੁੱਤਰ ਨੇ ਇੱਥੇ ਰਹਿ ਜਾਣਾ ਹਸਬੈਂਡ ਵਾਈਫ ਨੇ ਇੱਥੇ ਰਹਿ ਜਾਣਾ ਕਿਸੇ ਨੇ ਨਾਲ ਨਹੀਂ ਜਾਣਾ ਔਰ ਮੈਂ ਬਾਰ ਬਾਰ ਇਹ ਗੱਲ ਕਹਿੰਦਾ ਹੁੰਦਾ ਇਹ ਸਾਰੇ ਰਿਸ਼ਤੇ ਜਿਹੜੇ ਤੁਸੀਂ ਜਿਹੜੇ ਦੇਖਦੇ ਪਏ ਹੋ ਇਹ ਸਾਰੇ ਗੁੱਡ ਟਾਈਮ ਵਿੱਚ ਸਾਰੇ ਠੀਕ ਹਨ ਸਾਰਾ ਬੈਡ ਟਾਈਮ ਆਏ ਤੁਹਾਡੇ ਤੇ ਤੁਹਾਡੇ ਨੇੜੇ ਨਹੀਂ ਲੱਗੇ ਕੋਈ ਕਿਸੇ ਨੂੰ ਨੇੜੇ ਨਹੀਂ ਲੱਗਣਾ ਕਿਸੇ ਨੇ ਜਾਣਾ ਨਹੀਂ ਮਹੀਨਾ ਦੋ ਮਹੀਨੇ ਤਿੰਨ ਮਹੀਨੇ ਚਾਰ ਮਹੀਨੇ ਪੰਜ ਮਹੀਨੇ ਜੇ ਮੇਰੀ ਗੱਲ ਤੇ ਹੁਣ ਵੀ ਵਿਸ਼ਵਾਸ ਨਹੀਂ ਹੈ ਤੇ ਨਰਸਿੰਗ ਹੋਮ ਵਿੱਚ ਚਲੇ ਜਾਓ ਦੇਖੋ ਮੈਂ ਮੇਰੇ ਤੋਂ ਨਾ ਮੈਂ ਸਾਲ ਪਹਿਲੇ ਸੰਬੜੀ ਵਾਸ ਹੈਡ ਅ ਨੀ ਆਪਰੇਸ਼ਨ ਐਂਡ ਆਈ ਵੈਂਟ ਟੂ ਸੀ ਤੇ ਉਹ ਤੇ ਮਿਲਿਆ ਦੋ ਮਿੰਟ ਗੱਲ ਕੀਤੀ ਤੇ ਉਹਦੇ ਨਾਲ ਇੱਕ ਉਸੇ ਰੂਮ 'ਚ ਇੱਕ ਹੋਰ ਲੇਡੀ ਸੀ ਸੰਬੜੀ ਟੋਲਡ ਮੀ ਦੈਟ ਸ਼ੀ ਇਜ਼ ਸਟੇਇੰਗ ਦੇਅਰ ਫॉर 28 ਇਅਰਸ ਤੇ ਮੈਂ ਕਾਹ ਕੇ ਨਾ ਘਰ ਵਾਲਾ ਕੋਈ ਦੇਖਣ ਨਹੀਂ ਆ ਪਹਿਲੇ ਆਉਂਦੇ ਸਨ ਅੱਜ ਤੋਂ 25 ਸਾਲ ਪਹਿਲੇ ਕੋਈ ਪੁੱਤਰ ਆ ਗਿਆ ਕੋਈ ਧੀ ਆ ਗਈ ਕੋਈ ਦੇਖਣ ਵਾਸਤੇ ਕੋਈ ਦੂਸਰਾ ਆ ਗਿਆ ਪਰ ਲਾਸਟ 20 ਇਅਰਸ ਤੋਂ ਕੋਈ ਨਹੀਂ ਆਇਆ ਦੇਖਣ ਵਾਸਤੇ ਪਤਾ ਹੀ ਨਹੀਂ ਕਿੱਥੇ ਇਹ ਜਿਹੜੇ ਇਹ ਝੂਠੇ ਜਿਹੜੇ ਤੁਸੀਂ ਇਹ ਜਿਹੜੇ ਬਣਾ ਕੇ ਰੱਖੇ ਹੋਏ ਨਾ ਆਪਣੇ ਇਹ ਮਨ 'ਚ ਇਹ ਕਰ ਜਾਓ ਕਿ ਇਹ ਨਹੀਂ ਹੈ ਕਿ ਇਹ ਮੇਰੇ ਅਸਲੀ ਮਿੱਤਰ ਇਹ ਹੀ ਹਨ ਸਾਰੇ ਅਸਲੀ ਮਿੱਤਰ ਇਹ ਅਸਲੀ ਮਿੱਤਰ ਉਹ ਨਹੀਂ ਜਿਹੜੇ ਤੁਸੀਂ ਸੰਬੰਧ ਬਣ ਮਨ ਮੰਨੇ ਤਾਂ ਨਾ ਬੜਾ ਮੁਸ਼ਕਿਲ ਆ ਆਪਣੇ ਆਪ ਨੂੰ ਸਮਝਾਉਣਾ ਇਸ ਗੱਲ ਨੂੰ ਫੋਕਸ ਕਰਨਾ ਸੋ ਹੁਣ ਇਸ ਕੋਟੀ ਦੇ ਜਗਿਆਸੂ ਨੂੰ ਲਾਸਟ ਟਾਈਮ ਮੈਂ ਕਿਹਾ ਸੀ ਇਸ ਜਿਹੜਾ ਕੋਟੀ ਦਾ ਜਿਹੜਾ ਜਗਿਆਸੂ ਜਿਹੜਾ ਹੈ ਇਸ ਕੋਟੀ ਦਾ ਸਗਲ ਪੁਰਖ ਮੈਂ ਪੁਰਖ ਪ੍ਰਧਾਨ ਜਿਹਨੂੰ ਕਿਹਾ ਹੈ ਸਾਧ ਸੰਗ ਜਾਕਾ ਮਿੱਟੀ ਅਭਿਮਾਨ ਆਪਸ ਕੋ ਜੋ ਜਾਣੇ ਨੀਚੇ ਮੈਂ ਸਾਰੀਆਂ ਗੱਲਾਂ ਕਹੀਆਂ ਸਨ ਸੋ ਜਣੀਏ ਸਭ ਤੇ ਉੱਚਾ ਜਾਕਾ ਮਨ ਹੋਏ ਸਗਲ ਕੀ ਰੀਨਾ ਹਰ ਹਰ ਨਾਮ ਤਿੰਨ ਘੱਟ ਘੱਟ ਚੀਨਾ ਤੇ ਮਨ ਆਪਣੇ ਤੇ ਬੁਰਾ ਮਿਟਾਣਾ ਮੈਨੇ ਆਪਣੇ ਮਨ ਵਿੱਚੋਂ ਕਿਸੇ ਦੂਸਰੇ ਦੀ ਬੁਰਾ ਸੋਚਿਆ ਹੀ ਨਾ ਕਦੀ ਬੰਦਾ ਹੁਣ ਇਹ ਬੜਾ ਮੁਸ਼ਕਿਲ ਹੈ ਕਰਨਾ ਕਰਮ ਨੇ ਘੋੜ ਘਨੋਰੀ ਤਾਂ ਘਨੋਰੀ ਤੁਹਾਡਾ ਗੱਲ ਕਰ ਜਾਏ ਤਾਂ ਵੀ ਤੁਸੀਂ ਬੁਰਾ ਨਾ ਮਨਾਓ ਉਹਦਾ ਮਨ ਅਪਦੇ ਦੇ ਬੁਰਾ ਮਿਟਾਣਾ ਹੈਗੇ ਸਗਲ ਸ੍ਰਿਸ਼ਟ ਸਾਧਨਾ ਤੇ ਸਾਜਨ ਕਹਿੰਦੇ ਨੇ ਸੱਜਣ ਕਹਿੰਦੇ ਨੇ ਮਿੱਤਰ ਨੂੰ ਫਰੈਂਡ ਨੂੰ ਪੇਖੇ ਸਗਲ ਸ੍ਰਿਸ਼ਟ ਸਾਜਨਾ ਸਾਰੀ ਸ੍ਰਿਸ਼ਟੀ ਵਿੱਚ ਸਾਰੇ ਦੋਸਤ ਹੀ ਲੱਗਣ ਨੂੰ ਸਾਰੇ ਆਪਣੇ ਸਾਰੇ ਮਿੱਤਰ ਹੀ ਲੱਗਦੇ ਯੂ ਡੋਨਟ ਸੀ ਐਨੀ ਫੋਰ ਐਟ ਆਲ ਯੂ ਓਨਲੀ ਸੀ ਯੋਰ ਓਨਲੀ ਸੀ ਫਰੈਂਡਸ ਹੁਣ ਕਿਸਾਂ ਹੋਏ ਇਹ ਕੰਮ ਭਾਈ ਕਿ ਨਹੀਂ ਨੇ ਤੇ ਕਰ ਦਿੱਤਾ ਉਹ ਦਿਖਾ ਦਿੱਤਾ ਉਹਨੇ ਕਰਕੇ ਇਹ ਹੋ ਸਕਦਾ ਜੇ ਕੀਤਾ ਜਾਏ ਤੇ ਕੰਪਲੇਂਟ ਤਾਂ ਉਹਨਾਂ ਦੀ ਬੜੀ ਗਈ ਲੋਕਾਂ ਦੇ ਓਬਜੈਕਸ਼ਨ ਤੇ ਉਹਨਾਂ ਨੇ ਬੜੀ ਲਗਾਈ ਉਹਨਾਂ ਨੇ ਲੇਕਿਨ ਉਹਨੇ ਕਰਕੇ ਦਿਖਾਇਆ ਕਿ ਹਾਂਜੀ ਪੇਗੇ ਪੇਖੇ ਸਗਲ ਸ੍ਰਿਸ਼ਟੀ ਹਰ ਸ੍ਰਿਸ਼ਟੀ ਵਿੱਚ ਸਿਰਫ ਸੱਜਣ ਨਜ਼ਰ ਆਉਂਦੇ ਨੇ ਉਸਨੂੰ ਹਰ ਜਗ੍ਹਾ ਸੱਜਣ ਨਜ਼ਰ ਆਉਂਦੇ ਨਹੀਂ ਨਜ਼ਰ ਆਉਂਦਾ ਕੋਈ ਦੁਸ਼ਮਣ ਕੋਈ ਹੋਰ ਪੇਖੇ ਸਗਲ ਸ੍ਰਿਸ਼ਟ ਸਾਜਨਾ ਤੇ ਸੁਖ ਦੁੱਖ ਜਨ ਸਮਦ੍ਰਿਸ਼ਟੇਤਾ ਇਹਦੇ ਵਾਸਤੇ ਫਿਰ ਇਹਨਾਂ ਬੰਦਿਆਂ ਵਾਸਤੇ ਸੁੱਖ ਦੁੱਖ ਇੱਕੋ ਜਿਹੇ ਹੋ ਜਾਂਦੇ ਨੇ ਬਿਕੋਜ਼ ਕਿਉਂ ਬਿਕੋਜ਼ ਫਿਰ ਅੰਦਰੋਂ ਸੇਵਾ ਕਰਨ ਨਾਲ ਗੁਰਬਾਣੀ ਕੀਰਤਨ ਸੁਣਨ ਨਾਲ ਜਿਹੜੇ ਦੁੱਖ ਆਉਂਦੇ ਨੇ ਲਾਈਫ ਵਿੱਚ ਉਹ ਘੱਟ ਮਹਿਸੂਸ ਹੁੰਦੇ ਨੇ ਉਹਨਾਂ ਦੀ ਡੈਪਥ ਨਹੀਂ ਮਹਿਸੂਸ ਨਹੀਂ ਹੁੰਦੀ ਉਹ ਤਰਾਈ ਤਰਾਈ ਨਹੀਂ ਕਰਦੇ ਲੋਕੀ ਉਹ ਸਹਿ ਜਾਂਦੇ ਗੱਲ ਉਹ ਇੱਕ ਅੰਦਰੋਂ ਉਹਨਾਂ ਦੇ ਧੀਰਜ ਅੰਦਰੋਂ ਜਨਮ ਲੈਂਦਾ ਉਹਨਾਂ ਦੇ ਫਰਗਿਵਨੈਸ ਉਹਨਾਂ ਦੇ ਜਨਮ ਲੈਂਦੀ ਤੇ ਹੁਣ ਆਸਾ ਦਾ ਸ਼ਬਦ ਸਿੱਖਿਆ ਪਿਛਲੇ ਵਰਕਸ਼ਾਪ ਵਿੱਚ ਗੁਰੂ ਨਾਨਕ ਜੀ ਮਹਾਰਾਜ ਦਾ ਲਾਲ ਜੀ ਬਹੁ ਗੁਣ ਕਾਮਣ ਮੋਹਨ ਉਸ ਸ਼ਬਦ ਵਿੱਚ ਕਾਮਣ ਕਹਿੰਦੇ ਹਨ ਇਸਤਰੀ ਨੂੰ ਜੀਵ ਇਸਤਰੀ ਬਾਰੇ ਗੱਲ ਆ ਰਹੀ ਹੈ ਤੇ ਕਹਿੰਦੇ ਨੇ ਮੈਂ ਕਾਮਣ ਇਸਤਰੀ ਕਹਿੰਦੀ ਹੈ ਪਰਮਾਤਮਾ ਨੂੰ ਕਿ ਮੈਂ ਤੇਰੇ ਗੁਣ ਦੇਖ ਕੇ ਬੜੀ ਮੋਹਿਤ ਹੋਈ ਹਾਂ ਬੜੀ ਆਈ ਐਮ ਸੋ ਅਟ੍ਰੈਕਟਿਡ ਟੂ ਯੂ ਬਿਕੋਜ਼ ਯੂ ਹੈਵ ਦੀਸ ਕੁਆਲਿਟੀਜ਼ ਤੇ ਮੈਂ ਤੈਨੂੰ ਕਿਸ ਤਰ੍ਹਾਂ ਹਾਊ ਡੂ ਆਈ ਮੇਕ ਯੂ ਫੀਲ ਅਟ੍ਰੈਕਟਿਡ ਟੂਵਰਡਸ ਮੀ ਮੈਂ ਤੇਰੇ ਤੂੰ ਮੇਰੇ ਨਾਲ ਕੀ ਨਿਭਾਉਣਾ ਚਾਹੀਏ ਮੈਂ ਤੇਰਾ ਤੇਰੀ ਮੇਰੀ ਕੀ ਨਿਭਾਉਣਾ ਹੈ ਤੇ ਗੁਰਨਾਨ ਜੀ ਨੇ ਵੀ ਚਾਰ ਪੰਜ ਗੁਣ ਬਿਆਨ ਕੀਤੇ ਮੈਂ ਸਾਰਾ ਸ਼ਬਦ ਤੇ ਮੇਰੇ ਸਾਹਮਣੇ ਨਹੀਂ ਹੈ ਇਸ ਵੇਲੇ ਤੇ ਪਹਿਲੇ ਰੱਖੀ ਨੇ ਸ਼ਰਤ ਕਿ ਤੂੰ ਨਾ ਫਰਗਿਵਨੈਸ ਵਾਲਾ ਖਿਮਾ ਦਾ ਸਿੰਗਾਰ ਕਰਕੇ ਆਉਂਦੇ ਸੀ ਸਿੰਗਾਰ ਕਰ ਮਤਲਬ ਸੋਹਣੀ ਬਣ ਸਕੇ ਖਿਮਾ ਦਾ ਸਿੰਗਾਰ ਕਰ ਖਿਮਾ ਸਿੰਗਾਰ ਸ਼ਬਦ ਹੈ ਕਿ
ਮਨ ਮੋਤੀ ਜੇ ਗਹਿਣਾ ਹੋਵੇ ਪੌਣ ਹੋਵੇ ਸੁਤਦਾਰੀ ਖਿਮਾ ਸਿੰਗਾਰ ਕਾਮਨ ਤਨ ਪਹਿਰੇ ਰਾਵੇ ਲਾਲ ਪਿਆਰੀ ਜੇ ਖਿਮਾ ਦਾ ਸਿੰਗਾਰ ਕਰਕੇ ਆਏਗੀ ਨਾ ਮੇਰੇ ਸਾਹਮਣੇ ਤੇ ਮੈਨੂੰ ਬੜੀ ਸੋਹਣੀ ਲੱਗੇਗੀ ਤੁਹਾਡਾ ਜਾ ਜਾ ਕੇ ਖਿਮਾ ਦਾ ਸਿੰਗਾਰ ਕਰਕੇ ਆਓ ਆਪਣੇ ਸਰੀਰ ਨੂੰ ਸਿੰਗਾਰਦੀ ਹੈ ਸੋਹਣਾ ਬਣਨ ਵਾਸਤੇ ਜਾਂ ਖਿਮਾ ਦਾ ਫਰਗਿਵਨੈਸ ਆਪਣੇ ਮੂੰਹ ਤੇ ਚਿਹਰੇ ਤੇ ਖਿਮੀ ਸਿੰਗਾਰ ਕਰਕੇ ਲੈ ਕੇ ਆ ਖਿਮਾਵਾਦੀ ਬਣ ਕੇ ਲੈ ਕੇ ਆ ਫਿਰ ਸੋਹਣੀ ਲੱਗੀ ਰਾਵੇ ਲਾਲ ਪਿਆਰੀ ਫਿਰ ਪਿਆਰੀ ਲੱਗਣੀ ਸ਼ੁਰੂ ਹੋਈ ਉਹਨੂੰ ਅੱਛੇ ਲੱਗਦੇ ਫਿਰ ਦੂਸਰੀ ਗੱਲ ਆਈ ਧੀਰਜ ਧਾਮ ਧੀਰਜ ਦਾ ਸਿੰਗਾਰ ਕਰਕੇ ਆ ਜਾ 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 ਕੇ ਧੀਰਜ ਦਾ ਸਿੰਗਾਰ ਪੇਸ਼ੈਂਸ ਲੈ ਕੇ ਆ ਆਪਣੇ ਲਗਾਓ ਸਿੰਗਾਰ ਇਹ ਸਾਰੇ ਗੁਣ ਜਿਹੜੇ ਹੈ ਜਿਹੜੇ ਇਹ ਸਾਰੇ ਗੁਣ ਦਰਸ ਪਿਆਸਾ ਵਿੱਚ ਹਲ ਕਰਦੇ ਨੇ ਸਾਰੇ ਗੁਣ ਵਿਰਾਗ ਉਤਪਤੀ ਵਿੱਚ ਹਲ ਕਰਦੇ ਨੇ ਤੇ ਹੁਣ ਅਰਦਾਸ ਕਰਦੇ ਹਨ ਹੇ ਪ੍ਰਮਾਤਮਾ ਤੁਸੀਂ ਹੀ ਇਹਨਾਂ ਨੂੰ ਇਹ ਦਰਸ ਪਿਆਸੇ ਦਾ ਗੁਣ ਦੇ ਸਕਦੇ ਹੋ ਤੁਸੀਂ ਇਹਨਾਂ ਨੂੰ ਇਸ ਪਾਸੇ ਪਹੁੰਚਾ ਸਕਦੇ ਹੋ ਤੁਸੀਂ ਕਰਨ ਕਰਾਉਣ ਵਾਲੇ ਹੋ ਅਸੀਂ ਕਰਨ ਕਰਾਉਣ ਵਾਲੇ ਨਹੀਂ ਹੋ ਪੂਰੇ ਸ਼ਬਦ ਵਿੱਚ ਅਸ਼ਪਦੀ ਪਦਾ ਨੰਬਰ 7 ਸਾਰੇ ਪਦੇ ਵਿੱਚ ਅਰਦਾਸ ਕੀਤੀ ਹੈ हे परमात्मा निर्धन को धन तेरा नाम निर्धन जिसे को धन ना हो भाव गरीब हो इंटेलेक्चुअली भी ते इकोनॉमिकली भी स्पिरिचुअली भी गरीब हो निर्धन को धन तेरा नाम तेरा प्यार ही तेरा प्रेम भक्ति होना वास्ते असली धन है वो धन इकट्ठा कर दे निर्धन को धन तेरो नाम मिथावे को ਜਿਹਦੇ ਕੋਈ ਜਗ੍ਹਾ ਨਹੀਂ ਜਿਹਦੀ ਉਹਦੇ ਵਾਸਤੇ ਤੂੰ ਤੇਰਾ ਪਿਆਰ ਉਹਨਾਂ ਵਾਸਤੇ ਸਭ ਤੋਂ ਵੱਡਾ ਤੂੰ ਨਿਥਾਵਾਂ ਦਾ ਥਾਂ ਹੈ ਤੂੰ ਨਿਰਧਨ ਦਾ ਦਿਨ ਪਤਾ ਕਰਨ ਵਾਲਾ ਹੈ ਨਿਮਾਣੇ ਕੋ ਰੱਬ ਤੇਰੋ ਮਾਂ ਜਿਹੜਾ ਨਿਮਾਣੇ ਹਨ ਜਿਹਨਾਂ ਕੋਲ ਕੁਛ ਨਹੀਂ ਹੈ ਉਹ ਜਿਹੜੀ ਬੜੀ ਹਿਊਮਿਲਿਟੀ ਚ ਨਿਮਾਣੇ ਮਤਲਬ ਜਿਹੜੇ ਇੱਥੇ ਨਿਮਾਣੇ ਵਰਡ ਆਇਆ ਹੈ ਜਿਹੜੀ ਜਿਹਨਾਂ ਕੋਲ ਵਾਕਈ ਕੁਛ ਨਾ ਹੋਵੇ ਜਿਹਨਾਂ ਕੋਲ ਮਾਨ ਨਾ ਹੋਵੇ ਜਿਹਨਾਂ ਕੋਲ ਦੇਖੋ ਨਾ ਇੱਕ ਤੇ ਦੋ ਤਰ੍ਹਾਂ ਦੇ ਲੋਕ ਹਿਊਮਿਲਿਟੀ ਵਾਲੇ ਹੁੰਦੇ ਨੇ ਰਾਈਟ ਇੱਕ ਹਿਊਮਿਲਿਟੀ ਵਾਲੇ ਹੁੰਦੇ ਨੇ ਲੋਕ ਦੇ ਹੈਵ ਟੂ ਬੀ ਹੰਬਲ ਦੇ ਡੋਨਟ ਹੈਵ ਅ ਚੋਇਸ ਕਿ ਦੇ ਡੋਨਟ ਹੈਵ ਮਚ ਇਫ ਯੂ ਆਰ ਪੂਅਰ ਐਂਡ ਲਿਵਿੰਗ ਬਿਲੋ ਦ ਪਾਵਰਟੀ ਲਾਈਨ ਦੈਨ ਯੂ ਡੋਨਟ ਹੈਵ ਅ ਚੋਇਸ ਬਟ ਟੂ ਬੀ ਹੰਬਲ ਯੂ ਹੈਵ ਟੂ ਬੀ ਹੰਬਲ ਐਂਡ ਵਾਟ ਇਫ ਯੂ ਆਰ ਸੁਪਰ ਟੂਪਰ ਰਿਚ ਦੋ ਐਂਡ ਸਟਿਲ ਬੀ ਹੰਬਲ ਦੈਟਸ ਵਾਟ ਕਾਉਂਟਸ ਵੈਨ ਯੂ ਆਰ ਪਾਵਰਫੁਲ ਐਂਡ ਸਟਿਲ ਬੀ ਹੰਬਲ ਯੂ ਨੋ ਨਿਮਾਣੇ ਕੋ ਪ੍ਰਭ ਤੇਰੋ ਮਾਨ ਸਗਲ ਕਟਾ ਕੋ ਇਹ ਸਾਰਿਆਂ ਨੂੰ ਦਾਨ ਦੇ ਦਿਓ ਪਰਮਾਤਮਾ ਸਗਲ ਕਟਾ ਹਰ ਇੱਕ ਦੇ ਹਿਰਦੇ ਵਿੱਚ ਦਾਨ ਦੇ ਦਿਓ ਤੁਸੀਂ ਅਰਦਾਸ ਕਰਦੇ ਹਨ ਗੁਰੂ ਨੇ ਮਾਰਜ ਅਰਦਾਸ ਸਾਡੇ ਵਾਸਤੇ ਅਰਦਾਸ ਕਰਦੇ ਹਨ ਸਭ ਵਾਸਤੇ ਕਿ ਸਾਰਿਆਂ ਨੂੰ ਨਿਰਧਨ ਕੋ ਧਨ ਤੇਰੋ ਨਾਂ ਵਾਲੀ ਅਵਸਥਾ ਦੇ ਦਿਓ ਸਾਰਿਆਂ ਨੂੰ ਨਿਥਾਵੇਂ ਕੋ ਨਾਂ ਤੇਰਾ ਥਾਂ ਵਾਲੀ ਅਵਸਥਾ ਦੇ ਦਿਓ ਸਾਰਿਆਂ ਨੂੰ ਨਿਮਾਣੇ ਕੋ ਪ੍ਰਭ ਤੇਰੋ ਮਾਨ ਵਾਲੀ ਅਵਸਥਾ ਦੇ ਦਿਓ ਸਗਲ ਕਟਾ ਕੋ ਦੇਵੋ ਦਾਨ ਇਹ ਦਾਨ ਸਭ ਨੂੰ ਦੇ ਦਿਓ ਤੁਸੀਂ ਦਾਨ ਹੈ ਲੇਕਿਨ ਡਿਜ਼ਰਵਿੰਗ ਸਿਰਫ ਦਾਨ ਕਰਨ ਕਰਾਵਨ ਹਾਰ ਸੁਆਮ ਜਿਸ ਵਿੱਚ ਪੇਇੰਗ ਅਟੈਂਸ਼ਨ ਕਰਨ ਕਰਾਵਨ ਹਾਰ ਸੁਆਮ ਕਰਨ ਕਰਾਵਨ ਵਾਲੇ ਤੁਸੀਂ ਹੋ ਮੈਂ ਨਹੀਂ ਯੂ ਆਰ ਦਾ ਵਨ ਹੂ ਇਜ਼ ਗੋਇੰਗ ਟੂ ਡੂ ਕਰਨੇ ਵਾਲੇ ਤੇ ਕਰਾਉਣ ਵਾਲੇ ਵੀ ਤੁਸੀਂ ਹੋ ਹੋਰ ਕੋਈ ਨਹੀਂ ਸਗਲ ਘਟਾ ਕੇ ਅੰਤਰ ਜਾਮੀ ਸਾਰਿਆਂ ਦੀ ਅੰਦਰਲੀਆਂ ਜਣਾ ਜਾਣਨ ਵਾਲੇ ਹੋ ਝੂਠੇ ਨੂੰ ਪਤਾ ਕਿਹੜਾ ਝੂਠਾ ਹੈ ਮਕਾਰ ਪਤਾ ਤੁਸੀਂ ਕਿਹੜਾ ਕਿਹੜਾ ਮਨੂ ਕਹਿ ਰਹੇ ਤੇ ਕਿਹੜਾ ਬਾਹਰੋਂ ਕਹਿ ਰਿਹਾ ਤੂੰ ਸਭ ਸਭੀਆਂ ਜਾਣਦੇ ਹੋ ਤੇ ਆਪਣੀ ਗਤ ਵਿੱਚ ਤੁਹਾਨੂੰ ਕੌਣ ਜਾਣ ਸਕਦਾ ਆਪਣੀ ਗਤ ਵਿੱਚ ਜਾਣੋ ਆਪ ਤੁਸੀਂ ਆਪਣੀ ਗਤ ਵਿੱਚ ਆਪ ਜਾਣਦੇ ਹੋ ਕੋਈ ਨਹੀਂ ਤੁਹਾਡੀ ਅਵਸਥਾ ਕੋਈ ਨਹੀਂ ਬਿਆਨ ਕਰ ਸਕਦਾ ਆਪਣ ਸੰਗ ਆਪ ਉੱਪਰ ਬਣਾਉਂਦੇ ਹੁਣ ਇਸ ਲਾਈਨ ਦਾ ਮੈਂ ਕੀ ਮਤਲਬ ਸਮਝਾਵਾਂ ਲੇਕਿਨ ਸਮਝਿਆ ਕੌਣ ਸਮਝਾਵੇ ਇਸ ਲਾਈਨ ਆਪਣ ਸੰਗ ਆਪ ਉੱਪਰ ਬਣਾਉਂਦੇ ਆਪਣੇ ਨਾਲ ਤੂੰ ਆਪ ਹੀ ਪਿਆਰ ਕਰ ਰਹੇ ਤੇਰੇ ਭਗਤ ਤੂੰ ਹੀ ਹੈ ਤੂੰ ਹੀ ਭਗਤਾਂ ਵਿੱਚ ਹੈ ਤੇਰੇ ਤੇ ਭਗਤਾਂ 'ਚ ਕੋਈ ਫਰਕ ਨਹੀਂ ਹੈ ਪਰ ਉਹ ਤੈਨੂੰ ਜਦੋਂ ਪਿਆਰ ਕਰਦੇ ਹਨ ਉਹ ਤੈਨੂੰ ਪਿਆਰ ਨਹੀਂ ਕਰਦੇ ਤੂੰ ਆਪਣੇ ਆਪ ਨਾਲ ਆਪਣੇ ਨਾਲ ਵੀ ਪਿਆਰ ਕਰਦੇ ਆਪਣ ਸੰਗ ਆਪ ਤੂੰ ਹੀ ਬੈਠਾ ਤੂੰ ਹੀ ਸੁਣਦਾ ਪਿਆ ਹੁਣ ਵੀ ਕਲਾਸ ਵਿੱਚ ਤੂੰ ਹੀ ਬੋਲ ਰਿਹਾ ਤੂੰ ਹੀ ਸੁਣ ਰਿਹਾ ਤੂੰ ਹੀ ਹੈ ਹਰ ਜਗ੍ਹਾ ਇੱਕ ਮਿੰਟ ਇੱਥੇ ਜਦੋਂ ਉਹ ਅਵਸਥਾ ਜਦੋਂ ਸਿੱਖ ਜਦੋਂ ਉਸ ਜਿਗਿਆਸੀ ਨੂੰ ਇਹ ਅਵਸਥਾ ਪ੍ਰਾਪਤ ਹੁੰਦੀ ਹੈ ਜਦੋਂ ਇਹ ਵਨਨੈਸ ਵਾਲੀ ਵਰਨਾਸਰੀ ਅਵਸਥਾ ਵਿੱਚ ਵਿਰਾਗ ਪੈਦਾ ਹੋ ਜਾਂਦਾ ਫਿਰ ਫਰਕ ਹੋ ਜਾਂਦਾ ਫਿਰ ਵਿਰਾਗ ਕੇ ਵਿਰਾਗ ਫਿਰ ਤੇਜ਼ ਹੋ ਜਾਂਦਾ ਉੱਥੇ ਬੜਾ ਆਪਣ ਸੰਗ ਆਪ ਪ੍ਰਭ ਰਾਤੀ ਰਾਤੀ ਮਨ ਰਥ ਜਾਣਾ ਪਿਆਰ ਹੋ ਜਾਣਾ ਆਪਣੇ ਆਪ ਨਾਲ ਆਪ ਪਿਆਰ ਕਰਦਾ ਤੂੰ ਕਿਉਂ ਕਿਉਂਕਿ ਹਰ ਵਿੱਚ ਤੂੰ ਹੈ ਤੂੰ ਹੀ ਹੈ ਜਾਣਨ ਵਾਲਾ ਤੂੰ ਹੀ ਹੈ ਸੁਣਨ ਵਾਲਾ ਤੂੰ ਹੀ ਹੈ ਗਾਉਣ ਵਾਲਾ
तू ही है रस देन वाला, तू ही है रस सुनन वाला, तू ही है वैराग देन वाला, तू ही वैराग है। ये अवस्था भी सीख लो, एक कुछ कोटी दे जिज्ञासु नु एक गल दी इस गल दी प्राप्ति हो जांदी है। आपन संग आप प्रभु राते ते तुमरी उस्तत तुम ते होई, तेरी उस्तति कौन कर सकता, तेनु वड्डा वड्डा किन्नी वारी कह सकता मैं, कितना को वड्डा है मैनू की पता किन्ना वड्डा, मैनू नहीं, मैनू इस गल दी कोई फिक्र नहीं तू किन्ना वड्डा है। तुमरी उस्तत तुम ते होए नानक अवर नाम पुछासी, ए दूसरा कौन जान सकता है इस गल, हे परमात्मा इथे अरदास करदे हन तुहाडे मारे, हे परमात्मा ए इन्हां जीवां नूं ए दान दे दिओ तुसी है, ताकि उन्हां दे मन विच दस पैसा दी अवस्था प्राप्त हो जाए। हर एक सिख नूं, हर एक सुखमनी पढ़न वाले नूं ए दान बख्श दो, ए दान दिओ तुसी कि उन्हूं ए अवस्था प्राप्त होवे दस पैसा वाले, साढ़े तुहाडे गुण निष्काम भक्ति वाली भगत है उन्हों को ओ दान दी अवस्था उहदे मन विच प्यार प्यार करो। ते अगले अष्टपदी विच चार चीजां आईयां जिहड़ियां साडे वास्ते जिहड़ियां सब तों इंपोर्टेंट है, उन्हां चार चीजां दी अपनी इंटरप्रिटेशन उन्होंने दिखी है सगल धर्म में श्रेष्ठ धर्म में। ते क्यों? क्योंकि ये चारों चीजां लाइफ विच इंपोर्टेंट है, मतलब धर्म इंपोर्टेंट है, राइटियसनेस है धर्म, रिलीजन भी धर्म है। ਨਹੀਂ ਕਹਿੰਦੇ ਜੀ ਸਾਡਾ ਧਰਮ ਵੱਡਾ ਹੈ, ਕਿਹੜਾ ਧਰਮ ਵੱਡਾ ਹੈ ਜੀ, ਸਿੱਖ ਕੋਈ ਕਹਿੰਦਾ ਮਤਲਬ ਮੁਸਲਮਾਨ ਕਹਿੰਦਾ ਅਸੀਂ ਬੈਸਟ ਹਾਂ, ਜੂਇਸ਼ ਕਹਿੰਦੇ ਸਾਡੇ ਵਰਗਾ ਕੋਈ ਨਹੀਂ ਹੋਰ, ਕ੍ਰਿਸਚਨ ਕਹਿੰਦੇ ਸਾਡੇ ਵਰਗਾ ਕੋਈ ਨਹੀਂ ਹੋਰ, ਸਾਰੇ ਧਰਮ ਸਾਰੇ ਜਿਹੜੇ ਹੈ ਇੱਕ ਧਰਮ ਰਿਲੀਜਨ ਵਾਸਤੇ ਵੀ ਆਇਆ, ਇੱਕ ਧਰਮ ਆਇਆ ਹੈ ਜਿਹੜੀ ਰਾਈਟੀਅਸਨੈਸ ਵਾਸਤੇ ਆਇਆ ਧਰਮ, ਦੋਨਾਂ 'ਚ ਕਿਸੇ ਮਤਲਬ ਵਿੱਚ ਲਾ ਲਓ ਗੋਇੰਦੇ ਮਹਾਰਾਜ ਆਪਣੀ ਇੰਟਰਪ੍ਰੀਟੇਸ਼ਨ ਦਿੰਦੇ ਹਨ। ਇੱਥੇ ਇੱਕ ਵਾਰੀ ਵੀ ਨਹੀਂ ਆਇਆ ਇੱਥੇ ਕਿ ਸਭ ਤੋਂ ਵੱਡਾ ਧਰਮ ਗੁਰਨਾਨਕ ਹੈ, ਲਿਖਣ ਦੇ ਨਾਲ ਸਗਲ ਧਰਮ ਵਿੱਚ ਸ੍ਰੇਸ਼ਟ ਧਰਮ ਧਰਮ ਉਹ ਜਿਹੜਾ ਗੁਰੂ ਨਾਨਕ ਦਾ ਧਰਮ ਹੈਗਾ ਉਹ ਸਭ ਤੋਂ ਵੱਡਾ ਧਰਮ ਹੈ, ਲਿਖਣ ਦੇ ਨਾਲ ਨਹੀਂ ਲਿਖਿਆ ਹੋਊ, ਮਨ ਦੀ ਅਵਸਥਾ ਹੋਰ ਹੈ, ਉੱਚ ਕੋਟੀ ਇਹ ਅਲੱਗ ਅਵਸਥਾ ਹੈ, ਬਿਲਕੁਲ ਕਿਸੇ ਕਿਸੇ ਚੀਜ਼ ਨਾਲ ਮਿਲਦੇ ਜੁਲਦੇ ਨਹੀਂ। ਸਰ ਕਿੰਨੀਆਂ ਚੀਜ਼ਾਂ ਆਈਆਂ, ਪਹਿਲੇ ਧਰਮ ਦੀ ਗੱਲ ਆਈ ਹੈ, ਰਾਈਟ ਦਮ ਆਲ ਕਲੈਰਿਟੀ ਹੋ ਜਾਏਗੀ ਲਿਖਣ ਨਾਲ। ਫਿਰ ਵੀ ਜੀ ਕਿਹਦੀ ਆਈ ਗੱਲ, ਉਸ ਤੋਂ ਬਾਅਦ ਸਗਲ ਧਰਮ ਹੈ, ਉਸ ਤੋਂ ਬਾਅਦ ਧਰਮ ਤੋਂ ਬਾਅਦ ਕਿਹਦੀ ਗੱਲ ਆਈ ਹੈ, ਕਿਰਿਆ ਦੀ, ਸਗੋਂ ਕਿਰਿਆ ਨਾਲ ਉੱਤਮ ਕਿਰਿਆ, ਕਿਰਿਆ ਦੀ ਗੱਲ, ਪਹਿਲੇ ਧਰਮ ਦੀ ਗੱਲ ਆਈ ਹੈ, ਫਿਰ ਕਿਰਿਆ ਦੀ ਗੱਲ ਆਈ ਹੈ, ਫਿਰ ਆਈ ਹੈ ਉੱਦਮ ਮੈਂ, ਸਗਲ ਉੱਦਮ ਮੈਂ ਉੱਦਮ ਐਫਰਟ ਨਾਲ ਇੰਗਲਿਸ਼ ਲਿਖ ਦਿਆ ਮੈਂ, ਉੱਦਮ ਕਰਨਾ, ਕਿਰਿਆ ਐਕਸ਼ਨ ਹੈ, ਕਮ ਟੂ ਡੂ ਸਮਥਿੰਗ, ਐਕਸ਼ਨ ਕਰ ਲਓ, ਤੇ ਧਰਮ ਰਾਈਟਨੈਸ ਬਾਈਬਲ ਸਭ ਤੋਂ ਵੱਡੀ ਹੈ, ਕੋਈ ਕਹਿੰਦਾ ਟੋਰਾ ਸਭ ਤੋਂ ਵੱਡਾ ਹੈ, ਕੋਈ ਕਹਿੰਦਾ ਕੁਰਾਨ ਸਭ ਤੋਂ ਵੱਡੀ ਹੈ, ਕੋਈ ਕਹਿੰਦਾ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਰਗੀ ਕੋਈ ਬਾਣੀ ਨਹੀਂ, ਇੱਥੇ ਲਿਖ ਦਿੰਦੇ ਇਹ ਸਗਲ ਬਾਣੀ ਮੈਂ ਉੱਤਮ ਬਾਣੀ ਹੋਈ ਹੈ ਜੇ ਗੁਰੂ ਨਾਨਕ ਦੇਖੀ, ਬਸ ਇੱਥੇ ਉਹ ਵਰਡ ਨਹੀਂ ਆਇਆ, ਇੱਥੇ ਫਰਕ ਹੈ ਬਹੁਤ ਵੱਡਾ। ਇਹ ਕਰਕੇ ਦਿਖਾਇਆ ਉਹਨਾਂ ਨੇ ਆਪਣਾ, ਕਿਸੇ ਦੇ ਮਨ ਚ ਉਹ ਜੀ ਗੱਲ ਨਹੀਂ, ਕਦੀ ਨੀ ਕਿਹਾ ਸਭ ਤੋਂ ਬੈਟਰ ਹੈਗਾ ਉਹ ਮਾੜੇ ਨੇ ਕੋਈ ਨਾ, ਬਿਲਕੁਲ ਕੋਈ ਜੀ ਗੱਲ ਹੀ ਨਹੀਂ। ਸਗਲ ਬਾਣੀ ਤੇ ਲਾਸਟ ਆਈ ਹੈ ਜਗ੍ਹਾ ਫਿਜ਼ੀਕਲ ਪਲੇਸ, ਔਰ ਫਿਜ਼ੀਕਲ ਵੀ ਐਂਡ ਇੰਟਰਨਲ ਵੀ। ਸਮ ਪੀਪਲ ਸੇ ਕਿ ਬਨਾਰਸ ਸਭ ਤੋਂ ਹੋਲੀ ਹੈ, ਅੰਮ੍ਰਿਤਸਰ ਸਭ ਤੋਂ ਹੋਲੀ ਹੈ, ਮੱਕਾ ਸਭ ਤੋਂ ਹੋਲੀ ਹੈ, ਵੈਟੀਕਨ ਸਭ ਤੋਂ ਹੋਲੀ ਹੈ, ਜਰੂਸਲਮ ਸਭ ਤੋਂ ਹੋਲੀ ਹੈ, ਤੇ ਇਹ ਚਾਰੋਂ ਚੀਜ਼ਾਂ ਦੀ ਇੰਟਰਪ੍ਰੀਟੇਸ਼ਨ ਇਸ ਅਸ਼ਪਦੀ ਵਿੱਚ, ਸਭ ਤੋਂ ਵੱਡਾ ਧਰਮ ਕਿਹੜਾ ਹੈ, ਸਭ ਤੋਂ ਵੱਡੀ ਕਿਰਿਆ ਕਿਹੜੀ ਹੈ, ਸਭ ਤੋਂ ਵੱਡਾ ਉਦਮ ਕਿਹੜਾ ਹੈ, ਸਭ ਤੋਂ ਵੱਡੀ ਬਾਣੀ ਕਿਹੜੀ ਹੈ, ਸਭ ਤੋਂ ਵੱਡਾ ਥੰਮ ਇਸ ਅਸ਼ਪਦੀ ਵਿੱਚ ਇਹ ਕਿਤਨੀ ਸੋਹਣੀ ਤਰ੍ਹਾਂ ਬਿਆਨ ਕੀਤਾ ਨਾ, ਇੱਥੇ ਮੋਤੀ ਪਰੋ ਕੇ ਰੱਖ ਜਿਹੜੇ ਲੋਕ ਜਿਹੜੇ ਹੈ ਪਰਮਾਤਮਾ ਦਾ ਨਾਮ ਜਪਦੇ ਨਹੀਂ, ਕਿਉਂਕਿ ਇਹੋ ਜਿਹੀ ਬਾਣੀ ਲਿਖੋ, ਇਹੋ ਜਿਹੀ ਬਾਣੀ ਦੀ ਰਚਨਾ ਕਰੋ ਜਿਹਦੇ ਪੜ੍ਹਦਿਆਂ ਸਾਰੀ ਧਿਆਨ ਪਰਮਾਤਮਾ ਚਲਾ ਗਿਆ,
ऐसी बाणी दी रचना करो तुसी। सूर्य प्रकाश बड़ी लंबी कथा आती है सुखमनी दी रचना बारे, उत्थे उन्होंने बचन आए उत्थे फिर हाँ लिखा नहीं, फिर यह जी बाणी परमात्मा देगा सानू जिसे पढ़िया सारी परमात्मा चित आ जाए जिन्हें वाकई बाणी यो जी है। सगल धर्म में श्रेष्ठ धर्म, धर्म के दो बारी धर्म आया है, दोनों के धर्म स्पेलिंग डिफरेंट है, पहले धर्म ना दूसरे धर्म नोटिस करो, एक सिंगुलर रूप विच है एक प्लूरल रूप विच है। सगल धर्म सारे धर्म उसे पम्मा बोलता है, मैं श्रेष्ठ धर्म एक धर्म उसके विच औंकण है, वो किसी धर्म की केड़ा धर्म है वो हर को नाम जप ते ओ यो ए है कि परमात्मा दी प्रेमा भक्ति विच जड़ा जुड़दे ओ सब तो उच्चा धर्म है, ते नाल निर्मल कर्म भी करना लिविंग स्टाइल भी बेटर हो गई कम भी ठीक हो गई। कईयां ने निर्मल कर्म लिखा है सब तो वड्डे कर्म होवन परमात्मा दा नाम जपना, कईयां ने लिखा डजंट मैटर हाउ यू टेक, कईयां ने दोनों चीजां लिखी हर को नाम जप मने परमात्मा नाल प्यार कर प्रेमा भक्ति वाला स्वरूप लेके आ, जिस जन को प्रभु बरस प्यासा है वो लिए अवस्था पैदा कर, एक ओ कर ते दूसरी याद रखी अपनी एक्शन नु सुचा रखी, एनी के सोचे कुछ होते करे कुछ हो, ये सब तो बड़ा धर्म है। आगे जाके एक और लाइन आएगी अष्टपदी नंबर 17 के, जब जब सदा सदा दिन रहनी सबते ऊंच निर्मल, ऑथर बड़ा कोट कर दे उस लाइन, सब तो उच्ची कोट सब तो उच्ची अवस्था जी है ना वो है वो एक प्रेमा भक्ति नु अपनी लाइफ ही जगा देनी परमात्मा नाल प्यार करना, उच्च कोटि दा धर्म है बड़ा, उच्च कोटि दी रिलीजन है बड़ी, ते चाहे वो फिर किसी रिलीजन दा भी होवे डजंट मैटर, चाहे वो फिर मियां मीर होवन मुसलमान पांच नमाजी नमाज पढ़ने वाले होवन डजंट मैटर वो है, चाहे वो भगत चाहे देव होवन ब्राह्मण मंजूर है, चाहे वो नामदेव होवन मंजूर है, चाहे कबीर होवन नीची जात तो मंजूर है, चाहे गुरु नानक आप हो मंजूर है, इट डजंट मैटर वेयर यू कम फ्रॉम, इट डजंट मैटर हाउ यू लुक, इट डजंट मैटर विच रिलीजन यू फॉलो, एज लॉन्ग जिन्होंने यह धर्म कमाया जिन्होंने उसका नाम हमेशा ऊंचा रहे, चाहे जो मर्जी हो जेड़े मर्जी रंग तो आए हो, सर्व धर्म में श्रेष्ठ धर्म हर को नाम जब निर्मल करम, लेट गो राइट आई विल वेट अंटिल कंप्लीट, व्होएवर हैज टू लीड विल लीड एंड विल कंटिन्यू। उद्यम एफर्ट खड़े लगा रहे सब तो बेस्ट एफर्ट के लिए जो पहले मैं डिस्कशन कर रहा हूं, सब तो बेस्ट एफर्ट है जो यहां की संगत को ढूंढने एक जड़ा एफर्ट है ना जड़ा सगल उद्यम में उद्यम बोला ये एफर्ट कोई नहीं लगा रहा है बोले कौन नहीं सॉरी पहले क्रिया दी कर आई एम सॉरी सगल क्रिया में उत्तम क्रिया सब तो बड़ा एक्शन केड़ा है सब तो बड़ी क्रिया सब तो बड़ा एक्शन है जुड़िया की संगत की भाल करनी बहुत मुश्किल है बहुत घट बंदे कर सकते लेकिन एफर्ट लगा दे पूरे और देखो ना एफर्ट की गल होती है राइट हूँ कोई एफर्ट है यह कि लेट्स से यू हैव टू डू समथिंग इन योर इट्स सो इंपॉर्टेंट दैट हैज टू गेट डन बाय टुमारो सॉरी आई एम अ यू नो सीपीए मायसेल्फ ऑन अप्रैल 15th इज डॉनिंग ऑन मी और मार्च 15th सो बड़ी देर काम करना पड़ता है बड़ी इट टेक्स लॉन्ग आवर्स नी लेट नाइट यू आर वर्किंग And everybody in the other office is working. क्यों? Because करना चाहिए ना काम हो उस डेट तो पहले पहले हो जाना चाहिए तो you're in big trouble, right? फिर बंदा दिन रात एक करता है ना सवेरे जल्दी उठेगा रात लेट सोएगा whatever it takes it will make it you will make it happen पर वो जी अवस्था जे भक्ता ने मन में सच्ची उस पासे लग जावे तो फिर वो क्यों ना मिले वो मिलेगा ही मिलेगा एक क्रिया जे एक क्रिया इतने स्ट्रॉन्ग क्रिया अगर किसी की हो उस पासे लगन दी क्रिया तो उन्होंने फिर मिले उन्होंने दान मिलना ही मिलना सगल सगल क्रिया में उत्तम क्रिया सात संग दुर्मत मल हिरिया जे सत्संग भी जाएगा तो नेगेटिविटी जाएगी नहीं जाएगा तो नहीं जा सकती सत्संग जा सकती
ਤੇ ਸਗਲ ਉਦਮ ਮੇ ਉਦਮ ਭਲਾ ਹਰ ਕੋ ਨਾਮ ਜਪੋ ਜੀ ਸਦਾ। ਇੱਥੇ ਫਰਕ ਹੈ ਕੀ ਹੈ ਕਿ ਇੱਥੇ ਵਰਡ ਐਫਰਟ ਸਭ ਤੋਂ ਇੰਪੋਰਟੈਂਟ ਐਫਰਟ ਇਹ ਹੈ ਜੀ ਵੈਰਾਗ ਵਾਲੀ ਅਵਸਥਾ ਪੈਦਾ ਕਰੇ ਔਰ ਹਮੇਸ਼ਾ ਪੈਦਾ ਰਹੇ, ਹਮੇਸ਼ਾ ਰਸਤੇ ਵੈਰਾਗ, ਹਮੇਸ਼ਾ ਰਸਤੇ ਸੈਪਰੇਸ਼ਨ। ਹਾਊ ਡੂ ਯੂ ਗੈਟ ਦੇਅਰ? ਯੂ ਟੇਕ ਬੇਬੀ ਸਟੈਪਸ। ਹਾਊ ਡੂ ਯੂ ਟੇਕ ਬੇਬੀ ਸਟੈਪਸ? ਵਟ ਡੂ ਯੂ ਡੂ ਇਨ ਯੂਰ ਡੇਲੀ ਲਾਈਫ? ਡੀਪ ਡਾਊਨ ਜੇ ਸੁਰਿੰਦਰ ਅੰਕਲ ਕਹਿਣ ਜਾਂ ਮੈਂ ਕਹਾਂ ਨੀ ਕਰਨਾ ਹੀ ਕਰਨਾ ਜੀ ਕੰਮ ਹੈ ਅਗਲੇ ਹਫ਼ਤੇ, ਫਿਰ ਉਹ ਵਿਚਾਰੇ ਪ੍ਰੈਕਟਿਸ ਕਰਕੇ ਫਿਰ ਉਹ ਚੋਇਸ ਨਹੀਂ ਹੈ, ਤੁਹਾਨੂੰ ਪਤਾ ਜੀ ਗੱਡੀ ਗੱਲ ਜਾ ਕੇ ਸੰਭੜੀ ਕੋਲ ਗਿਰਮੈਰ ਦਿੰਦੀ। ਪਰ ਆਪ ਹੋਵੇ ਨਾ ਇੰਟਰਸਟ, ਕਿਸੇ ਨੂੰ ਕਹਿਣਾ ਪੈਂਦਾ ਯਾਰ ਪਲੀਜ਼ ਮੇਕ ਸ਼ੋਰ ਯੂ ਟਰਨ ਆਨ ਯੋਰ ਆਈਫੋਨ ਐਂਡ ਚੈੱਕ ਇਟ ਮਿਲੀਅਨ ਟਾਈਮਸ, ਯੂ ਨੋ ਪਲੀਜ਼ ਮੇਕ ਸ਼ੋਰ ਕਿ ਭੁੱਲ ਨਾ ਜਾਣਾ ਆਪਣੇ ਆਈਫੋਨ ਨੂੰ ਬਾਰ ਬਾਰ ਮੈਸੇਜ ਚੈੱਕ ਕਰ ਲੈਣਾ, ਆਪਣੇ ਸਨੈਪਚੈਟ ਕੋਈ ਮੇਰੇ ਜਵਾਬ ਦੇ ਦੇਣਾ, ਫੇਸਬੁੱਕ 'ਤੇ ਜ਼ਰੂਰ ਜਾਣਾ, ਪਲੀਜ਼ ਆਪਣੇ ਆਪ ਨੂੰ ਅਰਦਾਸ ਕਰੇ ਪ੍ਰਮਾਤਮਾ ਕਿ ਭੁੱਲ ਨਾ ਜਾਵਾਂ ਮੈਂ ਜਾਣਾ। ਹੋਇਆ ਕਦੀ ਉਂਝ? ਕਿਸੇ ਨੇ ਕੋਈ ਲਗਾਇਆ ਐਫਰਟ ਕਦੀ? ਕਦੀ ਉਹ ਜੀ ਅਰਦਾਸ ਕੀਤੀ ਕਿਸੇ ਨੇ? ਕਿਉਂ? ਆਪਣਾ ਮਨ ਕਰਦਾ ਕਰਨ ਨੂੰ, ਸਵੇਰੇ ਉੱਠਦਾ ਨਹੀਂ ਕਹਿੰਦੇ ਪਹਿਲੇ ਫੋਨ ਮਿਲੇ ਮੈਂ ਦੇਖਾਂ ਸਹੀ ਯਾਰ ਕੀ ਹੋਇਆ, ਫਿਰ ਬਾਅਦ ਦੇਖਾਂ ਕਿ ਬਾਅਦ ਗੱਲ ਬਣੇਗੀ ਜਿਹੜੀ ਗੱਲ ਬਣੇਗੀ, ਕਿਉਂਕਿ ਮਨ ਜਦੋਂ ਹੈ ਨਾ ਕਰਨ, ਜਿਹੜੀ ਮਨ ਚ ਤੀਬਰ ਇੱਛਾ ਹੋਏ ਕਰਨ ਦੀ ਉਹ ਬੰਦੇ ਨੂੰ ਚੀਜ਼ਾਂ ਹੋਣ। ਕਈ ਸਵੇਰੇ ਉੱਠ ਕੇ ਸਟਾਕ ਮਾਰਕੀਟ ਦੇਖਦੇ ਹਾਂ, ਪਵਿੱਤਰ ਹੈ ਬਸ, ਤੇ ਬਾਕੀ ਜਿਹਨੇ ਰਾਮ ਕ੍ਰਿਸ਼ਨ ਕੁਰਾਨ ਉਹ ਸਾਰੇ ਕੋਈ ਮੈਂ ਨਹੀਂ ਲੱਗੇ ਸਾਡੇ ਸਾਹਮਣੇ, ਉਹ ਨਹੀਂ ਆਏ ਵਰਡ, ਉਹ ਨਹੀਂ ਆਏ ਵਰਡ ਕਿਹੜੇ ਆਏ? ਦੇਖੋ ਸਗਲ ਬਾਣੀ ਮੇ ਅੰਮ੍ਰਿਤ ਬਾਣੀ ਹਰ ਕੋ ਜਸੁਨ ਰਸਨ ਬਖਾਨੀ, ਜਿਹੜੀ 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 ਤੇ ਬਾਣੀ ਉਹ ਹੀ ਹੈ, ਆਵਾਜ਼ ਉਹ ਹੈ ਜਿਹੜੀ ਆਪਣੀ ਮੂੰਹ ਹੋਈ ਹੈ ਸੁਣ ਜਾਂ ਸੁਣੇ ਸੁਣ ਕੇ ਜਾਂ ਵਿਖਾਏ ਜਾਂ ਗੱਲ ਕਰੇ, ਸੁਣ ਕੇ ਤੇ ਮੂੰਹ ਕੱਢੇ ਕੱਢੇ ਗਾਏ ਜਾਂ ਉਸਨੂੰ ਗਾਏ ਤੇ ਜਾਂ ਸੁਣੇ ਹਰੀ ਦਾ ਜਸ, ਤੇ ਜਿਹੜਾ ਜਸ ਬਾਣੀ ਵਿੱਚ ਲਿਖਿਆ ਹੈ ਬਾਣੀ ਵਿੱਚ ਸਾਰਾ ਜਸ ਹੈ, ਤੇ ਜਸ ਗਾਏ ਜਾਂ ਕਿਸੇ ਹੋਰ ਧਰਮ ਦਾ ਹੋਵੇ, ਹੁਣ ਹਿੰਦੂ ਵੀਰ ਹੋਏ ਕੋਈ, ਕਾਫੀ ਹਿੰਦੂ ਫਰੈਂਡਸ ਹਨ ਮੇਰੇ ਵੀ ਸਾਡੇ ਵੀ, ਕਦੋਂ ਕਦੋਂ ਮੈਂ ਪੁੱਛਦਾ ਹੁੰਦਾ ਮੈਂ ਕਿਹਾ ਤੁਸੀਂ ਕਿਤੇ ਗੀਤਾ ਪੜ੍ਹਦੇ ਵੀ ਹੋ? ਕਹਿੰਦੇ ਨਹੀਂ ਜੀ। ਮੈਂ ਕਿਉਂ ਨਹੀਂ ਪੜ੍ਹਦੇ? ਇਤਨਾ ਵੱਡਾ ਭਾਰੀ ਉਪਦੇਸ਼ ਕ੍ਰਿਸ਼ਨ ਜੀ ਦਿੱਤਾ ਉੱਥੇ, is such an important philosophical document in Hinduism, you got to read it, you got to understand what it says, how would you know otherwise, you'll follow the padote oh is same wale the wali te mere kitne Jewish clients and friends bhi hain unko pucha na kadi kadi Torah padhde ho? No. Kadan padhde ho? Kadan jo rabbi jado jande hain jado synagogue vich jado padh denda te bas unna hi padhde ho, us to agge nahi kadi padhya na, main kadi padhne di koshish kiti na, dekhi likhya sanu ਸਗਲ ਬਾਣੀ ਮੇ ਅੰਮ੍ਰਿਤ ਬਾਣੀ, ਅੰਮ੍ਰਿਤ ਬਾਣੀ ਮਤਲਬ ਨਾ ਮਰਨ ਵਾਲੀ ਬਾਣੀ, ਅੰਮ੍ਰਿਤ ਮ੍ਰਿਤ ਜਿਹੜਾ ਮਰ ਜਾਏ, ਅੰਮ੍ਰਿਤ ਜਿਹੜਾ ਨਾ ਮਰੇ, ਹਮੇਸ਼ਾ ਰਹਿਣ ਵਾਲੀ ਬਾਣੀ, ਉਹ ਕੌਣ ਹੈ? ਹਰੀ ਜਸ, ਹਰ ਜਸ। ਐਂਡ ਮੈਂ ਪਹਿਲੇ ਵੀ ਕਲਾਸ ਕਹਿ ਚੁੱਕੀ ਹਾਂ ਕਿ ਗਾਡ ਇਸ ਨਾਟ ਦੈਟ, ਕਿ ਪ੍ਰੇਜ਼ ਤੁਸੀਂ ਕਰਨੀ ਹੈ ਇਸ ਵਾਸਤੇ ਕਿਉਂਕਿ ਉਹ ਪ੍ਰੇਜ਼ ਕਰ ਕਰਕੇ ਉਹ ਪ੍ਰੇਜ਼ ਤੁਹਾਡੇ ਤੇ ਲੱਗ ਜਾਏ, ਉਹ ਗੁਣ ਤੁਹਾਡੇ ਚਾਲ ਜਾਣ, ਉਹਨੂੰ ਪ੍ਰੇਜ਼ ਨਹੀਂ ਚਾਹੀਦੀ, ਉਹਨੂੰ ਪ੍ਰੇਜ਼ ਨਾ ਕਰੋ ਤਾਂ ਕੋਈ ਫਰਕ ਨਹੀਂ ਪੈਂਦਾ, ਵੱਡਾ ਨਾ ਹੋਵੇ ਘਾਟ ਨਾ ਜਾਵੇ, ਨਹੀਂ ਕਿ ਮੈਂ ਪ੍ਰੇਜ਼ ਕਰਨੀ ਹੈ ਤਾਂ ਪ੍ਰੇਜ਼ ਕਰਨ ਨਾਲ ਐਜ਼ ਇਫ ਉਹਦੇ ਤੁਸੀਂ ਪ੍ਰੇਜ਼ ਕਰੋਗੇ ਤੇ ਉਹ ਬਹੁਤ ਇਟ ਵਿਲ ਮੇਕ ਅ ਡਿਫਰੈਂਸ ਟੂ ਦੇ, ਔਰ ਜਾਂ ਨਹੀਂ ਕਰੋਗੇ ਤੇ ਉਹ ਫਿਰ ਚਲਾ ਜਾਏ ਕਿਤੇ, ਉਹ ਉਹਨੂੰ ਕੋਈ ਫਰਕ ਨਹੀਂ ਪੈਂਦਾ ਪ੍ਰੇਜ਼ ਦਾ, ਤੁਹਾਨੂੰ ਫਰਕ ਪੈਣਾ ਲੇਕਿਨ, ਤੇ ਤੁਸੀਂ ਕਹੋਗੇ ਬਾਰ ਬਾਰ ਉਹ ਤੂੰ ਬਖਸ਼ਿੰਦਾ ਤੂੰ ਬਖਸ਼ਿੰਦਾ ਤੂੰ ਬਖਸ਼ਿੰਦਾ ਤੇ ਉਹ ਗੁਰੂ ਤੁਹਾਡੇ ਚਾਹੇਗਾ, ਇਸ ਵਾਸਤੇ ਪ੍ਰੇਜ਼ ਕਰਨੀ ਹੈ। ਔਰ ਟ੍ਰੇਡ ਮੈਨੀਫੈਸਟਸ ਇਨ ਯੂਰਸੈਲਫ, ਸਗਲ ਬਾਣੀ ਮੇ ਅੰਮ੍ਰਿਤ ਬਾਣੀ ਹਰ ਕੋ ਜਸੁਨ ਰਸਨ ਬਖਾਨੀ, ਸਗਲ ਥਾਨ ਤੇ ਉਤਮ ਥਾਨ, ਸਭ ਤੋਂ ਵੱਡਾ ਥਾਨ ਕਿਹੜਾ ਹੈ? ਨਾਨਕ ਜੇ ਘਟ
ਵਸੇ ਹਾਂ ਜਿਹਦੇ ਅੰਦਰ ਪਰਮਾਤਮਾ ਦਾ ਪਿਆਰ ਹੈ ਉਹ ਸਭ ਤੋਂ ਵੱਡਾ ਥਾਂ ਹੈ ਸਭ ਤੋਂ ਵੱਡੀ ਹੈ ਤੇ ਜਿੱਥੇ ਜਿੱਥੇ ਨਹੀਂ ਹੈ ਬੜੇ ਆਥਰ ਕਬੀਰ ਐਂਡ ਫਰੀਦ ਟੂ ਪੀਪਲ ਜਿਹਨੇ ਕਿ ਲਿਹਾਜ਼ ਤੇ ਹੈ ਹੀ ਨਾ ਕਿਸੇ ਗੱਲ ਦਾ ਮਨੇ ਸ਼ੂਗਰ ਕੋਟਿੰਗ ਤੇ ਸਿੱਖੀ ਨੀ ਨਾ ਕਰਨੀ ਵੀ ਸ਼ੂਗਰ ਕੋਟਿੰਗ ਥੋੜੀ ਜਿਹੀ ਕਰ ਦਿਓ ਬਾਣੀ ਚ ਨਾ ਗੁਨਾਹ ਦੇ ਦੀ ਬਾਣੀ ਵਿੱਚ ਸ਼ੂਗਰ ਕੋਟਿੰਗ ਨਹੀਂ ਬੋਲਦੀ ਹੈ ਹੀ ਬਿਲਕੁਲ ਜ਼ੀਰੋ ਜੋ ਹੈ ਗੱਲ ਇਹ ਗੱਲ ਹੈ ਜੋ ਪਸੰਦ ਹੈ ਨਹੀਂ ਪਸੰਦ ਇੱਥੇ ਤੱਕ ਲਿਖ ਦੇਣਾ ਯਾਰ ਕਿ ਜਿਹਦੇ ਅੰਦਰ ਪਰਮਾਤਮਾ ਦਾ ਪਿਆਰ ਨਹੀਂ ਉਹ ਮਸਾਣ ਹੈ ਜਿਸ ਹਿਰਦੇ ਪਰਮਾਤਮਾ ਦਾ ਪਿਆਰ ਨਹੀਂ ਉਹ ਮਸਾਨ ਧਰਤੀ ਮਸਾਨ ਭੂਤ ਵਸਦੇ ਉੱਥੇ ਕਹਿੰਦੀ ਕੋਈ ਗੱਲ ਨੀ ਉਹਦੇ ਮ੍ਰਿਤ ਹੈ ਉਹ ਪਹਿਲੇ ਉਹ ਕਹਿੰਦੇ ਜੰਮਿਆ ਹੀ ਉੱਥੇ ਤੇ ਸਭ ਨੇ ਮਰਿਆ ਹੋਇਆ ਮਹਾਰਾਜ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਬਾਣੀ ਅੱਗੇ ਤੱਕ ਕਿਤੇ ਗਾਇਨ ਕਿ ਕਿਸੇ ਨੇ ਕੁਛ ਪੁੱਛਿਆ ਮਾਵਾ ਇਹ ਮਰ ਕਿਸਾਂ ਸਕਦਾ ਇੱਥੇ ਜਿੰਦਾ ਪਿਆ ਦੇਖੋ ਕਹਿੰਦੇ ਨਹੀਂ ਇਹ ਲਾਸ਼ ਹੈ ਜਿੰਦਾ ਚਲਦੀ ਪੂਰੀ ਇਹ ਆਪਣੇ ਆਪ ਨੂੰ ਸਵਾਰਦਾ ਉਸ ਤਰ੍ਹਾਂ ਜਿਸ ਤਰ੍ਹਾਂ ਲਾਸ਼ ਨੂੰ ਦਫਨਾਉਣ ਤੋਂ ਪਹਿਲੇ ਜਾਂ ਲਾਸ਼ ਨੂੰ ਜਲਾਉਣ ਤੋਂ ਪਹਿਲੇ ਉਹਦਾ ਸ਼ਿੰਗਾਰ ਕਰਦੇ ਨਾ ਮ੍ਰਿਤਕ ਦਾ ਸ਼ਿੰਗਾਰ ਹੈ ਕਿ ਜਿਹਦੇ ਅੰਦਰ ਪਰਮਾਤਮਾ ਦਾ ਪਿਆਰ ਬੜੇ ਸਟਰੋਂਗ ਵਰਡ ਯੂਜ਼ ਕੀਤੇ ਕੋਈ ਸ਼ੂਗਰ ਕੋਟਿੰਗ ਨਹੀਂ ਕੀਤੀ ਫਰੀ ਤਾਂ ਵੈਸੇ ਨਹੀਂ ਕਰਦੇ ਆਪਣੀ ਬਾਣੀ ਚ ਹੈ ਨਹੀਂ ਪਿਆਰ ਨੀ ਕਰਦੇ ਤੁਹਾਡੇ ਮਨ ਸ਼ਮਸ਼ਾਨ ਘਾਟ ਹੈ ਲੜਨ ਝਟਾਈਏ ਬੰਦਾ ਤੁਹਾਡੇ ਪ੍ਰੀਤ ਨਹੀਂ ਭਗਵਾਨ ਤੇ ਕਿਤਨੇ ਉਸ ਤੋਂ ਪਹਿਲੇ ਇਹਨੇ ਲਾਈਨ ਜਿਹੜੀ ਹੈ ਉਹ ਕਿੰਨੀਆਂ ਲਾਈਨਾਂ ਕਿੰਨੀਆਂ ਗੁਣ ਬਣਾਏ ਉੱਥੇ ਮੁੱਖ ਗਿਆਨੀ ਧਨਵੰਤ ਹੈ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਉੱਤੇ ਲਿਖੀਆਂ ਪਹਿਲੇ ਤੇ ਉਹ ਜੇ ਸਾਰੀਆਂ ਚੀਜ਼ਾਂ ਵੀ ਹੋ ਜਾਵਣ ਜੇ ਪਰਮਾਤਮਾ ਦਾ ਪਿਆਰ ਨਹੀਂ ਹੈ ਤੇ ਗਏ ਕੰਮ ਫਿਰ ਤੁਸੀਂ ਇਹਨਾਂ ਨੂੰ ਕਿਸੇ ਕੰਨ ਮਸਾਣ ਕਰਤੀ ਤੁਹਾਡੀ ਸਾਰੀ ਲੇਕਿਨ ਮਹਿਸੂਸ ਹੋਵੇ ਨਾ ਉਸ ਮਸਾਣ ਉਹਨੂੰ ਤਾਂ ਮਸਾਣ ਮਹਿਸੂਸ ਹੈ ਉਹਨੂੰ ਤਾਂ ਸ਼ਮਸ਼ਾਨ ਘਾਟ ਵੀ ਸਵਰ ਨਜ਼ਰ ਆਉਂਦੇ ਉਹਨੂੰ ਉਹ ਸਮਝਦੇ ਇਹੀ ਸੱਚੀ ਸਵਰਗ ਹੈ ਇਹੀ ਸੱਚਾ ਸਵਰਗ ਹੈ ਮੇਰਾ ਹਸਬੈਂਡ ਹੀ ਸੱਚਾ ਸਵਰ ਹੈ ਵਾਈਫ ਹੀ ਸੱਚੀ ਮੇਰੇ ਬੱਚੇ ਹੀ ਹੈ ਇਹੀ ਸਵਰਗ ਹੈ ਇਹੀ ਇਹੀ ਜਿਹੜੇ ਘਰ ਵਾਲੇ ਇਹੀ ਇਹੀ ਰਹਿਣਗੇ ਹਮੇਸ਼ਾ ਮੇਰੇ ਨਾਲ ਟਾਈਮ ਦੂਰ ਨਹੀਂ ਜਦੋਂ ਚਲੇ ਜਾਣੇ ਸਭ ਮੇਰੇ ਤੋਂ ਸੋ ਸੁਖਮਨੀ ਦੀ ਇਸ ਅਸ਼ਪਦੀ ਵਿੱਚ ਕਿੱਥੋਂ ਅਸ਼ਪਦੀ ਵਿੱਚ ਗੱਲ ਸ਼ੁਰੂ ਹੋਈ ਸੀ ਇਹ ਜਾਪ ਦਾ ਅਭਿਆਨ ਤੇ ਖਤਮ ਕਿੱਥੇ ਕੀਤੀ ਨੇ ਗੱਲ ਦੇਖੋ ਕਿੱਥੇ ਐਵੋਲੂਸ਼ਨ ਦੇਖੋ ਥਾਟ ਪ੍ਰੋਸੈਸ ਦੀ ਕਿਤਨਾ ਮੈਚਿਓਰ ਹੈ ਕਿੱਥੋਂ ਗੱਲ ਸ਼ੁਰੂ ਕੀਤੀ ਸੀ ਨੇ ਵੀ ਬਾਕੀ ਜਾਪ ਤਾਪ ਗਿਆਨ ਧਿਆਨ ਇੰਪੋਰਟੈਂਟ ਨਹੀਂ ਹੈ ਪਰਮਾਤਮਾ ਦਾ ਪਿਆਰ ਬੜਾ ਇੰਪੋਰਟੈਂਟ ਹੈ ਬਾਕੀ ਧਰਮਾਂ ਨਾਲ ਕੰਪੇਅਰ ਕਰਦੇ ਹਨ ਇਹਨੂੰ ਯੋਗ ਵੀ ਦੇਖ ਲਓ ਜੀ ਉਹ ਅਸੀਂ ਨਹੀਂ ਮੰਨਦੇ ਉਹ ਜੈਨ ਮਾਰਗ ਅੰਤਮ ਸੰਸਾਧਨ ਕਿਹਾ ਉਹਨਾਂ ਨੇ ਹੈ ਨਾ ਯੋਗ ਦੋੜੇ ਧਰਮ ਕਿਹੜੀਆਂ ਕਿਰਿਆ ਕਰਦੇ ਨੇ ਅਸੀਂ ਨਹੀਂ ਜਿਹੜਾ ਪਰਮਾਤਮਾ ਦਾ ਪਿਆਰ ਸਭ ਤੋਂ ਵੱਡਾ ਹੈ ਉੱਥੋਂ ਇਨਵੋਲਵ ਹੋ ਕੇ ਥਾਟ ਪ੍ਰੋਸੈਸ ਇੱਥੇ ਤੱਕ ਆ ਗਈ ਚਾਰ ਪਦਾਰਥ ਵਿੱਚੋਂ ਇਹ ਵੀ ਦੱਸ ਦਿੱਤਾ ਦੇਖ ਇਹ ਪਰਮਾਤਮਾ ਨਾਲ ਪਿਆਰ ਕਰਦੇ ਹਨ ਕਿਸੇ ਰੀਜ਼ਨ ਪਿੱਛੇ ਇਹ ਵੀ ਮੈਨੂੰ ਮਨਜ਼ੂਰ ਹੈ ਉਹਨਾਂ ਦਾ ਵੀ ਰਸਤਾ ਦੱਸ ਦੇ ਦੇਖੋ ਆਪਣਾ ਦੁੱਖ ਮਿਟਾਵੇ ਉਸ ਤੋਂ ਬਾਅਦ ਕਿਹਾ ਨਹੀਂ ਜਿਹੜੇ ਉੱਚ ਕੋਟੀ ਦੇ ਜਗਿਆਸੂ ਜਿਹੜੇ ਹੈ ਜਿਸ ਜਨ ਕੋ ਪ੍ਰਭ ਦਰਸ ਪਿਆਸਾ ਉਹਦੇ ਤੋਂ ਤੇ ਲਾਲਕ ਬਲ ਬਲ ਜਾਂਦੇ ਬਲ ਬਲ ਜਾਂਦੇ ਫਿਰ ਅਰਦਾਸ ਕੀਤੀ ਉਹਨਾਂ ਵਾਸਤੇ ਉਹਨਾਂ ਦਾ ਸਰੂਪ ਦੱਸਿਆ ਸਗਲ ਪੁਰਖ ਮੈਂ ਪੁਰਖ ਪ੍ਰਧਾਨ ਫਿਰ ਉਹ ਦੱਸ ਕੇ ਅਰਦਾਸ ਕੀਤੀ ਵੀ ਇਹ ਮੈਂ ਅਰਦਾਸ ਕਰਕੇ ਇਹਨਾਂ ਵਾਸਤੇ ਲਿਖਦਾ ਵਾਂ ਕਿ ਇਹਨਾਂ ਨੂੰ ਵੀ ਦਰਸ ਪਿਆਸਾ ਵਾਲੀ ਅਵਸਥਾ ਪ੍ਰਾਪਤ ਹੋਵੇ ਉਹ ਵੀ ਕਰ ਗਏ ਕੋਸ਼ਿਸ਼ ਨਾਲ ਤੇ ਲਾਸਟ ਵਿੱਚ ਜਾ ਕੇ ਗੁਰੂ ਨਾਨਕ ਦੀ ਫਿਲਾਸਫੀ ਵੀ ਦੱਸ ਰਹੀ ਧਰਮ ਉੱਤਮ ਕੌਣ ਹੈ ਕਿਰਿਆ ਕਿਹੜੀ ਉੱਤਮ ਹੈ ਉੱਦਮ ਕਿਹੜਾ ਉੱਤਮ ਹੈ ਬਾਣੀ ਕਿਹੜੀ ਉੱਤਮ ਹੈ ਥਾਂ ਕਿਹੜਾ ਉੱਤਮ ਹੈ ਸਭ ਤੋਂ ਇੰਪੋਰਟੈਂਟ ਚੀਜ਼ਾਂ ਕਿਹੜੀਆਂ ਨੇ ਨਾ ਆਈ ਟੈਲ ਯੂ ਦੋ ਨੋ ਮੈਟਰ ਵਾਟ ਆਈ ਸੇ ਔਰ ਵਾਟ ਦੇ ਹੈਵ ਰਿਟਨ ਅਨਲੈਸ ਦੇਰ ਇਜ਼ ਰੈਪੀਟੀਸ਼ਨ ਆਫ ਦੈਟ ਐਵਰੀ ਸੈਕਿੰਡ ਇਟਸ ਸੋ ਹਾਰਡ ਮੁਸ਼ਕਿਲ ਐਸੀ ਦੁਨੀਆਂ ਦੀ ਖਿੱਚ ਹੈ ਐਸੀ ਇੱਕ ਹੈ ਕਿ ਇੱਥੋਂ ਬਾਹਰ ਨਿਕਲਦੇ ਹੀ ਬੰਦੇ ਦਾ ਦਿਮਾਗ ਬਦਲ ਜਾਂਦਾ ਦਰਵਾਜ਼ੇ ਦਲੀਜ਼ ਪਾਰ ਕੀਤੀ ਇੱਥੋਂ ਹਲੇ ਘਰ ਨਹੀਂ ਪਹੁੰਚਿਆ ਇੱਥੇ ਬਾਹਰ ਨਿਕਲਦੀਆਂ ਹੀ ਮਾਈਂਡ ਵਾਂਡਰਸ ਹੋਵੇ ਤੇ ਸਕਸੈਸਫੁਲ ਪੀਪਲ ਦੀ ਇੱਕ ਹੁੰਦੀ ਹੈ ਮੈਂ ਦੱਸਾਂ ਮੈਂ ਲਾਈਫ ਵਿੱਚ ਬੜੇ ਸਕਸੈਸਫੁਲ ਪੀਪਲ ਦੇਖੇ ਮੋਨਟਰੀ ਐਂਗਲ ਜੋ 30 ਸਾਲਾਂ ਦੀ ਪ੍ਰੈਕਟਿਸ ਹੈ ਯੂ ਨੋ ਉਹਨਾਂ ਦੀ ਇੱਕ ਕਾਮਨ ਚੀਜ਼ ਰਹੀ ਹੈ ਬੜੇ ਕਿ ਉਹ ਬਹੁਤ ਹਾਰਡ ਵਰਕਿੰਗ ਇਨਸਾਨ ਮੈਂ ਦੇਖਿਆ ਕਾਮਨ ਮੈਂ ਦੇਖਿਆ ਥਰੈਡ
of all successful people that I have met in my life, clients included, you know, या गान में चेट थी कि उन्हें बहुत बहुत एफर्ट लगा है उस चीज मैंने अमीर बने हैं लेकिन उन्होंने दिन रात ही किया एफर्ट लगा है कि ये भी तो फिर एफर्ट वाली है ना चीज बड़ी एफर्ट नहीं लगा सकते ना से उन एक घंटा क्लास विच आके इफ समबडी थिंक्स दैट वो पार उतारा हो जाएगा तो क्या होगा जब तक पति नहीं करेगा जब तक मुझे अंदर मनु जाके ही नहीं कीर्तन जे 40 साल की 50 साल की उम्र से मेहनत करके नहीं सीख पाया तो 70 साल की उम्र जाके कीर्तन सीखेगा 80 साल की उम्र जाके कीर्तन सीखेगा सुरी लग रहे होते बेसुरा हो जाना काम सारा किस गल बनेगी सो ये हम तुसी आप ही सोच रहे कि यू नो हाउ डू आई व्हाट डू आई डू दो सुखमनी दी अगली अष्टपदी विच भी अगली अष्टपदी विच ही अरदास रूप विच है उत्थे लेकिन फर्क यह है कि पहले विच अगे मैं चौथी शुरू नहीं कीती हले बट समबडी फ्रॉम द क्लास जड़ी सुखमनी पढ़दे दी तुस दसो तीसरी ते चौथी अष्टपदी थॉट प्रोसेस दी एवोल्यूशन की है तीसरी अष्टपदी विचो नेचुरली प्रोग्रेस हो जांदी है चौथी अष्टपदी दी थॉट प्रोसेस फर्क की है दोनों चौथी विच की मेजर फोकस है हले मैं कोशिश नहीं कीती थोड़ी नहीं नहीं ओ ते गल ठीक है ਮੈਨੂੰ ਕ੍ਰੈਕਸ ਦੱਸੋ ਕਿ ਇਹ ਇੱਥੇ ਫੋਕਸ ਕਿਸ ਚੀਜ਼ ਤੇ ਸੀ ਇੱਥੇ ਫੋਕਸ ਸੀ ਸਾਰਿਆਂ ਧਰਮਾਂ ਨੂੰ ਵੱਡਾ ਧਰਮ ਪ੍ਰਮਾਤਮਾ ਦਾ ਪਿਆਰ ਹਾਂਜੀ ਬਾਕੀ ਚੀਜ਼ਾਂ ਜਿਹੜੇ ਲੋਕ ਕਰਦੇ ਉਹਨੂੰ ਇੰਪੋਰਟੈਂਟ ਨਹੀਂ ਉਹ ਕਿਰਿਆ ਕਰਮ ਹੈ ਇਹ ਇੰਪੋਰਟੈਂਟ ਚੀਜ਼ ਹੈ ਹੁਣ ਫੋਕਸ ਆ ਜਾਏਗਾ ਵੀ ਦੇਖ ਆਸ ਪਾਸ ਕਿੰਨਾ ਕੁਝ ਦਿੱਤਾ ਹੋਏਗਾ ਜੇ ਉਸ ਬਾਰੇ ਨਹੀਂ ਪ੍ਰਮਾਤਮਾ ਨੂੰ ਯਾਦ ਕਰ ਸਕਦਾ ਥੈਂਕ ਯੂ ਨੇਟ ਤੇ ਭੇਜ ਸਕਦੇ ਹਾਂ ਦਿਨ ਹਸਤ ਪਾਪ ਕਰਨ ਨਿਤ ਰਸਨਾ ਤੇ ਆਇਆ ਨਾ ਤੇ ਹੱਥ ਪੈਰ ਤਾਂ ਦਿੱਤੇ ਨਾ ਉਸ ਅੱਖਾਂ ਦਿੱਤੀਆਂ ਨੂੰ ਹੱਥ ਪੈਰ ਚੱਲ ਸੀ ਕਰ ਦਿਮਾਗ ਕੰਮ ਸਾਰਾ ਫੋਕਸ ਹੁਣ ਚਲੇ ਗਏ ਦੇਖ ਤੂੰ ਯਾਰ ਆਸ ਪਾਸ ਦੇਖ ਤੂੰ ਕਿੰਨਾ ਤੂੰ ਕਿੰਨਾ ਕੁ ਇੰਜੋਏ ਕਰਦਾ ਹੈ ਜੇ ਪ੍ਰਸਾਦ ਪੀਵੇ ਸੀਤਲ ਜਲਾ ਉਹ ਵੀ ਅੱਗੇ ਜਾਣ ਦੇ ਹੋਏਗਾ ਜੇ ਪ੍ਰਸਾਦ ਭੋਗੇ ਸਭ ਰਸਾ ਜੇ ਪ੍ਰਸਾਦ ਇੱਥੇ ਗੱਲ ਆਏ ਜੇ ਪ੍ਰਸਾਦ ਦਿਨ ਹਸਤ ਪਾਪ ਕਰਨ ਨਿਤ ਰਸਨਾ ਇੰਨਾ ਕੁਛ ਨਹੀਂ ਦਿੱਤਾ ਹੋਇਆ ਹੈ ਮਾਂ ਪਿਓ ਦਿੱਤੇ ਹੋਏ ਤੈਨੂੰ ਵਾਈਫ ਹਸਬੈਂਡ ਦਿੱਤੇ ਹੋਏ ਬੱਚੇ ਦਿੱਤੇ ਹੋਏ ਬੁੱਢੇ ਹੋਣ ਤੋਂ ਬਾਅਦ ਤੇਰੀ ਜਿਹੜੀ ਕੇਅਰ ਕਰਨਗੇ ਉਹ ਵੀ ਸਮਾਨ ਤੈਨੂੰ ਨਾ ਦਿੱਤਾ ਹੋਇਆ ਮੁੱਖ ਪਿਆਓ ਬੈਠ ਕੋ ਦੇਖ ਵਡਾਏ ਨਿਕਲ ਜਾਂਦੇ ਤੇਰੇ ਮੂੰਹ ਵਿੱਚ ਵਾਲਾ ਪਾਣ ਵਾਲੇ ਦਿੱਤੇ ਹੋਏ ਤੁਸੀਂ ਉਹ ਨਹੀਂ ਭੇਜਦੇ ਨਾ ਉਹਦੇ ਹੀ ਰੂਪ ਹੈ ਸਾਰੇ ਤੈਨੂੰ ਭੇਜੇ ਨੇ ਤੇਰਾ ਕੰਮ ਕਰਾਉਣ ਵਾਸਤੇ ਤੇ ਜਿਹੜੇ ਤੇਰੇ ਕੰਮ ਕਰਾਉਣ ਵਾਸਤੇ ਨਹੀਂ ਭੇਜੇ ਤਾਂ ਉਹਨੂੰ ਕਿਉਂ ਭੁੱਲ ਗਏ ਉਹਨੂੰ ਕਿਉਂ ਨਹੀਂ ਯਾਦ ਕਰਦਾ ਬਾਅਦ ਉਹ ਤੈਨੂੰ ਕਿਉਂ ਨਹੀਂ ਯਾਦ ਆਉਂਦਾ ਤੇ ਨਾ ਯਾਦ ਆਏ ਤੇ ਉਹਦੀ ਤੜਪ ਕਿਉਂ ਨਹੀਂ ਤੈਨੂੰ ਸਤਾਉਂਦੀ ਤਾਂ ਤੇ ਵਾਈ ਇਜ਼ ਦੈਟ ਵਾਈ ਡਸ ਦੈਟ ਬਾਥ ਵਾਈ ਵਾਈ ਤੂੰ ਕਿਉਂ ਭੁੱਲਦਾ ਉਸ ਨੂੰ ਜਿਹੜਾ ਸਭ ਕੁਝ ਦੇਣ ਵਾਲਾ ਹੈ ਜਿਹੜਾ ਸਭ ਕੁਝ ਕਰਨ ਕਰਾਉਣ ਵਾਲਾ ਹੈ ਸੋ ਚੌਥੀ ਅਸ਼ਪਦੀ ਤੇ ਆਈ ਮਾਈਟ ਟੇਕ ਅ ਬ੍ਰੇਕ ਇਨ ਬਿਟਵੀਨ ਬਿਕਾਜ਼ ਆਫ ਦ ਹਿਸਟਰੀ ਦੀ ਡਿਸਕਸ਼ਨ ਵੀ ਕੀਤੀ ਆਈ ਮਾਈਟ ਗੋ ਦ ਫੋਰ ਆਰ ਡਿਸਾਈਡ ਗੋ ਵਟ ਏਵਰ ਕਮਸ ਟੂ ਮਾਈ ਮਾਈਂਡ ਨੈਕਸਟ ਸੰਡੇ ਵੀ ਵਿਲ ਡੂ ਦੈਟ ਬਟ ਚੌਥੀ ਅਸ਼ਪਦੀ ਜੀ ਪੜ੍ਹਨੀ ਸ਼ੁਰੂ ਕਰੋ ਦੇਖੋ ਕਿ ਕਿਸ ਤਰ੍ਹਾਂ ਔਰ ਚੌਥੀ ਅਸ਼ਪਦੀ ਦੀ ਐਂਡ ਵਿੱਚ ਹੀ ਅਰਦਾਸ ਕਰਦੇ ਕਿ ਮੇਰੇ ਇਹਨਾਂ ਦੇ ਹੱਥ ਨਹੀਂ ਹੈ ਜੇ ਪ੍ਰਮਾਤਮਾ ਦਿੱਤਾ ਤੂੰ ਸਭ ਤੋਂ ਜ਼ਿਆਦਾ ਕਹਿੰਦੇ ਤੂੰ ਠਾਕੁਰ ਤੁਮ ਪੇ ਅਰਦਾਸ ਉੱਥੇ ਵੀ ਅਰਦਾਸ ਕੀਤੀ ਕਿ ਇਹ ਜੀਵ ਜਿਹੜੇ ਹੈਣ ਤੂੰ ਦੇਣ ਵਾਲਾ ਤੂੰ ਹੈ ਸਭ ਕੁਝ ਕਰਨ ਕਰਾਉਣ ਵਾਲਾ ਤੂੰ ਹੈ ਲੇਕਿਨ ਤੈਨੂੰ ਧਿਆਵਣਾ ਤੇਰੇ ਇਹਨਾਂ ਦੇ ਹੱਥ ਵਿੱਚ ਨਹੀਂ ਹੈ ਤੂੰ ਇਹਨਾਂ ਦੀ ਕੋਸ਼ਿਸ਼ ਕਰ ਤੂੰ ਇਹਨਾਂ ਤੇ ਮਿਹਰ ਕਰ ਤੂੰ ਉਹਨਾਂ ਨੂੰ ਆਪਣੇ ਨਾਲ ਲਗਾ ਸਾਰੀ ਸੁਖਮਨੀ ਸਾਹਿਬ ਦੀ ਫੋਕਸ ਜਿਹੜਾ ਹੈ ਇਸੇ ਗੱਲ ਤੇ ਹੀ ਹੋਏਗਾ ਥੀਮ ਬਦਲਦੇ ਰਹਿਣਗੇ Now, after two Ashpadi Didi, then we'll start pursuing a, what we call an idealistic person in Gurmukhi Chikera. Pahle saad di definition denge, phir Brahmgyani di, Brahmgyani bare dasange. Ye sari natural progression. Kis tarah banda aage jaanda hai, kis tarah aage Ashpadi ke liye move karne hai, thought process ke liye move hona hai. Any questions? No questions at all? ਇੱਕੋ ਹੀ ਵਰਡ ਹੈ ਹਮੇ ਇਹ ਤੇ ਗੁਰੂ ਜੀ ਸਾਨੂੰ ਸਮਝਾਉਂਦੇ ਨੇ ਵੱਖਰੇ ਵੱਖਰੇ ਰਾਵਾਂ ਨਾਲ ਵੱਖਰੇ ਤਰੀਕਿਆਂ ਨਾਲ ਪਰ ਪ੍ਰੇਮਾ ਭਗਤੀ ਜਿਹੜਾ ਵਰਡ ਤੁਸੀਂ ਯੂਜ਼ ਕਰਦੇ ਹੋ ਉਹ ਭਗਤੀ ਦੇ ਨਾਲ ਜਿਹੜਾ ਪ੍ਰੇਮ ਵਰਡ ਹੈ ਉਹ ਹੋਰ ਡਿਫਾਈਨ ਕਰ ਦਿੰਦਾ ਹੈ ਗੱਲ ਸਾਰੀ ਪ੍ਰੇਮ ਦੀ ਹੀ ਹੈ ਪਰਮਾਤਮਾ ਨਾਲ ਪਿਆਰ ਕਰਨ ਦੀ ਖੇਡ ਹੈ ਸਾਰੀ ਜਿਸ ਵਿੱਚ ਜਿਹਦੇ ਨਾਲ ਪਿਆਰ ਹੋ ਜਾਂਦਾ ਹੈ ਉਹਦਾ ਦਰਸ ਤਾਂ ਮੰਗਦਾ ਹੀ ਮੰਗਦਾ ਤੁਸੀਂ ਕਿਸੇ
ਜੀਵ ਨਾਲ ਪਿਆਰ ਕਰ ਲਓ, ਤੁਸੀਂ ਉਹਨੂੰ ਯਾਦ ਕਰਦੇ ਹੋ, ਉਹਨੂੰ ਲੱਭਦੇ ਫਿਰਦੇ ਹੋ, ਉਹਨੂੰ ਦੇਖਣਾ ਚਾਹੁੰਦੇ ਹੋ, ਉਹਦੀ ਸ਼ਕਲ ਦੇਖਣਾ ਚਾਹੁੰਦੇ ਹੋ, ਪਰ ਪ੍ਰੋਬਲਮ ਇਹ ਉਹਨੂੰ ਪਿਆਰ ਹੋਵੇ ਕਿ ਨਹੀਂ, ਉਹਦੇ ਮੈਂ ਸ਼ੁਰੂ ਚ ਕਿਹਾ ਕਿਸੇ ਤਰੀਕੇ ਨਾਲ ਵੀ ਫਿਰ ਅਰਦਾਸ ਨਾਲ ਵੀ ਮੰਗੀਦਾ ਹੈ, ਸੁਣ ਕੇ ਮੰਗੀਦਾ, ਸੰਗਤ ਵਿੱਚ ਆ ਕੇ ਗੱਲ ਸੁਣ ਕੇ ਐਕਸਾਈਟਿਡ ਹੋ ਕੇ ਵੀ ਇੰਨਾ ਅੱਛਾ ਇਸ ਪਾਸੇ। ਸੋ ਇੱਕ ਹੋਮਵਰਕ ਹੈ ਮੇਰਾ ਅਗਲੇ ਹਫ਼ਤੇ ਵਾਸਤੇ, ਹੋਮਵਰਕ ਇਹ ਹੈ ਕਿ ਮੈਨੂੰ ਦੱਸਣਾ ਨਾ, ਮੈਨੂੰ ਚਾਹੀਦਾ ਨਹੀਂ ਜਵਾਬ ਦਾ, ਮੈਨੂੰ ਖਾਲੀ ਹੱਥ ਖੜੇ ਕਰ ਦੇਣਾ ਕਲਾਸ ਕਿ ਮੈਂ ਕੀਤਾ ਹੈ, ਐਜ਼ ਅ ਸੋਲ ਆਈ ਡੋਨਟ ਨੀਡ ਟੂ ਲੁੱਕ ਐਟ ਇਟ। ਹੋਮਵਰਕ ਇਹ ਹੈ ਕਿ ਸਾਰੇ ਆਪਣੇ ਨਾ ਆਪਣੇ ਕਾਗਜ਼ 'ਤੇ, ਮੈਨੂੰ ਕਾਗਜ਼ ਦੇਖਣਾ ਵੀ ਨਹੀਂ, ਕਾਗਜ਼ ਕਲਾਸ 'ਚ ਲਾ ਕੇ ਨਾ ਆਉਣਾ, ਇੱਕ ਲਿਸਟ ਬਣਾਓ ਆਪਣੇ ਫਰੈਂਡਸ ਦੀ, 10 ਮੋਸਟ ਇੰਪੋਰਟੈਂਟ ਫਰੈਂਡਸ ਇਨ ਯੂਰ ਲਾਈਫ, ਅਤੇ ਫਰੈਂਡ ਦੇ ਨਾਲ ਇੱਕ ਕਾਲਮ ਬਣਾਓ ਸਕੇਲ 1 ਤੋਂ ਲੈ ਕੇ 10 ਤੱਕ। 10 ਜਿਹੜਾ ਵਾ ਬੰਦਾ ਜਿਹੜਾ ਵਾ ਇਹ ਪਰਮਾਤਮਾ ਦਾ ਬਹੁਤ ਵੱਡਾ ਭਗਤ ਹੈ, ਅਨੀਮ ਭਗਤ ਹੈ, ਸਭ ਤੋਂ ਜ਼ਿਆਦਾ ਭਗਤੀ ਕਰਦਾ, 1 ਜਿਹੜਾ ਵਾ ਬਿਲਕੁਲ ਕੁਦਰੇ ਦੀ ਇਸ ਪਾਸੇ ਲੱਗੇ ਹੋਇਆ। ਰੇਟ ਕਰੋ 1 ਤੋਂ ਲੈ ਕੇ 10 ਤੱਕ, ਕਿਉਂਕਿ ਮੈਥਮੈਟੀਸ਼ਨ ਔਰ ਐਵਰੇਜ ਕੱਢੋ ਵੀ ਫਿਰ ਦੱਸਦੀ, ਇਹ ਮੇਰੇ 10 ਫਰੈਂਡ ਵਿੱਚੋਂ ਇਹ ਇਹਨਾਂ ਨਾਲ ਜਦੋਂ ਮਿਲਦਾ ਅਤੇ 2 ਘੰਟੇ ਮੈਂ ਸਪੈਂਡ ਕਰਾਂ ਨਾ, ਅਤੇ ਇਹ ਤਾਂ ਆਲਮੋਸਟ 1 hour and 50 minutes ਦੇ ਪਰਮਾਤਮਾ ਦੀ ਗੱਲ ਕਰਦੇ ਨੇ, ਹੋਰ ਕੋਈ ਗੱਲ ਛੇੜਦੀ ਨਹੀਂ, ਕੋਈ ਬਾਣੀ ਦੀ ਗੱਲ ਕਰਦੇ ਨੇ ਵਿੱਚ। ਜਦੋਂ ਮਿਲੋ ਤਾਂ ਇਹਨਾਂ ਨੇ ਇਨਕਾਰੀ ਉੱਥੇ ਹੀ ਕਰਨਾ ਉਹਨਾਂ ਨੇ, ਜਦੋਂ ਮਿਲੋ ਤਾਂ ਕਹਿਣਗੇ ਕੀਰਤਨ ਸਿੱਖੋ ਜੀ ਤੁਸੀਂ, ਲਾਈਕ ਅ ਬ੍ਰੋਕਨ ਰੈਕਰਡ। ਅਤੇ ਇਹ ਕਈ ਇਹੋ ਜਿਹੇ ਬੰਦੇ ਹੈ ਜਿਹੜੇ ਕਿ ਪਰਮਾਤਮਾ ਦੀ ਭਗਤੀ ਤੋਂ ਇਹਨਾਂ ਦੇ ਨੈਗੇਟਿਵਿਟੀ ਲੈ ਕੇ ਜਾਂਦੇ, ਕਈ ਮਾਈਨਸ ਚਲੇ ਜਾਂਦੇ 1 ਤੋਂ ਵੀ ਥੱਲੇ, ਹੈ ਨਾ, ਕਈ ਪਾਰਟੀਆਂ ਜਾ ਕੇ ਨੈਗੇਟਿਵ ਡਰਟੀ ਚੋਕ ਸਕ੍ਰੈਪ ਕਰਦੇ ਨੇ, ਕਹਿੰਦੇ ਬੜੇ ਯਾਰ ਥੈਂਕਸ ਫੋਰ ਯੂ। ਹਾਂਜੀ, ਇਹ ਹੋਰ ਇਹ ਇਨਕਰੇਜ ਨਹੀਂ ਕਰਦੇ, ਡਿਸਕਰੇਜ ਕਰਦੇ ਨੇ ਉੱਥੋਂ ਲਿਜਾਣ ਵਾਸਤੇ। ਹਾਂਜੀ, ਅਤੇ ਲਿਸਟ ਆਪ ਵੀ ਬਣਾਓ, ਅਤੇ ਲਿਸਟ ਮੈਨੂੰ ਸ਼ੇਅਰ ਨਹੀਂ ਕਰਨੀ ਕਿਸੇ ਨਾਲ, ਨਾ ਮੈਂ ਦੇਖਣੀ ਹੈ ਤੁਹਾਡੀ ਲਿਸਟ, ਨਾ ਮੈਂ ਇੰਟਰਸਟਿਡ ਹਾਂ ਲਿਸਟ ਦੇਖਣ 'ਚ, ਮੈਨੂੰ ਖਾਲੀ ਇਹ ਮੈਂ ਦੇਖਣਾ ਹੈ ਕਿ ਹੱਥ ਖੜੇ ਕਰਨਗੇ ਜਿਹੜੇ ਆਪ ਜਿਨ੍ਹਾਂ ਨੇ ਲਿਸਟ ਬਣਾਈ ਹੈ, ਕਿ ਮੈਂ ਕਹਾਂ ਕਿਤਨੇ ਨੇ ਲਿਸਟ ਬਣਾਈ ਅਤੇ ਕਿਤਨੇ ਨੇ ਕੀਤਾ ਕੰਮ, ਹਾਂਜੀ ਇਹਨਾਂ ਨੇ ਕੀਤਾ, ਉਹਨਾਂ ਵਿੱਚੋਂ ਮੈਂ ਖੜੇ ਕਰਾਂਗਾ ਕਿ ਕਿੰਨਾ ਦਾ ਐਵਰੇਜ ਸਕੋਰ 5 ਤੋਂ ਉੱਤੇ ਦਾ ਆਇਆ, ਕਿ ਐਵਰੇਜ ਫਰੈਂਡ ਜਿਹੜਾ ਮੇਰਾ ਹੈ ਉਹ ਜੁੜੇ ਹੋਏ ਦੀ ਸੰਗਤ ਵਿੱਚ। ਮੈਂ ਚਲੋ 2 ਘੰਟੇ ਮੁਲਾਕਾਤ ਜੀ, ਅੱਧਾ ਘੰਟਾ ਜ਼ਰੂਰ ਆ ਜਾਂਦਾ ਉਹਨਾਂ ਦੀ, ਉਹ ਜ਼ਰੂਰ ਛੇੜ ਦਿੰਦਾ, ਯਾਰ ਕਿਆ ਕਮਾਲ ਦੀ ਲਾਈਨ ਹੈ ਸੁਖਮਨੀ ਵਿੱਚ ਵਾਲੀ, ਜਾਂ ਕਿਆ ਕਮਾਲ ਦੀ ਲਾਈਨ ਹੈ ਬਾਬਾ ਨਕਲੀ ਲਿਖੀ, ਜਾਂ ਕਿਆ ਟੋਡੀ ਰਾਗ ਹੈ ਯਾਰ, ਗਾਓ ਤੇ ਇੱਕ ਵਾਰੀ ਬੰਦੇ ਦੀ ਅੱਖਾਂ ਜਥਰੂ ਆ ਜਾਂਦੇ। ਕਿਤਨੇ ਐਨ ਫਰੈਂਡ ਹੋ ਜੀ ਜਿਹੜੇ ਇਨਕਰੇਜ ਕਰ, ਤੇ ਜੇ ਕੋਈ ਵੀ ਨਹੀਂ, ਐਵਰੇਜ ਆ ਰਹੀ ਹੈ 2 ਦੀ, 1 ਦੀ, ਨੈਗੇਟਿਵ 2 ਦੀ, ਤੇ ਇਹ ਉਹਨੇ ਬੰਦਾ ਕਵੇ ਕਿ ਜੀ ਮੈਨੂੰ ਬੜੀ ਵੱਡੀ ਬਿਮਾਰੀ ਹੈ ਯਾਰ ਲੱਗੀ ਹੋਈ, ਡਾਕਟਰ ਨੇ ਕਿਹਾ ਜੀ ਬਿਮਾਰੀ ਲੱਗੀ ਹੈ, ਦਵਾਈ ਵੀ ਹੈ ਇੱਥੇ, ਬੰਦਾ ਕਹੇ ਨਹੀਂ ਜੀ ਮੈਂ ਬਿਮਾਰ ਹੀ ਰਹਿਣਾ, ਮੇਰੀ ਉਮਰ ਜੀ 50 ਸਾਲ ਦੀ ਹੈ, ਆਈ ਐਮ ਡਾਈ ਪ੍ਰੋਬਬਲੀ ਐਟ 85-90 ਹੈ, ਬਾਏ ਦਾ ਵੇ ਕਿਸੇ ਨੂੰ ਆਪਣੀ ਐਕਸਪੈਕਟਿਡ ਡੇਟ ਆਫ ਡੈਥ ਦੇਖਣੀ ਹੋਵੇ, ਅਗਰ IRS ਨੇ ਟੇਬਲ ਛਾਪੀ ਹੋਵੇ ਅਸੀਂ ਦੇਖਦੇ ਹਾਂ, ਉਹ ਲਿਖਿਆ ਡੇਟ ਆਫ ਬਰਥ ਲਿਖ ਦਿਓ ਤਾਂ ਆ ਜਾਂਦੀ ਕਿ ਹਾਂ ਤੁਹਾਡੀ ਮੋਸਟ ਪ੍ਰੋਬਬਲੀ ਏਜ, ਹਾਂਜੀ ਸੋ ਲੈਟਸ ਸੇ 30 ਸਾਲ ਤੁਹਾਡੀ ਜ਼ਿੰਦਗੀ ਬੱਚੇ ਦੀ, ਕੋਈ ਬਿਮਾਰ ਹੋਏ ਬੰਦਾ, ਉਹ ਕਹੇ ਡਾਕਟਰ ਕਹੇ ਯਾਰ ਇਹ ਦਵਾਈ ਖਾ ਲੈ, ਇੰਨੀ ਖਾਏਗਾ ਤਾਂ ਮਰ ਜਾਏਗਾ, ਡਾਕਟਰ ਵੀ ਬੜੇ ਬੈਠੇ ਧਿਆਨ ਰੱਖਾਂਗਾ, ਤੇ ਉਹ ਖਾਏ ਨਾ ਜੀ ਉਹ, ਤੇ ਬਿਮਾਰ ਹੀ ਰਹੇ ਜੀ, ਬਿਮਾਰੀ ਤਾਂ ਵਧੀ ਜਾਏਗੀ, ਫਿਰ ਉਹ ਤੇ ਇੱਕ ਦਿਨ ਚਲੇ ਜਾਣਾ, ਫਿਰ ਠੀਕ ਹੈ ਇਹ ਦੈਟਸ ਦਾ ਰੂਟ ਕਮੋਡਿਟੀ ਦੈਟਸ ਫਾਈਨ ਦੈਟਸ ਓਕੇ ਵਿਦ ਮੀ, ਤੇ ਇਫ ਯੂ ਡੋਂਟ ਵਾਂਟ ਟੂ ਟੇਕ ਦੈਟ ਰਾਊਟ ਦੈਨ ਸਵਾਲੋ ਦੈਟ ਪਿਲ, ਫਿਰ ਦੇਖੋ ਫਿਰ ਹਿੰਮਤ ਹੋਵੇ ਕਹਿਣ ਦੀ ਆਪਸ ਵਿੱਚ, ਯੂ ਨੋ ਯੂ ਨੋ ਬਟ ਦੀਸ 4 ਗਾਈਸ ਆਈ ਡੋਂਟ ਨੀਡ ਟੂ ਸੀ ਦੈਮ ਔਰ ਆਈ ਵਾਂਟ ਟੂ ਸੀ ਦੈਮ ਲੈਸ, ਬਿਕੋਜ਼ ਇਹ ਮੈਨੂੰ ਇਸ ਪਾਸੇ ਬਿਲਕੁਲ ਵੀ ਇਨਕਰੇਜ ਕਰਦੇ ਜਾਣ, ਇਨਫੈਕਟ ਮੈਂ ਜਦੋਂ ਉੱਥੇ ਜਾਂਦਾ ਮੈਂ ਦੂਰ ਹੋ ਜਾਂਦਾ ਪਰਮਾਤਮਾ, ਇਹ ਗੱਲਾਂ ਹੀ ਹੋਰ ਕਰਦੇ ਨੇ, ਇਹ ਗੱਲਾਂ ਹੀ ਦੁਨਿਆਵੀ ਕਰਦੇ ਨੇ, ਗੱਲੀਆਂ ਹੀ ਬਿਜ਼ਨਸੀਆਂ ਕਰਦੇ ਨੇ, ਇਹ ਗੱਲਾਂ ਹੀ ਚੁਗਲੀ ਕਰਦੇ, ਨਿੰਦਿਆ ਕਰਦੇ ਨੇ ਦੂਸਰਿਆਂ ਦੇ ਉੱਤੇ, ਨੈਗੇਟਿਵਿਟੀ ਫੈਲਾਉਂਦੇ ਨੇ, ਉਹ ਨੈਗੇਟਿਵਿਟੀ ਮੇਰੇ 'ਚ ਆਉਂਦੀ ਹੈ, ਫਿਰ ਮੈਂ ਨਹੀਂ ਰਹਿਣਾ ਇੱਥੇ, ਮੈਂ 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 ਇਸ ਦਾਮ 'ਚ ਰਹਿਣਾ ਹੀ ਨਹੀਂ, ਮੈਂ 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 ਆਪਣਾ ਪਿੰਡ ਹੀ ਬਦਲ ਲੈਣਾ, ਜਿਹੜੇ ਕਰ ਸਕਦੇ ਮੁਬਾਰਕ ਹੈ, ਜਿਹੜੇ ਕਰ ਸਕਦੇ ਧੰਨ ਹੈ, ਜਿਹੜੇ ਕਰ ਸਕਦੇ ਜਿਹੜੇ ਐਕਸੈਪਟ ਕਰ ਲੈਣ ਇਸ ਗੱਲ ਨੂੰ। ਸੋ ਜੀ ਮੈਂ ਭੁੱਲ ਗਿਆ, ਮੈਨੂੰ ਯਾਦ ਕਰਾ ਦਿਆ ਕਿ ਮੈਂ ਉਮਰ ਦਿੱਤਾ ਸੀ ਸਾਰਾ, ਆਈ ਡੋਂਟ ਨੀਡ ਟੂ ਸੀ ਦਾ ਲਿਸਟ, ਆਈ ਡੋਂਟ ਨੀਡ ਟੂ ਸੀ ਦਾ ਸਕੋਰ, ਆਈ ਡੋਂਟ ਨੀਡ ਟੂ ਸੀ ਐਨੀਥਿੰਗ, ਉਹ ਤੁਹਾਡੇ ਔਰ ਤੁਹਾਡੇ ਪਰਮਾਤਮਾ ਦੇ ਵਿੱਚ ਹੈਗਾ, ਆਲ ਆਈ ਨੀਡ ਟੂ ਸੀ ਇਜ਼ ਹਾਊ ਮੈਨੀ ਪੀਪਲ ਡਿਡ ਦੀ ਐਕਸਰਸਾਈਜ਼, ਐਂਡ ਦੈਨ ਆਈ ਵਾਂਟ ਟੂ ਸੀ ਦਾ ਹੈਂਡਸ, ਕਿਹਨਾਂ ਦੀ ਐਵਰੇਜ ਸਕੋਰ 5 ਤੋਂ ਜ਼ਿਆਦਾ ਆਇਆ, ਔਰ ਜਿਹੜੇ ਸਕੋਰ 5 ਤੋਂ ਥੱਲੇ ਦੇ ਆਏ ਹੈ, 2 ਦੇ, 1 ਦੇ, -1 ਦੇ, ਤੇ ਜਿਹੜੇ ਨਿੰਦਿਆ ਬਹੁਤ ਹੀ ਕਰਦੇ ਨੇ ਉਹਨਾਂ ਨੂੰ -1 ਜਾਂ -2 ਦੇਣਾ ਸਕੋਰ,
ਨੈਗੇਟਿਵ 3 ਦੇਣਾ। ਇਹ 1 ਵਾਲਾ ਬੰਦਾ ਜਿਹੜਾ ਹੈ ਇਹ ਸੁੱਚਾ ਬੰਦਾ ਹੈ, ਇਹ ਨਿੰਦਿਆ ਨਹੀਂ ਕਰਦਾ ਕਿਸੇ ਦੀ, ਲੇਕਿਨ ਪਰਮਾਤਮਾ ਦਾ ਭਗਤ ਬਿਲਕੁਲ ਨਹੀਂ ਹੈ, ਉਸ ਪਾਸੇ ਨਹੀਂ, ਲੇਕਿਨ ਡਿਸਕਰੇਜ ਵੀ ਨਹੀਂ ਕਰਦਾ, ਇਹ ਨਹੀਂ ਹੈ ਕਿ ਬੁਰਾਈ ਕਰਦਾ ਕਿਸੇ ਦੀ, ਇਹ ਦੁਨਿਆਵੀ ਕਮਰੇ 'ਚ ਫਸਿਆ ਹੋਇਆ ਹੈ, ਬੁਰਾ ਬੰਦਾ ਨਹੀਂ। ਜਿਹੜੇ ਮਾਈਨਸ ਵਾਲੇ ਹੈ ਨਾ, ਉਹਨਾਂ ਨੇ ਹੋਰ ਉਲਟੇ ਪਾਸੇ ਤੋਂ ਦੂਸਰੇ ਪਾਸੇ ਖਿੱਚ ਦਿੱਤਾ, ਤੇ 10 ਜਿਹੜਾ ਹੈ ਉਹ ਜਿਗਿਆਸੂ ਦੇ ਉੱਚ ਕੋਲ। ਦੇਖੋ ਤੁਹਾਡੇ ਕੀ ਸਕੋਰ ਆ, ਆਈ ਵਾਂਟ ਟੂ ਸੀ, ਆਈ ਵਾਂਟ ਟੂ ਨੋ, ਮੈਂ ਸਾਰਾ ਕੁਝ ਪੁੱਛਾਂਗੀ ਕੀ ਕਰਾਂ। ਅਤੇ ਐਕਸਰਸਾਈਜ਼ ਹੋਣੀ ਤੋਂ ਸ਼ੁਰੂ ਹੋਵੇ, ਐਕਸਰਸਾਈਜ਼ ਹੋਣੀ ਤੋਂ ਸ਼ੁਰੂ ਹੋਵੇ। ਪਹਿਲੇ ਹੀ ਮਿਲ ਗਏ ਜੀ, ਮਾਸਟਰ ਜੀ ਨੇ ਟੈਸਟ ਨਹੀਂ ਲੈਣਾ, ਪੇਪਰ ਨਹੀਂ ਮੰਗਣਾ, ਨਾ ਸੋ ਇਟ ਲਿਬਰਲਾਈਜ਼ ਅਸ ਮੋਰ, ਨੋ ਨੋ ਮੈਨੂੰ ਕੋਈ, ਮੈਂ ਆਈ ਵੁੱਡ ਲਾਸਟ ਪਰਸਨ ਆਈ ਵਾਂਟ ਟੂ ਸੀ ਯੂਰ ਫਰੈਂਡ ਦੀ ਲਿਸਟ অর ਡੋਨਟ ਨੋ ਨਥਿੰਗ, ਨੋ ਨੋ ਨਾ ਮਾਈ ਬਿਜ਼ਨਸ ਹੀ ਹੈ, ਆਲ ਆਈ ਵਾਂਟ ਟੂ ਡੂ ਇਟ, ਤੁਸੀਂ ਆਪੇ ਕਰੋ, ਮੈਂ ਤੁਹਾਨੂੰ ਸਿਰਫ ਅਗਲੇ ਹਫਤੇ ਪੁੱਛਣਾ ਹੈ ਕਿੰਨੇ ਕੀ ਹੱਥ ਖੜੇ ਕਰੋ ਸਾਰੇ ਕਰਕੇ ਆਏ ਹੈ, ਫਿਰ ਮੈਂ ਕਰਾਂਗੇ ਜੀ 5 ਦਾ ਸਕੋਰ ਤੋਂ ਉੱਤੇ ਦੇ ਕਿਹੜੇ ਹੈ ਬੰਦੇ ਜਿਨ੍ਹਾਂ ਦੇ ਆਏ ਨਾ, ਪਹਿਲੇ ਤੁਹਾਨੂੰ ਆਪਣਾ ਫਰੈਂਡ ਬੁਲਾ ਲਓ, ਜਿਨ੍ਹਾਂ ਦੇ 6-7 ਸਕੋਰ ਆ ਰਹੇ ਹੈ, ਯੂ ਫਾਊਂਡ ਦ ਰਾਈਟ ਪਰਸਨ, ਜਿਨ੍ਹਾਂ ਦਾ ਸਕੋਰ ਆ ਰਿਹਾ 0, 1, 2, -1, ਉਹ ਬਿਮਾਰ ਹੋ ਗਏ। And if you don't have the courage to change yourself, then you elect to be sick for the rest of your life. Sharon, right? Yeah. It's your choice whether you want to be sick for the rest of your life or you want to cure yourself. It could be your sister, it could be your... That's what it is. ਸਾਡੇ ਘਰ ਵੀ ਸੇਮ ਹੈ, ਇੱਥੇ ਸਿਸਟਰ ਦੀ ਕੋਈ ਗੱਲ ਨਹੀਂ, ਨਾ ਮਾਂ ਪਿਓ ਦੀ ਗੱਲ ਇੱਥੇ ਸਿਸਟਰ ਦੀ, ਇੱਥੇ ਸਿਸਟਰ ਦੀ, ਬ੍ਰਦਰ ਦੀ, ਫਰੈਂਡ ਦੀ, ਮਾਮ ਦੀ, ਡੈਡ ਦੀ, ਸਨ ਦੀ, ਡਾਟਰ ਦੀ ਕੋਈ ਗੱਲ ਨਹੀਂ, 0 ਗੱਲ। ਤ੍ਰਿਗੰਤ ਮਾਂ ਪਿਤਾ ਸਨੇਹ ਗਾਏ ਮਨ, ਸੋ ਉਹ ਸਿਸਟਰ ਨੂੰ ਛੋੜੋ ਨਾ, ਜਾਂ ਕੋਈ ਵੀ ਹੋਏ ਪਰ ਉਹਦੇ ਨਾਲ ਕੰਟੈਕਟ ਕੱਟ ਕਰ ਦੇ, ਪਰ ਤੂੰ ਡੋਨਟ ਡੂ ਐਨੀਥਿੰਗ ਫਰ ਮੀ, ਯਾ ਰੱਖਾਂਗੇ ਬੰਦੇ ਹੋਏਗਾ ਤੇ ਆਵਾਂਗੇ ਮਿਲਾਂਗੇ, ਇਸੇ ਲਈ ਮੈਂ ਤੁਸੀਂ ਕੰਟੈਕਟ ਕੱਟ ਕਰਨ ਦੀ ਬਜਾਏ ਉਹਨਾਂ ਨੂੰ ਪ੍ਰੇਰਿਤ ਕਰੋ, ਉਹਨੂੰ ਪ੍ਰੇਰਿਤ ਕਰ ਸਕਦੇ, ਛੱਡਣ ਦੀ ਬਜਾਏ ਕਿਸੇ ਬੰਦੇ ਨੂੰ ਚੇਂਜ, ਲੇਕਿਨ ਕਈ ਬੰਦੇ ਨੂੰ ਚੇਂਜ ਕਰਨਾ ਬੜਾ ਮੁਸ਼ਕਿਲ ਹੈ। I don't want you to spend your whole life changing somebody. Jeda jidi avastha -3 di hai na, 1 di hai, -4 di hai, unnu badalna inna easy nahi. Ha jede 3 da hai na, jede unnu 5 tak la ke aa sakda, oh ode chance hai better, at least gun te hai na thode bahut, guna ka hoye lekin ye hai ki jede kaiyan nu badalna bahut mushkil hai, sade kinne friend hai, I don't name anybody, but I don't want change karna, almost next to impossible. So what do? You say hello, very sweet to them, amna kamna kaman, but you don't, you leave everything what they say and you come home and you contact cut kara do, thodi marzi hai, na karo to na karo, as I said, you know antibiotic le nahi khane dene agar kyunki woh pet gadbad hundi hai khaan na thodi, na khaye to banda fir bimar rehna chahiye jo jo ਸਾਰੇ ਕਰਕੇ ਆਉਣੀ ਔਰ ਸਾਰੇ ਦੱਸਣਗੇ ਮੈਨੂੰ ਇਹ ਨੀ ਪੁੱਛਣਾ ਕਿੰਨਾ ਸਮੇਂ ਦੱਸਣਗੇ ਕਿ ਰੇਜ਼ ਯੋਰ ਹੈਂਡ ਹੂ ਗੋਟ ਬਿਟਵੀਨ 1 and 3, ਹੂ ਗੋਟ ਬਿਟਵੀਨ 3 and 5, ਹੂ ਗੋਟ ਬਿਟਵੀਨ 5 and 7, 5 and 7 ਵਾਲੇ ਜਿਹੜੇ ਦਾ ਧਿਆਨ ਰੱਖਣਾ ਕੌਣ ਹੈ, ਉਹਦਾ ਪਹਿਲਾਂ ਫੜ ਲਓ ਸੀ, ਬਿਕੋਜ਼ ਦੈਨ ਯੂ ਨੋ ਕਿ ਤੁਹਾਡਾ ਕੰਮ ਬਣ ਗਿਆ, ਮੰਨ ਲਓ ਕੰਮ ਬਿਲਕੁਲ ਠੀਕ ਗੱਲ। ਮੈਂ ਤੁਹਾਨੂੰ ਛੋਟੀ ਐਗਜ਼ਾਮਪਲ ਦਿਆਂ, ਜਦੋਂ ਭਾਈ ਸਾਹਿਬ ਆਉਂਦੇ ਸਨ ਨਾ ਘਰ, ਭਾਈ ਤਾਰ ਸਿੰਘ ਸਾਡੇ ਘਰ ਆਉਂਦੇ ਸਨ, ਹਫ਼ਤਾ ਕਈ ਵਾਰੀ 2 ਹਫ਼ਤਾ ਵੀ ਰਹਿੰਦੇ ਸਨ ਘਰ, ਬੜੀ ਦੇਰ ਕਈ ਸਾਲ ਆਉਂਦੇ ਰਹੇ, ਕੀਰਤਨ ਦੀ ਪ੍ਰੇਰਣਾ ਵੀ ਉੱਥੋਂ ਮਿਲੀ ਬੜੀ। ਉਹਨਾਂ 10-12 ਦਿਨਾਂ ਦੇ ਦੌਰਾਨ, 14 ਦਿਨਾਂ ਦੇ ਦੌਰਾਨ, 13 ਦਿਨਾਂ ਦੇ ਦੌਰਾਨ, ਆਈ ਸਵੇਅਰ ਟੂ ਗਾਡ, ਆਈ ਨੈਵਰ ਸਾਅ ਐਨੀ ਟੀਵੀ, ਔਰ ਮਿਸ ਵੀ ਨਹੀਂ ਹੋਈ ਕਦੇ, ਕੋਈ ਸੀਰੀਅਲ ਲਗਾ ਲਵਾਂ ਜਾਂ ਕੋਈ ਸ਼ੋਅ, ਕੋਈ NBA ਗੇਮ ਦੇਖ ਲਵਾਂ, ਕੋਈ
ਜਾਂ ਹੋਰ ਕੋਈ ਗੱਲ ਤੁਹਾਨੂੰ ਨਾਲ ਕੋਈ ਕੋਈ ਇਹੋ ਜਿਹੀ ਦੁਨਿਆਵੀ ਕੋਈ ਗੱਲ ਕੋਈ ਹੁੰਦੀ ਹੋਵੇ ਘਰ ਵਿੱਚ, ਸਿਰਫ ਉਹਨਾਂ 12 ਦਿਨਾਂ ਵਿੱਚ ਪਰਮਾਤਮਾ ਬਾਰੇ, ਕੀਰਤਨ ਬਾਰੇ, ਸੰਗੀਤ ਬਾਰੇ, ਪੁਰਾਣੇ ਗੁਰਮੁਖਾਂ ਬਾਰੇ, ਪੁਰਾਣੇ ਸੰਤਾਂ ਬਾਰੇ 12 ਦਿਨ ਉਹ ਹੀ ਗੱਲਾਂ ਹੋਈਆਂ, ਕੋਈ ਮੈਨੇ ਦੂਸਰੀ ਗੱਲ ਕੋਈ ਛਿੜਦੀ ਨਹੀਂ ਸੀ ਕਲਾ ਗੱਲ, ਉਹ ਜਾਣਦੇ ਸਨ ਘਰੋਂ ਬਸ ਅੱਜ ਨਿਕਲੇ ਮਨਾਏ ਸੰਡੇ ਉਹ ਕੀਰਤਨ ਹੋਇਆ ਪੈਕ ਦੇ ਬੈਗ ਦੇ ਬੈਨ ਐਸ ਸੂਨ ਐਸ ਦੇ ਵੈਂਟ ਇਨ ਦਾ ਸ਼ਾਮ ਇਟ ਵਿਲ ਕਮ ਬੈਕ ਟੂ ਵਰੀ ਵਾਟ ਦੈਨ ਯੂ ਸਟਾਰਟ ਟਾਕਿੰਗ ਅਬਾਊਟ ਅਦਰ ਸਟਫ ਦੈਨ ਯੂ ਸਟਾਰਟ ਡੂਇੰਗ ਯੂਰ ਅਦਰ ਸਟਫ ਬਹੁਤ ਵੱਡਾ ਅਸਰ ਹੈ ਬਹੁਤ ਘੱਟ ਕਾਨੂੰਨਾਂ ਬੜਾ ਭਾਰੀ ਅਸਰ ਹੈ ਬੰਦੇ ਦੇ ਉੱਤੇ ਕਿਉਂਕਿ ਉਹ ਇਫੈਕਟ ਕਰਦੇ ਤੁਹਾਨੂੰ ਬੜਾ ਤੇ ਜੇ ਉਹ ਮਹੀਨਾ ਰਹਿ ਜਾਣ ਨਾਲ ਔਰ ਯਾਰ ਜੋ ਕਵੇ ਉਹਨਾਂ ਨਾਲ ਹੀ ਕੋਈ ਬੰਦਾ ਰਹਿਣਾ ਸ਼ੁਰੂ ਕਰ ਦੇ ਉਸ ਤੋਂ ਇਫੈਕਟਿਵ ਹੋਣੀ ਉਸ ਬੰਦੇ ਦਾ ਸੰਗਤ ਜਿਰੰਗਤ ਤੇ ਕੁਲਤਾਰ ਵੀ ਜੀ ਆਉਂਦੇ ਨਾ ਹੁਣ ਇੱਥੇ ਘਰ ਸਾਡੇ ਬਿਕਾਜ਼ ਦਾ ਵਰਕਸ਼ਾਪ ਗੋਸ ਆਨ ਦੋ ਹਫਤੇ ਰਹਿੰਦੇ ਹੁੰਦੇ ਘਰ ਤਾਂ ਟੈਲ ਯੂ ਹੀ ਸਮ ਟਾਈਮ ਵਾਚਸ ਸਮ ਟੀਵੀ ਐਂਡ ਬਟ ਵੀ ਟਾਕ ਅਬਾਊਟ ਲੋਟ ਆਫ ਅਦਰ ਸਟਫ ਕੀ ਹੋ ਰਿਹਾ ਵੀ ਜੀ ਇੱਥੇ ਪਰਮਾਤਮਾ ਦਾ ਇਹ ਹੈ ਉਹ ਹੈ ਗੁਰਬਾਣੀ ਸੰਗੀਤ ਭਾਵ ਜੀ ਕੀ ਕਰਦੇ ਪਏ ਪੁਰਾਣੇ ਮੇਰੇ ਦਾਦਾ ਜੀ ਦੀ ਕਿੰਨੀਆਂ ਗੱਲਾਂ ਤੁਹਾਨੂੰ ਕਿੰਨੀਆਂ ਇਫੈਕਟ ਹੁੰਦਾ ਉਸ ਦਾ ਉਹ ਸਿਰਫ 10-12 ਦਿਨਾਂ ਵਾਸਤੇ ਹੀ ਆਉਂਦੀ ਮੈਂ ਖੁਸ਼ ਕਰਾਂਗਾ ਤੁਸੀਂ ਨਾ ਗਰੁੱਪ ਤੇ ਰਿਮਾਈਂਡਰ ਭੇਜਿਆ ਮੈਨੂੰ ਯਾਦ ਹੈ ਤਾਂ ਮੈਂ ਭੇਜਦਾ ਹਾਂ ਤੁਸੀਂ ਭੇਜਦੇ ਕਿ ਪਲੀਜ਼ ਡੂ ਨਾਟ ਫੋਰਗੇਟ ਟੂ ਡੂ ਦੀ ਐਕਸਰਸਾਈਜ਼ ਦੈਟ ਵਾਸ ਅਸਾਈਨਡ ਟੂ ਐਵਰੀਬਾਡੀ ਇਨ ਮਾਈ ਕਲਾਸ ਵੀ ਵਿਲ ਟਾਕ ਅਬਾਊਟ ਇਟ ਨੈਕਸਟ ਸੰਡੇ ਮੋਰਨਿੰਗ ਡੂੰਘਾਈ ਜਾਣਾ ਪੈਂਦਾ ਥੱਲੇ ਸੋਨਾ ਖਿਲਦਾ ਹੋਵੇ ਤੇ ਭਾਈ ਸਾਹਿਬ ਮਿਲਦੇ ਨੇ ਖੋਦਣਾ ਪੈਂਦਾ ਨਾ ਕਾਫੀ ਥੱਲੇ ਤਾਂ ਮਿਲਦੇ ਰੁਲਦੇ ਨਹੀਂ ਪੀ ਨਾ ਇਹ ਚੀਜ਼ਾਂ ਰੁਲ ਨਹੀਂ ਨਾ ਚੀਜ਼ਾਂ ਬਾਕੀ ਚੀਜ਼ਾਂ ਦੀ ਰੁਲ ਹੈ ਇਹ ਰੁਲ ਨਹੀਂ ਹੈ 7, 8, 9, 10 ਵਾਲੇ ਬੰਦੇ ਰੁਲ ਨਹੀਂ ਹੈ ਉਹਨਾਂ ਕੋਲ ਰੁਲ ਨਹੀਂ ਉਹ ਉਹ ਕੀਮਤੀ ਹੀਰੇ ਬਣ ਪ੍ਰਮਾਤਮਾ ਘੱਟ ਬੰਦੇ ਭੇਜ ਦਿੰਦੇ ਨੇ ਹਾਂ ਮੈਂ ਪੜ੍ਹੀ ਕਿਤਾਬੇ ਪੜ੍ਹਨੀ ਜੇ ਦੂਜੇ ਪਾਸੇ ਦੇਖੋ ਤੇ ਕਹਿੰਦੇ ਕੋਈ ਗੱਲ ਨੀ ਬੰਦਾ ਜੇ ਸ਼ਰਾਬ ਵੀ ਪੀਂਦਾ ਨਾ ਅਗਰ ਗੰਦੇ ਕੰਮ ਵੀ ਕਰਦਾ ਗੰਦੇ ਜੋਕ ਸੀ ਲਿਖਿਆ ਹੈ ਤੇ ਅਮੀਰ ਹੈ ਨਾ ਬੜਾ ਜੇ ਤੇ ਸਾਡੀ ਦੋਸਤੀ ਛੁੱਟ ਗਈ ਤੇ ਲੋਕ ਕੀ ਕਹਿਣਗੇ ਇਹ ਹੁਣ ਇਹ ਪਰਮਾਤਮਾ ਕਿਸੇ ਨੂੰ ਅੰਦਰੋਂ ਦਵੇ ਹਿੰਮਤ ਦੇ ਹੋ ਬੰਦਾ ਕਰ ਬੜੀ ਮੈਂਟਲ ਸਟਰੈਂਥ ਚਾਹੀਦੀ ਹੈ ਤਾਂ ਹੀ ਜਦੋਂ ਖੰਡਾਂ ਦੀ ਗੱਲ ਆਈ ਤਾਂ ਜਦੋਂ ਅੱਗੇ ਜਾ ਕੇ ਖੰਡਾਂ ਦੀ ਗੱਲ ਤੇ ਜਿੱਥੇ ਜੋਗ ਮਹਾਬਲ ਸੂਰ ਸੁਰਮੇ ਚਾਹੀਦੇ ਸੁਰ ਪਾਉਣਾ ਉਹ ਉੱਥੇ ਉੱਥੇ ਕੀਤੇ ਸੀਤੋ ਸੀਤਾ ਮਹਿਮਾ ਮਾਏ ਉੱਥੇ ਉੱਥੇ ਫਿਰ ਜਾ ਕੇ ਗੱਲਾਂ ਜਿਹੜੀਆਂ ਕਿਉਂਕਿ ਇਹ ਲੇਕਿਨ ਇਹ ਇੰਪੋਰਟੈਂਟ ਬੜਾ ਨਾ ਪ੍ਰੋਬਲਮ ਇਹ ਕਿ ਹਰ ਦੂਜੀ ਲਾਮ ਵਿੱਚ ਹੀ ਉਹੀ ਇਸ਼ੂ ਆਇਆ ਦੂਜੀ ਲਾਮ ਵਿੱਚ ਕਿ ਆਪਣੀ ਸੰਗਤ ਦੇਖ ਲੈਣਾ ਸਕਸੈਸਫੁਲ ਮੈਰਿਜ ਦੀ ਰੈਸਿਪੀ ਜਿਹੜੀ ਹੈ ਸੰਗਤ ਉਹਨਾਂ ਦੀ ਕਿਸ ਨਾਲ ਮਿਲਦੇ ਜੁਦੋਂ ਉੱਤੇ ਡਿਪੈਂਡ ਕਰਦੀ ਹੈ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀ ਬੋਲ ਰਹੇ
ਮੈਂ ਸ਼ਿਫਟ ਕਰਨਾ ਚਾਹੁੰਦਾ ਜੀ 11:32 ਹੋ ਗਿਆ ਮੈਂ ਤੁਸੀਂ ਹੁਣੇ ਉਹ ਬਸ ਲਾਸਟ ਕੁਐਸਚਨ ਹੈ ਮੈਨੂੰ ਲਾਮਾ ਬਸ ਗਏ ਸੀ ਤੇ ਲਾਵਾ ਤੀਜੀ ਚੌਥੀ ਚ ਫਿਰ ਉਹ ਹੀ ਮਿਲਾਪ ਜਿਹੜਾ ਹੁਣ ਬੰਦਿਆਂ ਦੇ ਉੱਠ ਕੇ ਰੱਬ ਪਾਸੇ ਦੇ ਮਿਲਾਪ ਸ਼ੁਰੂ ਹੋ ਜਾਂਦਾ ਬੰਦਿਆਂ ਦਾ ਮਿਲਾਪ ਸੀ ਪਹਿਲੇ ਦੋ ਦੇ ਵਿੱਚ ਹੀ ਪਹਿਲੇ ਦੋ ਵਿੱਚ ਹੀ ਫੋਕਸ ਜਿਹੜਾ ਹੈ ਦੋਨਾਂ ਵਿੱਚ ਹੈ ਰੱਬ ਦੇ ਮਿਲਾਪ ਵਿੱਚ ਵੀ ਹੈ ਤੇ ਬੰਦਿਆਂ ਦੇ ਮਿਲਾਪ ਵਿੱਚ ਵੀ ਹੈ ਲੇਕਿਨ ਥਰਡ ਔਰ ਫੋਰਥ ਵਿੱਚ ਬੰਦਿਆਂ ਦੀ ਕੋਈ ਗੱਲ ਨਹੀਂ ਉਹ ਫਿਰ ਟ੍ਰਾਂਜੀਸ਼ਨ ਹੋ ਗਈ ਪਰਮਾਤਮਾ ਦੇ ਨਾਲ ਤਾਂ ਹੀ ਤੇ ਨਾ ਹੀ ਨਾ ਵਿਆਹ ਦੀ ਸੈਰੇਮਨੀ ਨਹੀਂ ਹੈ ਨਾ ਅਨੰਦ ਕਾਰਜ ਦਾ ਰਿਜ਼ਲਟ ਅਨੰਦ ਹੈ ਅਨੰਦ ਕਾਰਜ ਦਾ ਰਿਜ਼ਲਟ ਸਕਸੈਸਫੁਲ ਮੈਰਿਜ ਨਹੀਂ ਇਸੇ ਵਾਸਤੇ ਨਾ ਹੀ ਅਨੰਦ ਕਾਰਜ ਵਿਆਹ ਦੀ ਸੈਰੇਮਨੀ ਨਹੀਂ ਹੈ ਅਨੰਦ ਦੀ ਸੈਰੇਮਨੀ ਪਿੱਛੇ ਮੈਂ ਕਿਸੇ ਗੱਲ ਹੋਈ ਕਹਿੰਦੇ ਸਾਡੇ ਚ ਅਨੰਦ ਕਾਰਜ ਨਹੀਂ ਹੁੰਦਾ ਬਣੀ ਹੈ ਸੀ ਉਹ ਐਕਸਕਿਊਜ਼ ਮੀ ਕੈਨ ਯੂ ਬੜੀ ਸੀ ਤੇ ਉਹ ਕਹਿੰਦੇ ਸਾਡੇ ਤੇ ਸੋਧਾ ਹੈ ਸੋਧਾ ਡੀਲ ਵੇ ਡੀਲ ਬਣੀਆਂ ਸਿੱਧੀ ਡੀਲ ਹੈ ਅਨੰਦ ਕਾਰਜ ਵਰਡ ਤੇ ਉਹਨਾਂ ਨੂੰ ਦੇ ਕੈਨ ਇਵਨ ਕੰਪਨੀ ਹੈਂਡ ਕੇ ਵਿਆਹ ਅਨੰਦ ਕਾਰਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਕੰਟੀਨਿਊ ਬਣਾ ਰਹੇ